ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਕਲ ਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਇਂਦਾ। ਚੌਥਾ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਇੰਟਰ ਅਕੈਡਮੀ ਗੁਰਮਤਿ ਕੀਰਤਨ ਪ੍ਰਤੀਯੋਗਤਾ ਸਮਾਗਮ ਹੁਣ ਪ੍ਰਾਰੰਭ ਹੋ ਰਹੇ ਹਨ। ਆਓ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਾਨ ਆਵੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਆਨੰਦ ਸਾਹਿਬ ਜੀ ਦੀਆਂ 6 ਪੌੜੀਆਂ ਦਾ ਜਾਪ ਕਰਕੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਆਗਿਆ ਲੈ ਕੇ ਸ੍ਰੀ ਮੁਖਵਾਕ ਸਤਿਗੁਰਾਂ ਦੇ ਪ੍ਰਾਪਤ ਕਰਕੇ ਫਿਰ ਆਪਾਂ ਜਿਹੜਾ ਹੈ 6ਵਾਂ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਇੰਟਰ ਅਕੈਡਮੀ ਗੁਰਮਤਿ ਸੰਗੀਤ ਪ੍ਰਤੀਯੋਗਤਾ ਜਿਹੜੀ ਹੈ ਉਹ ਸ਼ੁਰੂ ਕਰੀਏ ਜੀ। ਆਓ 6 ਪੌੜੀਆਂ ਦਾ ਜਾਪ ਕਰੀਏ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ। ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ। ਏ ਮਨ ਮੇਰਿਆ ਤੂੰ ਸਦਾ ਰਹੋ। ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਣ ਅੰਗੀਕਾਰੋ ਕਰੇ ਤੇਰਾ ਕਾਰਜ ਸਭ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰ। ਕਹਿ ਨਾਨਕ ਮਨ ਮੇਰੇ ਸਦਾ ਰਹੋ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ। ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹ। ਸਦਾ ਸਿਫਤ ਸਲਾਹ ਤੇਰੀ ਨਾਮ ਮਨ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ। ਘਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ ਜਿਸ ਦੀਆਂ ਏ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸਭ ਤਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਿਤ। ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰਿਆ। ਪੰਚ ਦੂਤ ਤੁਧ ਵਸ ਕੀਤੇ ਤੁਰ ਕਰਮ ਪਾਇਆ। ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ। ਆਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ। ਸੁਣ ਤੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਸੁਣ ਤੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਤੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ
न जाने तुमरा अंत, ऊंचे ते ऊंचा भगवंत। सगल समगरी तुम रै सूत्र तारी, तुम ते होए सो जी तुमरी गत मित तुम ही जानी। नानक दास सदा तुद आगे अरदास हमारी। जियो पिंड सब तेरा, कहो नानक सब तेरी वड्याई। कोई नाओ ना वाहिगुरु वाहिगुरु वाहिगुरु। दुई कर जोड़ करो अरदास, तुद भावै तारणै रास। अरदास एक ओंकार श्री वाहिगुरु जी की फतेह। श्री भगवती जी सहाय। वार श्री भगवती जी की पातशाही दसवीं। प्रथम भगवती सिमर कै गुरु नानक लई ध्याए। फिर अंगद गुर ते अमरदास, रामदासै हुई सहाय। अर्जन हर गोबिंद नो सिमरों श्री हर राय। श्री हर कृष्ण ध्याइयै जिस डिठे, सब दुख जाए तेग बहादुर। सिमरिया कर नौ निध आवे ताए, सब थाई हुए सहाय। दसवें पातशाह श्री गुरु गोबिंद सिंह साहब जी महाराज, सब थाई होए सहाय। दसां पातशाहियां दी जोत, धन धन साहिब श्री गुरु ग्रंथ साहिब जी दे पाठ दीदार दा ध्यान धर के बोलो जी वाहिगुरु। पंज प्यारे चार साहिबजादे, 40 मुक्ते हठियां जपियां तपियां। जिन्हां नाम जपिया वंड के छकिया, देग चलाई तेग वाही देख के अंडिठ कीता। तिन्हां प्यारियां सचियारियां दी कमाई दा ध्यान धर के बोलो जी वाहिगुरु। जिन्हां ਸਿੰਘਾਂ ਸਿੰਘੜੀਆਂ ने धर्म हेत सीस दिते, बंद बंद कटाए। खोपरियां लाइयां चरखड़ियां ते चढ़े, ਤਾਨਾਰਿਆਂ ਨਾਲ ਚਿਰਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। प्रथमे सरबत खालसा जी की अरदास है जी। सरबत खालसा जी को वाहिगुरु वाहिगुरु वाहिगुरु। चित आवे चित आवन का सदका, सर्ब सुख होवे। जहाँ जहाँ खालसा जी साहिब, तहाँ तहाँ रछिया रियायत। देग तेग फतेह बिरद की पैज, पंथ की जीत श्री साहिब जी सहाय। खालसा जी के बोल बाले बोलो जी वाहिगुरु। सिखां नूं सिखी दान, केस दान, रहत दान, विवेक दान, विसाव दान, भरोसा दान, दाना सिर दान, नाम दान। श्री अमृतसर जी के दर्शन इशनान। चौंकियाँ झंडे बुंगे जुगो जुग अटल, धर्म का जयकार बोलो जी वाहिगुरु। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ। ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ, ਦਾਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀਓ ਮਹਾਰਾਜ ਸੱਚੇ ਪਾਤਸ਼ਾਹ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ ਸੱਚੇ ਪਾਤਸ਼ਾਹ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ
ਪਵਿੱਤਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ ਤਾਹਾਂ ਬੈਕੁੰਠ। ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਏ। ਜੋ ਜੋ ਕਥੈ ਸੁਣੈ ਹਰ ਕੀਰਤਨ, ਤਾਂ ਕਿ ਦੁਰਮਤ ਨਾਸ ਸਗਲ ਮਨੋਰਥ ਪਾਵੈ ਨਾਨਕ। ਪੂਰਨ ਹੋਵੇ ਆਸ ਦੇ ਮਹਾਂਵਾਕਾਂ ਅਨੁਸਾਰ ਪਾਤਸ਼ਾਹ ਜੀਓ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ ਸਤਿਗੁਰੂ ਜੀ ਦੇ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਚੌਥਾ ਗੁਰਮਤ ਇੰਟਰ ਅਕੈਡਮੀ ਗੁਰਮਤ ਸੰਗੀਤ ਕੀਰਤਨ ਪ੍ਰਤੀਯੋਗਤਾ ਪਾਤਸ਼ਾਹ ਜੀ ਪ੍ਰਾਰੰਭ ਕਰਨ ਵਾਸਤੇ ਆਪ ਜੀ ਦੇ ਪਾਵਨ ਚਰਨਾਂ 'ਚ ਅਰਦਾਸ ਬੇਨਤੀ ਹੈ। ਆਪ ਜੀ ਨੇ ਕਿਰਪਾ ਕਰਨੀ ਸਰਬੱਤ ਸੰਗਤ 'ਤੇ, ਬੱਚਿਆਂ 'ਤੇ, ਜੱਜ ਸਾਹਿਬਾਨ 'ਤੇ, ਸਮੂਹ ਗੁਰਦੁਆਰਾ ਪ੍ਰਬੰਧ 'ਤੇ, ਗੁਰਦੁਆਰਾ ਸਾਹਿਬ ਜੀ ਦੇ ਵਜ਼ੀਰ ਸਾਹਿਬਾਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ। ਪਾਤਸ਼ਾਹ ਜੀ ਆਪਣਾ ਬਲ ਬਖਸ਼ ਕੇ, ਆਪਣੀ ਸਮੱਤ ਬਖਸ਼ ਕੇ, ਆਪਣੀ ਸੋਝੀ ਬਖਸ਼ਿਸ਼ ਕਰਕੇ ਸਮੂਹ ਕੀਰਤਨ ਪ੍ਰਤੀਯੋਗਤਾ ਸਮਾਗਮ ਨੂੰ ਸਫਲਤਾ ਸਹਿਤ ਨੇਪਰੇ ਚੜਾਉਣ ਦੀ ਆਪ ਜੀ ਨੇ ਰਹਿਮਤ ਤੇ ਬਖਸ਼ਿਸ਼ ਕਿਰਪਾਲਤਾ ਕਰਨੀ ਜੀ। ਆਪ ਜੀ ਦੇ ਪਾਵਨ ਚਰਨਾਂ ਵਿੱਚ 6 ਪੌੜੀਆਂ ਆਨੰਦ ਸਾਹਿਬ ਜੀ ਕੇ ਪਾਠ ਜੀ ਕੀ ਅਰਦਾਸ ਹੈ ਜੀ। ਅੱਖਰ ਵਾਦ ਘਾਟ ਭੁੱਲ ਚੁੱਕ ਮੁਆਫ ਕਰਨੀ ਜੀ। ਬੇਅੰਤ ਸੰਗਤਾਂ ਆਪ ਜੀ ਦੇ ਪਾਵਨ ਚਰਨ ਪਰਸ ਰਹੀਆਂ, ਸਰਬੱਤ ਦੀ ਹਾਜ਼ਰੀ ਤਿਲ ਫੁੱਲ ਭੇਟਾ ਪ੍ਰਵਾਨ ਕਰਨੀ ਜੀ। ਕਦਮ ਕਦਮ ਲੇਖੇ ਲਾਉਣਾ, ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮਦਾਨ ਬਖਸ਼ਣਾ ਜੀ। ਪਵਿੱਤਰ ਨਾਮ ਬਾਣੀ ਦਾ ਓਟ ਆਸਰਾ ਬਖਸ਼ ਕੇ ਸਭਨਾਂ ਦੇ ਘਰ ਪਰਿਵਾਰਾਂ 'ਚ ਸੁੱਖ ਸ਼ਾਂਤੀ ਤੰਦਰੁਸਤੀ ਖੁਸ਼ਹਾਲੀ ਚੜ੍ਹਦੀ ਕਲਾ ਬਖਸ਼ਣੀ ਜੀ। ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਸ਼ੁਭ ਕਾਰਜ ਰਾਸ ਕਰਨੇ। ਪਾਤਸ਼ਾਹ ਜੀ ਬੱਚਿਆਂ ਦੇ ਸਿਰਾਂ 'ਤੇ ਮਿਹਰ ਭਰਿਆ ਹੱਥ ਰੱਖਣਾ, ਲੰਮੀ ਆਰਜਾ ਗੁਰਸਿੱਖੀ ਜੀਵਨ, ਮਾਤਾ ਪਿਤਾ ਦੇ ਆਗਿਆਕਾਰ, ਸਿੱਖ ਕੌਮ ਦੇ ਸੇਵਾਦਾਰ ਹੋਣ ਦੀਆਂ ਅਸੀਸਾਂ ਬਖਸ਼ਣੀਆਂ। ਉੱਚ ਵਿਦਿਆ ਦੀਆਂ ਦਾਤਾਂ, ਗੁਰਮਤ ਵਿਦਿਆ, ਬ੍ਰਹਮ ਵਿਦਿਆ, ਸੰਸਾਰਕ ਵਿਦਿਆ ਦੇ ਨਾਲ ਬੱਚਿਆਂ ਨੂੰ ਭਰਪੂਰ ਕਰਨਾ। ਆਪਣੇ ਦਰ ਘਰ ਤੋਂ ਸਭ ਤਰ੍ਹਾਂ ਕਰਕੇ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸੰਸਾਰ ਦੇ ਵਿੱਚ ਉੱਜਲ ਭਵਿੱਖ ਬਖਸ਼ਿਸ਼ ਕਰਨਾ ਜੀ। ਕਿਰਪਾ ਕਰੋ ਆਪ ਜੀ ਦੇ ਹਜ਼ੂਰ ਪੰਚਾ ਅੰਮ੍ਰਿਤ ਕੜਾ ਪ੍ਰਸ਼ਾਦ ਦੀ ਦੇਗ ਸਜਾ ਕੇ ਹਾਜ਼ਰ ਹੈ। ਆਪ ਜੀ ਭੋਗ ਲਾਓ। ਆਪ ਜੀ ਕਾ ਸੀਤ ਪ੍ਰਸ਼ਾਦ ਸਾਧ ਸੰਗਤ 'ਚ ਵਰਤੇ ਜੋ ਛਕੇ। ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ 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 ਜਪੇ ਜੀ। ਜੋ ਵੀ ਮਾਈ ਭਾਈ ਸੱਜਣ ਗੁਰਮੁਖ ਇਸ ਕੀਰਤਨ ਪ੍ਰਤੀਯੋਗਤਾ ਵਿੱਚ ਪਿਆਰ ਸ਼ਰਧਾ ਭਾਵਨਾ ਦੇ ਨਾਲ ਆਪ ਜੀ ਦੇ ਪਾਵਨ ਚਰਨ ਪਰਸਦਿਆਂ ਆਪ ਜੀ ਦੇ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੇ ਹਨ, ਸਰਬੱਤ ਨੂੰ ਆਪਣੇ ਦਰ ਘਰ ਤੋਂ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਜੋ ਮੰਗਿਆ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾਂ ਊਹਾਂ ਸੱਚ ਹੋਵੈ ਵਿਣ ਬੋਲਿਆ। ਸਭ ਕਿਛ ਜਾਣਦਾ ਕਿਸ ਆਗੈ ਕੀਚੈ, ਅਰਦਾਸ ਦੇ ਮਹਾਂਵਾਕਾਂ ਅਨੁਸਾਰ ਨਾਮ ਸੇਵਾ ਸਿਮਰਨ ਬੰਦਗੀ ਦੇ ਓਟ ਆਸਰੇ ਸਦਕਾ ਸਭ ਨੂੰ ਆਪਣੇ ਦਰ ਘਰ ਤੋਂ ਖੁਸ਼ੀਆਂ ਖੇੜੇ ਆਨੰਦ ਪ੍ਰਸੰਨਤਾ ਦੀਆਂ ਦਾਤਾਂ ਨਾਲ ਨਿਵਾਜਣਾ ਜੀ। ਕਿਰਪਾ ਕਰੋ ਸਰਬੱਤ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੋ, ਸਰਬੱਤ ਨੂੰ ਆਪਣੇ ਚਰਨਾਂ ਨਾਲ ਜੋੜੋ, ਸਰਬੱਤ ਦੇ ਕਾਰਜ ਰਾਸ ਕਰੋ ਜੀ। ਆਪਣੀ ਪਾਵਨ ਆਸੀਸ ਸ੍ਰੀ ਮੁਖ ਵਾਕ ਬਖਸ਼ ਕੇ ਚੌਥੀ ਕੀਰਤਨ ਪ੍ਰਤੀਯੋਗਤਾ ਮੀਰੀ ਪੀਰੀ ਦਿਵਸ ਨੂੰ ਜੋ ਸਮਰਪਿਤ ਹੈ ਪ੍ਰਾਰੰਭ ਕਰਨ ਦੀ ਆਗਿਆ ਬਖਸ਼ੋ ਜੀ। ਸਹੀ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ, ਚਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਤਬੀ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ, ਜੋ ਪ੍ਰਭ ਕੋ ਮਿਲ ਬੋਚੈ ਖੋਜ। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜ੍ਹੇ ਸੋ,
ਜੋ ਸਰਦਾ ਕਰ ਸੇਵੰਦੇ, ਜੀ ਖੰਡਾ ਜਾ ਕੇ ਹਾਥ ਮੈਂ ਕਲਗੀ, ਸੋ ਅਮਰੀ ਰਛਿਆ ਕਰੇ ਗੁਰੂ ਕਲਗੀ ਧਰ। ਸੋ ਅਮਰੀ ਰਛਿਆ ਕਰੇ ਗੁਰੂ ਕਲਗੀ ਧਰ। ਬੋਲੇ ਸੋ ਨਿਹਾਲ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਜੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੁਖ ਨਿਕਟ ਨਹੀਂ ਆਵੈ। ਕਲ ਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਇਂਦਾ। ਸੁਕਉ ਟਲ ਗੁਰ ਸੇਵੀਐ, ਐਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਜਿਵਾ ਏਕ ਕਵਨ ਗੁਣ ਕਈਐ, ਬੇਸੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨਾ ਕਿਨਹੀ ਲਹੀਐ। ਰਾਉ ਕੋਟ ਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ,
तुम आपन बिरद रखावो, तुमरी शरण तुम्हारी आसा, तुम ही सजन सोहेले। राखो राखनहार दयाला, नानक कर के गोले। तुमरी शरण तुम्हारी आसा, तुम ही सजन सोहेले। राखो राखनहार दयाला, नानक कर के गोले। वाहिगुरु जी का खालसा, वाहिगुरु जी की फतेह। सतगुरां दी अपार बख्शिश में रामत हो रही है। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਛਤਰ ਛਾਇਆ ਹੇਠ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਚੌਥਾ ਇੰਟਰ ਅਕੈਡਮੀ ਗੁਰਮਤਿ ਸੰਗੀਤ ਮੁਕਾਬਲਾ ਪ੍ਰਤੀਯੋਗਤਾ ਸ਼ੁਰੂ ਹੋ ਰਹੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ ਹੋਈ ਹੈ। ਸਤਿਗੁਰਾਂ ਤੋਂ ਆਗਿਆ ਲਈ ਧੰਨ ਗੁਰੂ अर्जन देव साहब महाराज सच्चे पातशाह जी शहीदा के सरताज, बाणी के बोहित शांति के पुंज, कलयुग के जहाज विघन विनाशक सतगुरु जी ने पावन शोभासी श्री मुखवाक द्वारा आज्ञा बख्शिश की है। तुम दाते ठाकुर प्रतिपालक नायक, खसम हमारे निमुख निमुख, तुम ही प्रतिपालो हम बारक, तुमरे धारे। गज के आखो सतनाम श्री। भाव के सतगुरु साडे प्रतिपालक, सतगुरु साडे मालक, सतगुरु साडे माता पिता हैं। किसी भी चीज़ की कोई भी फिक्र करने की लोड़ नहीं है। गज के आखो सतनाम श्री। सच्चे मार्ग चलदे उस्तत करे जहान के महावाक्या अनुसार, जो सतगुरां दे बख्शे उदम पुरुषार्थ सदका, ये सारा गुरु घर के सहयोग सदका, आप संगतां दे सहयोग सदका चौथा इंटर गुरमत अकैडमी संगीत प्रतियोगिता जो हो रही है। सो बच्चे भी, बच्चों के माता पिता ते सारी संगत ते जज साहबान जो आए हैं, सरदार मनमोहन सिंह जी, सरदार सतपाल सिंह जी, ते तीसरे सिंह उन्होंने मैंने नाम नहीं पता। सो बहुत बहुत धन्यवाद। हाँ जी, साहब सिंह जी। सो इन्हों का बहुत बहुत धन्यवाद। सब नूं जीओ आया। सतगुरु कृपा करनी। इस तरह आप गुरमत कीर्तन के जोड़े समागम हैं वो करते रहिए। तो विशेष करके पंजाब रेडियो USA तो भाई साहब भाई हरजोत सिंह जी खालसा, भाई साहब भाई राजकरण सिंह जी पहुँचे हैं। उन्होंने भी गुरु घर वालों, गुरु दरबार वालों स्वागत है। सब नूं जीओ आया। सो इत्थों के सिंघां का भी, गुरु घर के प्रबंध का भी, सारियां का धन गुरु ग्रंथ साहब महाराज सच्चे पातशाह जी के चरणों चो स्वागत है। सो आओ हुण अगला जिहड़ा प्रोग्राम है वो आपां नूं भाई जुगराज सिंह जी धालीवाल वो दसणगे। सो उन्हां तो बाद सिंह साहब भाई कश्मीर सिंह जी आपां नूं वो भी अपने बचनां नाल कुछ सिक्ख्यावां देणगे। सो आओ भाई साहब भाई जुगराज सिंह जी धालीवाल उन्हां तो बचन सरवण करिए जी। वाहिगुरू जी का खालसा, वाहिगुरू जी की फतेह। हर की वड्याई वड्डी है, कीर्तन हर का जुगो जुग अटल, तख्त चबर दे मालक ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਗੁਰੂ ਰੂਪੀ ਗੁਰੂ ਕੀ ਸਾਜੀ ਨਮਾਜੀ ਸਾਧ ਸੰਗਤ ਜੀ, ਗੁਰੂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਸਭ ਤੋਂ ਪਹਿਲਾਂ ਤਾਂ ਸਮੁੱਚੀ ਸਾਧ ਸੰਗਤ ਨੂੰ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦੇ ਮੀਰੀ ਪੀਰੀ ਦਿਵਸ ਦੀਆਂ ਕੋਟ ਕੋਟ ਵਧਾਈਆਂ। ਸਭ ਤੋਂ ਪਹਿਲਾਂ ਅਸੀਂ
ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਟ ਕੋਟ ਵਾਰ ਧੰਨਵਾਦ ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਦੀ ਮਿਹਰ ਸਦਕਾ ਅੱਜ ਚੌਥਾ ਅੰਤਰ ਅਕੈਡਮੀ ਕੀਰਤਨ ਮੁਕਾਬਲੇ ਆਪਣੇ ਗੁਰੂ ਘਰ ਵਿਖੇ ਕਰਵਾਏ ਜਾ ਰਹੇ ਹਨ। ਇਹ ਸਾਰੇ ਹੀ ਸਮਾਗਮ ਸਮੁੱਚੀ ਮੋਡੈਸਟੋ ਸੀਸਰੀ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਾਰੇ ਹੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ। ਸਭ ਤੋਂ ਪਹਿਲਾਂ ਤਾਂ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ ਅਤੇ ਭੈਣ ਜੀ ਜਸਪ੍ਰੀਤ ਕੌਰ ਜੀ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਬੱਚਿਆਂ ਨੂੰ ਪਿਛਲੇ 5-6 ਸਾਲਾਂ ਤੋਂ ਕੀਰਤਨ ਦੀ ਵਿੱਦਿਆ ਸਿਖਾ ਰਹੇ ਹਨ। ਉਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਇਸੇ ਤਰ੍ਹਾਂ ਹੀ ਬੱਚਿਆਂ ਨੂੰ ਕੀਰਤਨ ਦੀ ਵਿੱਦਿਆ ਪ੍ਰਦਾਨ ਕਰਦੇ ਰਹਿਣ। ਉਸ ਤੋਂ ਉਪਰੰਤ ਜਿੰਨੇ ਵੀ ਮਾਪੇ ਹਨ ਉਹਨਾਂ ਦਾ ਹੀ ਬਹੁਤ ਬਹੁਤ ਧੰਨਵਾਦ ਆ, ਜੋ ਆਪਣੇ ਬੱਚਿਆਂ ਨੂੰ ਆਪਣਾ ਕੀਮਤੀ ਸਮਾਂ ਕੱਢ ਕੇ ਲੈ ਕੇ ਆਉਂਦੇ ਆ ਕੀਰਤਨ ਸਿੱਖਣ ਵਾਸਤੇ। ਹਰ ਐਤਵਾਰ ਨੂੰ ਵੀ ਪਿਛਲੇ 1 ਮਹੀਨੇ ਤੋਂ ਲਗਾਤਾਰ ਬੱਚੇ ਆ ਰਹੇ ਹਨ ਕੀਰਤਨ ਸਿੱਖਣ ਵਾਸਤੇ। ਹਰ ਰੋਜ਼ ਕਲਾਸਾਂ ਲੱਗਦੀਆਂ ਹਨ। ਜਿੰਨਾ ਹੀ ਕੀਰਤਨ ਸਿੱਖਣਾ ਔਖਾ, ਉਸ ਤੋਂ ਕਈ ਗੁਣਾ ਹੀ ਜ਼ਿਆਦਾ ਇਹ ਸਿੱਖਿਆ ਦੇਣੀ ਬਹੁਤ ਔਖੀ ਆ। ਇਕੱਲੇ ਇਕੱਲੇ ਬੱਚੇ ਨੂੰ ਸਿਖਾਉਣਾ, ਛੋਟੇ ਛੋਟੇ ਬੱਚੇ ਆ ਉਹਨੂੰ ਦੱਸਣਾ। ਅਸੀਂ ਦੁਬਾਰੇ ਫੇਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਮੁੱਚੀ ਸਾਧ ਸੰਗਤ ਨੂੰ, ਸਮੁੱਚੇ ਸਾਰੇ ਮਾਪਿਆਂ ਵੱਲੋਂ ਭਾਈ ਸਾਹਿਬ ਭਾਈ ਉਸਤਾਦ ਮਨੋਹਰ ਸਿੰਘ ਜੀ ਅਤੇ ਭੈਣ ਜੀ ਜਸਪ੍ਰੀਤ ਕੌਰ ਦਾ ਧੰਨਵਾਦ ਕਰਦੇ ਹਾਂ। ਬੱਚਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਆ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਆਉਂਦੇ ਆ। ਕਿਵੇਂ ਨਾ ਕਿਵੇਂ ਮਾਪੇ ਲੈ ਕੇ ਆਉਂਦੇ, ਉਹਨੂੰ ਲਾਲਚ ਵੀ ਦੇ ਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜੋ ਅਸੀਂ ਬੱਚਿਆਂ ਨੂੰ ਇਹ ਗੁਰੂ ਦੇ ਨਾਲ ਲੜ ਲਾਇਆ ਵਾ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਜੋ ਉਸਤਾਦ, ਜੋ ਆਪਣੇ ਜੱਜ ਸਾਹਿਬਾਨ ਆਏ ਆ ਤਿੰਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਅਤੇ ਪੰਜਾਬੀ ਵੀਡੀਓ USA ਭਾਈ ਸਾਹਿਬ ਭਾਈ ਹਰਜੋਤ ਸਿੰਘ ਖਾਲਸਾ ਜੀ ਅਤੇ ਭਾਈ ਰਾਜਕਰਨ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜੋ ਜਦੋਂ ਵੀ ਆਪਾਂ ਨੂੰ ਲੋੜ ਪੈਂਦੀ ਆ ਆਪਣੇ ਲਾਈਵ ਟੈਲੀਕਾਸਟ ਕਰਨ ਵਾਸਤੇ ਜ਼ਰੂਰ ਆਉਂਦੇ ਆ। ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਮੋਡੈਸਟੋ ਸੀਸਰੀ ਸਾਧ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ। ਹੁਣ ਭਾਈ ਸਾਹਿਬ ਭਾਈ ਕਸ਼ਮੀਰ ਸਿੰਘ ਜੀ ਸੰਗਤਾਂ ਨੂੰ 2 ਮਿੰਟ ਵਾਸਤੇ ਧੰਨਵਾਦ ਕਰਨਗੇ। ਭੁੱਲਾਂ ਚੁੱਕਾਂ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੱਚੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁੱਲਿਆ ਕਰਮ ਕਿਰਪਾ ਭਾਈ ਠਾਕੁਰ, ਕੀਰਤਨ ਹਰ ਹਰ ਗਾਈ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਰਹਿਮਤਾਂ ਹੋ ਰਹੀਆਂ ਨੇ। ਮੀਰੀ ਪੀਰੀ ਦਿਵਸ ਨੂੰ ਸਮਰਪਿਤ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਸੀਸ, ਆਪ ਰੱਬ ਦੀਆਂ ਸੰਗਤਾਂ ਦਾ ਸਹਿਯੋਗ, ਮੌਜੂਦਾ ਸਾਰੇ ਹੀ ਪ੍ਰਬੰਧਕ ਸਾਹਿਬਾਨਾਂ ਦਾ ਸੰਯੋਗ, ਸਭ ਤੋਂ ਵੱਡਾ ਸੰਯੋਗ ਜਿਹੜਾ ਹੈ ਉਹ ਬੱਚਿਆਂ ਦੇ ਮਾਤਾ ਪਿਤਾ ਦਾ ਹੈ, ਜਿਹੜੇ ਆਪ ਗੁਰੂ ਚਰਨਾਂ ਨਾਲ ਜੁੜਦੇ, ਜਿਨ੍ਹਾਂ ਦੀ ਆਪਣੀ ਰੁਚੀ ਗੁਰਬਾਣੀ ਨਾਲ ਹੈ, ਬਾਣੀ ਨਾਲ ਹੈ, ਬਾਣੇ ਨਾਲ ਹੈ, ਅਤੇ ਬੱਚਿਆਂ ਨੂੰ ਸਤਿਗੁਰੂ ਜੀ ਦੀ ਗੋਦ ਵਿੱਚ ਲਿਆ ਕੇ ਇਹ ਰੱਬੀ ਦਾਤ, ਦਰਗਾਹੀ ਦਾਤ, ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹਦੇ ਨਾਲ ਭਾਗ ਵੱਡੇ ਹੁੰਦੇ ਨੇ, ਜਾਂ ਇਉਂ ਕਹਿ ਲਓ ਜਿਹਦੇ ਭਾਗ ਖੁੱਲ੍ਹ ਜਾਂਦੇ ਨੇ, ਜਿਹਦੇ ਭਾਗਾਂ ਦਾ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਖੁੱਲ੍ਹਿਆ ਕਰਮ ਕਿਰਪਾ ਭਈ ਠਾਕੁਰ, ਮੀਰੀ ਪੀਰੀ ਦੇ ਮਾਲਕ ਦੀ ਕਿਰਪਾ ਹੋ ਗਈ ਤੁਹਾਡੇ ਸਾਰੇ ਪਰਿਵਾਰਾਂ 'ਤੇ, ਤੁਹਾਡੇ ਬੱਚਿਆਂ 'ਤੇ, ਸਾਰੀ ਸਾਧ ਸੰਗਤ ਦੇ, ਜਿਨ੍ਹਾਂ ਦੇ ਬੱਚੇ ਬਾਣੀ ਨਾਲ ਜੁੜ ਗਏ, ਕੀਰਤਨ ਨਾਲ ਜੁੜ ਗਏ, ਸ਼ਬਦ ਨਾਲ ਜੁੜ ਗਏ। ਅਤੇ ਜਿੱਥੇ ਸ਼ਬਦ ਹੈ ਨਾ, ਗੁਰੂ ਦਾ ਕੀਰਤਨ ਹੈ, ਨਾਮ ਹੈ, ਅਤੇ ਉਹ ਘਰ ਘਰ ਨਹੀਂ ਰਹਿੰਦਾ, ਉਹ ਧਰਤੀ ਬੈਕੁੰਠ ਬਣ ਜਾਂਦੀ। ਬੋਲੋ ਸਤਿਨਾਮ ਸ੍ਰੀ। ਤਾਹਾਂ ਬੈਕੁੰਠ ਜਹ ਕੀਰਤਨ ਤੇਰਾ, ਬਾਹਰ ਰੂਪੀ ਘਰ ਵੀ ਬੈਕੁੰਠ, ਅਤੇ ਜਿਹੜੇ ਹਿਰਦੇ ਵਿੱਚ ਪਰਮਾਤਮਾ ਦੀ ਕੀਰਤੀ ਗਾਇਨ ਕੀਤੀ ਜਾਂਦੀ, ਉਹ ਹਿਰਦੇ ਰੂਪੀ ਘਰ ਵੀ ਬੈਕੁੰਠ ਬਣ ਜਾਂਦਾ ਹੈ।
ਉਸ ਧਰਤੀ ਤੇ ਸਤਿਗੁਰੂ ਜੀ ਦਾ ਮੀਰੀ ਪੀਰੀ ਦੇ ਮਾਲਕ ਦਾ ਆਸਣ ਲੱਗਦਾ, ਸਿੰਘਾਸਣ ਲੱਗਦਾ, ਜਿਹੜੀ ਧਰਤੀ ਹਿਰਦੇ ਰੂਪੀ ਧਰਤੀ ਵਿੱਚ ਪਰਮਾਤਮਾ ਦੀ ਕੀਰਤੀ ਗਾਇਨ ਕੀਤੀ ਜਾਵੇ। ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਇਤਨਾ ਮਾਣ ਦਿੱਤਾ, ਉਹ ਕਹਿੰਦੇ ਜਿਹਦੇ ਕੋਲ ਕੀਰਤਨ ਹੈ ਨਾ, ਕੋਈ ਇੱਕ ਸਟੇਟ ਦਾ ਬਾਦਸ਼ਾਹ, ਕੋਈ 2 ਸਟੇਟਾਂ ਦਾ ਬਾਦਸ਼ਾਹ, ਕੋਈ 3 ਸਟੇਟਾਂ ਦਾ ਬਾਦਸ਼ਾਹ, ਪਰ ਮੇਰੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮੋਹਰ ਲਗਾ ਦਿੱਤੀ, ਕਹਿੰਦੇ ਜਿਸ ਨੂੰ ਬਖਸ਼ੈ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਤਾਂ ਕਹਿੰਦੇ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ। ਸੋ ਸਤਿਗੁਰ ਕਿਰਪਾ ਕਰਨ, ਇਹ ਜੋ ਸਾਰਾ ਗੁਰਮਤਿ ਸਮਾਗਮ ਇਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਕਿਰਪਾ ਹੈ। ਤੇ ਉਹ ਕਿਰਪਾ ਉਹਨਾਂ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ ਤੇ ਸਾਡੀ ਭੈਣ ਜਸਪ੍ਰੀਤ ਕੌਰ, ਉਹਨਾਂ ਤੇ ਕਿਰਪਾ ਕੀਤੀ, ਕਿਉਂਕਿ ਇਹ ਵੱਡਮੁੱਲੀ ਦਾਤ ਹੈ ਤੇ ਸਤਿਗੁਰੂ ਜੀ ਉਹਨੂੰ ਹੀ ਦਿੰਦੇ ਨੇ ਜਿਹੜਾ ਕੋਈ ਉਹਦੀ ਕਦਰ ਕਰਦਾ ਹੋਵੇ। ਤੇ ਸਤਿਗੁਰੂ ਨੇ ਉਹਨਾਂ ਨੂੰ ਇਹ ਦਾਤ ਦਿੱਤੀ ਤੇ ਨਾਲ ਇਹ ਬਖਸ਼ਿਸ਼ ਕੀਤੀ, ਆਪਣੇ ਤੱਕ ਇਹ ਸੁਗੰਧੀ ਨਹੀਂ ਰੱਖਣੀ, ਇਸ ਸੁਗੰਧੀ ਨੂੰ ਉਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਿਹੜਾ ਮਿਸ਼ਨ ਸੀ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋਆ। ਤੇ ਅੱਜ ਆਪਾਂ ਸਾਰੇ ਵੱਡਿਆਂ ਭਾਗਾਂ ਵਾਲੇ ਹਾਂ, ਬੜਾ ਸੋਹਣਾ ਉਪਰਾਲਾ, ਤੇ ਸਾਰਿਆਂ ਦਾ ਹੀ ਸਤਿਗੁਰੂ ਜੀ ਦੇ ਚਰਨਾਂ ਵਿੱਚੋਂ ਧੰਨਵਾਦ। ਬਾਹਰੋਂ ਆਏ ਜੋ ਜੱਜ ਸਾਹਿਬਾਨ, ਬੜੀ ਹੀ ਕਿਰਪਾ, ਮਹਾਨ ਕੀਰਤਨੀਏ, ਆਪ ਸੋਹਣਾ ਕੀਰਤਨ ਕਰਦੇ, ਭਾਈ ਮਨਮੋਹਨ ਸਿੰਘ ਜੀ, ਭਾਈ ਸਤਪਾਲ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ, ਇਹਨਾਂ ਨੂੰ ਵੀ ਗੁਰੂ ਘਰ ਵੱਲੋਂ ਸਾਰੀ ਸੰਗਤ ਵੱਲੋਂ ਜੀ ਆਇਆਂ ਨੂੰ ਕਿਹਾ ਜਾਂਦਾ ਹੈ। USA TV ਵਾਲੇ ਗੁਰਮੁਖ ਪਿਆਰੇ, ਇਹ ਬੜੇ ਸੋਹਣੇ ਤਰੀਕੇ ਨਾਲ ਜਿਹੜੇ ਸਾਰੇ ਧਾਰਮਿਕ ਪ੍ਰੋਗਰਾਮ ਨੇ ਇਹਨਾਂ ਨੂੰ ਘਰ ਘਰ ਪਹੁੰਚਾਉਂਦੇ ਨੇ। ਉਹਨਾਂ ਨੂੰ ਵੀ ਗੁਰੂ ਦਰਬਾਰ ਵੱਲੋਂ ਜਿਤਨੇ ਕਦਮ ਚੱਲ ਕੇ ਆਏ ਜੀ ਆਇਆਂ ਕਿਹਾ ਜਾਂਦਾ ਹੈ। ਸੋ ਸਤਿਗੁਰ ਕਿਰਪਾ ਕਰੇਗਾ, ਹੁਣ ਦਾਸ ਬੇਨਤੀ ਕਰੇਗਾ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ ਨੂੰ ਉਹ ਸਟੇਜ ਤੇ ਆ ਕੇ ਜੋ ਉਹਨਾਂ ਨੇ ਗੁਰਮਤਿ ਦੇ ਬੋਲ ਬੋਲਨੇ ਨੇ ਉਹ ਬੋਲਣ, ਤਾਂ ਕਿ ਫਿਰ ਅੱਗੇ ਆਪਾਂ ਜੋ ਇਹ ਸਮਾਗਮ ਸਤਿਗੁਰੂ ਨੇ ਬਖਸ਼ਿਆ ਹੈ ਇਹਦੀ ਆਪਾਂ ਲੜੀ ਆਰੰਭ ਕਰੀਏ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਮੀਰੀ ਪੀਰੀ ਦਿਵਸ ਦੀਆਂ। ਸਭ ਤੋਂ ਜ਼ਿਆਦਾ ਵਧਾਈਆਂ ਕਿ ਸਾਡੇ ਬੱਚੇ ਰਬਾਬ ਨਾਲ, ਹਾਰਮੋਨੀਅਮ ਨਾਲ, ਤਬਲੇ ਨਾਲ ਕੀਰਤਨ ਕਰਨ ਲੱਗ ਪਏ। ਇਸ ਤੋਂ ਵੱਡੀ ਹੋਰ ਕੋਈ ਦੌਲਤ ਨਹੀਂ ਹੈ। ਸਭ ਤੋਂ ਵੱਡਾ ਧਨ ਹੀ ਗੁਰੂ ਦਾ ਸ਼ਬਦ ਹੈ, ਕੀਰਤਨ ਹੈ। ਸੋ ਇਤਨੀ ਸੇਵਾ ਪ੍ਰਵਾਨ ਕਰਨੀ। ਆ ਸਤਿਕਾਰਯੋਗ ਉਸਤਾਦ ਜੀ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ, ਉਹਨਾਂ ਨੂੰ ਦਾਸ ਬੇਨਤੀ ਕਰੇਗਾ, ਆਉਂ ਸੰਗਤਾਂ ਦੇ ਸਨਮੁਖ ਹੋਣ, ਫਿਰ ਗੱਜ ਕੇ ਫਤਿਹ ਬੁਲਾ ਦਿਓ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਕੋਟਾਨ ਕੋਟ ਸ਼ੁਕਰ ਹੈ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇਹ ਸੇਵਾ ਦਾ ਮੌਕਾ ਦਿੱਤਾ। ਸੋ ਬੱਚਿਆਂ ਦਾ, ਬੱਚਿਆਂ ਦੇ ਪੇਰੈਂਟਸ ਦਾ ਅਤੇ ਸਾਡੇ ਪ੍ਰਬੰਧਕ ਸਾਹਿਬਾਨ ਦਾ, ਪੰਜਾਬੀ ਰੇਡੀਓ USA ਵਾਲਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਇਹ 2 ਮਹੀਨੇ ਬੱਚਿਆਂ ਨੇ ਬਹੁਤ ਪ੍ਰੈਕਟਿਸ ਕੀਤੀ ਹੈ, ਉਸ ਤੋਂ ਵੀ ਜ਼ਿਆਦਾ ਪ੍ਰੈਕਟਿਸ ਹੈ ਜਿਹੜੀ ਉਹ ਪੇਰੈਂਟਸ ਦੀ ਹੁੰਦੀ ਹੈ। ਸੋ ਆਓ ਹੁਣ ਆਪਾਂ ਕੰਪੀਟੀਸ਼ਨ ਜੋ ਇਹ ਆਪਾਂ ਰੱਖਿਆ, ਬਹੁਤ ਫਲੈਕਸੀਬਲ ਕੰਪੀਟੀਸ਼ਨ ਰੱਖਿਆ ਹੁੰਦਾ ਹੈ, ਕਿਉਂਕਿ ਸਾਡੇ ਆਪਣੇ ਹੀ ਬੱਚੇ ਹੁੰਦੇ ਆ ਸਾਰੇ। ਸੋ ਆਓ, ਅਤੇ ਹੁਣ ਜਿਹੜਾ ਪਹਿਲਾ ਗਰੁੱਪ ਹੋਏਗਾ ਵਾਹਿਗੁਰੂ ਦੇ ਜਾਪ ਵਾਲਾ, ਉਹਨਾਂ ਨੇ ਸਿਮਰਨ ਕਰਨਾ। ਉਹਨਾਂ ਬੱਚਿਆਂ ਦੇ ਨਾਮ ਹਨ ਜੀ ਗੁਰਸਾਖੀ ਕੌਰ, ਪ੍ਰਭਵੀਰ ਸਿੰਘ, ਦਿਲਾਵਰ ਸਿੰਘ, ਸਰਗੁਣ ਕੌਰ, ਅਵਿਰਾਜ ਸਿੰਘ, ਗੁਰਸ਼ਬਦ ਸਿੰਘ, ਸੀਰਤ ਕੌਰ, ਸਨਾਇਆ, ਅਲੇਨਾ, ਰੂਪਨੀਤ ਕੌਰ, ਹਮਰੀਤ ਕੌਰ, ਪ੍ਰਭਨੂਰ ਕੌਰ, ਗੁਰਸਾਂਝ ਸਿੰਘ, ਦੀਵਾਨ ਸਿੰਘ, ਮਹਿਤਾਬ ਕੌਰ, ਜਪਲਿਵ ਕੌਰ, ਜੈਸਮਿਨ ਕੌਰ, ਅਵਤੇਜ ਸਿੰਘ ਅਤੇ ਮੋਹਕਮ ਸਿੰਘ। ਆਓ ਆਪਾਂ ਇਹਨਾਂ ਬੱਚਿਆਂ ਤੋਂ ਵਾਹਿਗੁਰੂ ਗੁਰਮੰਤਰ ਦਾ ਸਿਮਰਨ ਸਰਵਣ ਕਰਾਂਗੇ ਜੀ, ਜਿੰਨਾ ਚਿਰ ਇਹ ਬਹਿੰਦੇ ਆ। ਉਸ ਤੋਂ ਬਾਅਦ ਜਿਹੜਾ ਗਰੁੱਪ ਹੈ ਜੀ ਉਹ ਰੈਡੀ ਰਹੇ, ਜੋ ਕਿ ਇਹ ਕੰਪੀਟੀਸ਼ਨ ਤੋਂ ਬਾਹਰ ਹੈ ਗਰੁੱਪ। ਸੋ ਨੈਕਸਟ ਗਰੁੱਪ ਹੈ ਜਿਹੜਾ ਉਹ ਕੰਪੀਟੀਸ਼ਨ 'ਚ ਹੋਏਗਾ। ਉਹ ਗਰੁੱਪ ਹੈਗਾ ਜੀ ਸ੍ਰੀ ਰਾਗ ਹੋਰ ਬਿਰਹਾ ਸਭ ਧਾਤ ਹੈ। ਉਹਦੇ ਵਿੱਚ ਬੱਚੇ ਹੋਣਗੇ ਜੀ 6 ਤੋਂ 8 ਸਾਲ ਵਾਲੇ। ਇਹਦੇ ਵਿੱਚ 2 ਗਰੁੱਪ ਹੈ।
ਰਿਦਮ ਕੌਰ, ਰਹਿਤ ਕੌਰ, ਤੇਗਵੀਰ ਕੌਰ, ਅਵਤੇਜ ਸਿੰਘ ਤਬਲੇ ਤੇ ਮਾਨ ਸਿੰਘ, ਇਹ ਬੱਚੇ ਇਸ ਤੋਂ ਬਾਅਦ ਰੈਡੀ ਰਹਿਣ। ਸੋ ਉਸ ਤੋਂ ਉਪਰੰਤ ਜਪਲਿਵ ਕੌਰ, ਏਕਮ ਸਿੰਘ, ਮਹਿਤਾਬ ਸਿੰਘ, ਅਵਤੇਜ ਸਿੰਘ ਅਤੇ ਤੀਜੇ ਨੰਬਰ 'ਤੇ ਉਹ ਬੱਚੇ ਵੀ ਰੈਡੀ ਰਹਿਣ। ਆਓ ਪਿਆਰ ਦੇ ਨਾਲ ਆਪਾਂ ਇਹਨਾਂ ਤੋਂ ਸ਼ਬਦ ਵਾਹਿਗੁਰੂ ਗੁਰਮੰਤਰ ਦਾ ਜਾਪ ਸਰਵਣ ਕਰੀਏ ਜੀ। ਸੋ ਬਹੁਤ ਬਹੁਤ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਾਡੀ ਪ੍ਰਬੰਧਕ ਸਾਹਿਬਾਨ ਦਾ, ਜਿਨ੍ਹਾਂ ਨੇ ਹਰ ਤਰ੍ਹਾਂ ਦਾ ਸਹਿਯੋਗ ਕਰਕੇ, ਕਿਉਂਕਿ ਇਹ ਵੀ ਬਹੁਤ ਘੱਟ ਪ੍ਰਬੰਧਕ ਸਾਹਿਬਾਨ ਹੁੰਦੇ ਆ ਜਿਹੜੇ ਇਸ ਪਾਸੇ ਇੰਨਾ ਜ਼ੋਰ ਲਾਉਂਦੇ ਆ। ਸੋ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਹਰ ਤਰ੍ਹਾਂ ਕਰਕੇ ਸਾਡਾ ਸਹਿਯੋਗ ਕਰਦੇ ਆ। ਸੋ ਪੇਰੈਂਟਸ ਦਾ ਧੰਨਵਾਦ, ਸਾਡੇ ਬੱਚਿਆਂ ਦਾ ਬਹੁਤ ਧੰਨਵਾਦ, ਜਿਹੜੇ ਬੱਚੇ ਹਰ ਦਿਨ ਆ ਕੇ ਇੱਥੇ ਲਾਹੇ ਪ੍ਰਾਪਤ ਕਰਦੇ ਆ। ਆਓ ਪਿਆਰ ਦੇ ਨਾਲ ਆਪਾਂ ਇਹਨਾਂ ਬੱਚਿਆਂ ਤੋਂ ਵਾਹਿਗੁਰੂ ਗੁਰਮੰਤਰ ਦਾ ਸ਼ਬਦ, ਵਾਹਿਗੁਰੂ ਗੁਰਮੰਤਰ ਦਾ ਜਾਪ ਸਰਵਣ ਕਰਾਂਗੇ ਜੀ। ਸਾਡੇ ਜੋ ਅੱਜ ਦੇ ਸਾਡੇ ਮੁੱਖ ਮਹਿਮਾਨ ਜੋ ਜੱਜਮੈਂਟ ਕਰਨਗੇ ਇਹਨਾਂ ਬੱਚਿਆਂ ਨੂੰ, ਉਹਨਾਂ ਦੇ ਵਿੱਚੋਂ ਭਾਈ ਸਾਹਿਬ ਭਾਈ ਮਨਮੋਹਨ ਸਿੰਘ ਜੀ ਅਤੇ ਭਾਈ ਸਤਪਾਲ ਸਿੰਘ ਜੀ ਅਤੇ ਨਾਲ ਭਾਈ ਸਾਹਿਬ ਸਿੰਘ ਜੀ। ਸੋ ਇਹ ਜੱਜਮੈਂਟ ਕਰਨਗੇ ਅੱਜ ਬੱਚਿਆਂ ਨੂੰ। ਆਓ ਪਿਆਰ ਦੇ ਨਾਲ ਆਪਾਂ ਇਹਨਾਂ ਬੱਚਿਆਂ ਤੋਂ ਵਾਹਿਗੁਰੂ ਗੁਰਮੰਤਰ ਦਾ ਜਾਪ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bye.
ਫਤਿਹ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਇਹਨਾਂ ਬੱਚਿਆਂ ਦਾ। ਸੋ ਇਹ ਬੱਚੇ ਸਨ ਜੀ, ਵਾਹਿਗੁਰੂ ਜਾਪ ਕਰਾ ਰਹੇ ਸੀ ਆਪ ਜੀ ਨੂੰ ਗੁਰਸਾਖੀ ਕੌਰ, ਪ੍ਰਭਵੀਰ ਸਿੰਘ, ਦਿਲਾਵਰ ਸਿੰਘ, ਸਰਗੁਣ ਕੌਰ, ਅਭਿਰਾਜ ਸਿੰਘ, ਗੁਰਸ਼ਬਦ ਸਿੰਘ, ਸੀਰਤ ਕੌਰ, ਸਨਾਇਆ, ਅਲੇਨਾ, ਰੂਪਨੀਤ ਕੌਰ, ਹਮਰੀਤ ਕੌਰ, ਪ੍ਰਭਨੂਰ ਕੌਰ, ਗੁਰਸਾਂਝ ਸਿੰਘ, ਦੀਵਾਨ ਸਿੰਘ, ਮਹਿਤਾਬ ਕੌਰ ਅਤੇ ਜਪਲਿਬ ਕੌਰ, ਜੈਸਮਿਨ ਕੌਰ, ਬਤੇਜ ਸਿੰਘ ਅਤੇ ਮੋਹਕਮ ਸਿੰਘ। ਇਹਨਾਂ ਬੱਚਿਆਂ ਨੇ ਆਪ ਜੀ ਨੂੰ ਸਰਬ ਸ਼ਬਦ ਕਰਾਇਆ ਜੀ। ਅਗਲਾ ਗਰੁੱਪ ਹੈ ਜੀ, ਉਹ ਰੈਡੀ ਹੋ ਕੇ ਆ ਜਾਓ ਸਟੇਜ ਦੇ ਉੱਪਰ। ਸ਼ਬਦ ਹੁਣ ਜੀ ਕੰਪੀਟੀਸ਼ਨ ਸ਼ੁਰੂ ਹੋਣ ਲੱਗਿਆ। ਇਹਨਾਂ ਦੇ ਵਿੱਚ ਸਭ ਤੋਂ ਛੋਟਾ ਗਰੁੱਪ ਸਾਡਾ ਆਏਗਾ। ਇਹਨਾਂ ਦੇ ਵਿੱਚ ਬੱਚੇ ਹਨ ਜੀ ਰਿਦਮ ਕੌਰ, ਰਹਿਤ ਕੌਰ, ਤੇਗਵੀਰ ਕੌਰ, ਅਵਤੇਜ ਸਿੰਘ ਤਬਲਾ, ਇਮਾਨ ਸਿੰਘ। ਇਹ ਬੱਚੇ ਆਪ ਜੀ ਨੂੰ ਹੋਰ ਬਿਰਹਾ ਸਬਤਾਤ ਹੈ, ਨਿਰਧਾਰਤ ਰਾਗ, ਸ਼੍ਰੀ ਰਾਗ ਅੰਦਰ ਸ਼ਬਦ ਗਾਇਨ ਕਰਨਗੇ। ਸੋ ਤਾਲ ਇਹਨਾਂ ਦਾ ਹੋਏਗਾ 3 ਤਾਲ। ਮੈਂ ਕਹਿੰਦਾ ਤੇ ਠੀਕ ਕਰ ਦਿਓ ਨੇੜੇ ਹੋ ਕੇ। ਸੋ ਇਹਨਾਂ ਬੱਚਿਆਂ ਤੋਂ ਆਪਾਂ ਸ਼੍ਰੀ ਰਾਗ ਦੇ ਵਿੱਚ ਸ਼ਬਦ ਸਰਵਣ ਕਰਾਂਗੇ ਜੀ। ਆਓ ਪਿਆਰ ਦੇ ਨਾਲ ਇਹਨਾਂ ਬੱਚਿਆਂ ਤੋਂ ਆਪਾਂ ਸ਼ਬਦ ਸਰਵਣ ਕਰੀਏ। ਹੋਰ ਬਿਰਹਾ ਸਬਤਾਤ ਹੈ, ਰਾਗ ਸ਼੍ਰੀ ਰਾਗ, ਤਾਲ 3 ਤਾਲ। ਸੋ ਨੈਕਸਟ ਗਰੁੱਪ ਹੈ ਜਿਹੜਾ, ਉਹ ਵੀ ਰੈਡੀ ਰਹੇ। ਸੋ ਜਪਲਿਬ ਕੌਰ, ਏਕਮ ਸਿੰਘ ਅਤੇ ਮਹਿਤਾਬ ਕੌਰ, ਅਵਤੇਜ ਸਿੰਘ ਤਬਲੇ 'ਤੇ। ਉਹਨਾਂ ਨੇ ਆਪ ਜੀ ਨੂੰ ਸ਼ਬਦ ਸਰਵਣ ਕਰਾਉਣਾ ਜੀ। ਰਾ ਮਈਆ ਹੋਂ ਬਾਰਕ ਤੇਰਾ, ਰਾਗ ਆਸਾ ਅਤੇ ਤਾਲ 3 ਤਾਲ ਦੇ ਵਿੱਚ। ਆਓ ਪਿਆਰ ਦੇ ਨਾਲ ਇਹਨਾਂ ਬੱਚਿਆਂ ਤੋਂ ਆਪਾਂ ਸ਼੍ਰੀ ਰਾਗ ਦੇ ਵਿੱਚ ਸ਼ਬਦ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਰ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਸ਼ਬਦ ਦਾ ਕੀਰਤਨ ਕਰਨ ਚਾਹੁੰਦੇ ਹਾਂ, ਇਹ ਸ਼ਬਦ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਸ਼੍ਰੀ ਰਾਗ ਅੰਦਰ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 83 ਉੱਪਰ ਸੁਭਾਇਮਾਨ ਹੈ। ਗੁਰੂ ਜੀ ਫਰਮਾਨ ਕਰਦੇ ਹਨ, ਹੋਰ ਬਿਰਹਾ ਸਬਤਾਤ ਹੈ, ਜਬ ਲਗ ਸਾਹਿਬ ਪ੍ਰੀਤ ਨਾ ਹੋਏ। ਇਹ ਸ਼ਬਦ ਨੂੰ ਅੱਜ ਅਸੀਂ ਨਿਰਧਾਰਿਤ ਰਾਗ ਸ਼੍ਰੀ ਰਾਗ ਅੰਦਰ ਹੀ ਗਾਇਨ ਕਰਾਂਗੇ। ਇਸ ਸ਼ਬਦ ਨਾਲ 3 ਤਾਲ ਦੀ ਸੰਗਤ ਕੀਤੀ ਜਾਏਗੀ, ਜੋ 16 ਮਾਤਰਾ ਦੀ ਹੈ। ਆਓ ਪਿਆਰ ਨਾਲ ਕੀਰਤਨ ਦਾ ਆਨੰਦ ਮਾਣੀਏ ਜੀ। ਸਾ
ਸਤਿ ਸ੍ਰੀ ਅਕਾਲ। ਬਹੁਤ ਸੋਹਣਾ ਬੱਚਿਆਂ ਨੇ ਸ਼ਬਦ ਗਾਇਨ ਕੀਤਾ ਸ਼੍ਰੀ ਢਾਕ ਦੇ ਵਿੱਚ। ਇਹ ਬੱਚੇ ਸਨ। ਅਗਲੇ ਬੱਚਿਆਂ ਨੂੰ ਬੇਨਤੀ ਹੈ ਰਾਮ ਮਈਆ ਹੁਣ ਬਾਰਕ ਤੇਰਾ ਉਹ ਸਟੇਜ 'ਤੇ ਆ ਜਾਣ। ਇਹ ਬੱਚੇ ਸਨ ਜੀ ਰਿਦਮ ਕੌਰ, ਰਹਿਤ ਕੌਰ, ਤੇਗਵੀਰ ਕੌਰ, ਅਵਤੇਜ ਸਿੰਘ ਅਤੇ ਇਮਾਨ ਸਿੰਘ। ਬਹੁਤ ਸੋਹਣਾ ਬੱਚਿਆਂ ਨੇ ਸ਼ਬਦ ਪੜ੍ਹਿਆ। ਸੋ ਇਹਨਾਂ ਦਾ ਅਤੇ ਇਹਨਾਂ ਦੇ ਪੇਰੈਂਟਸ ਦਾ ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਬਹੁਤ ਪੇਰੈਂਟਸ ਵੀ ਬਹੁਤ ਜ਼ੋਰ ਲਾਉਂਦੇ ਹੈ ਅਤੇ ਟੀਚਰ ਸਾਹਿਬਾਨ ਵੀ। ਅਸੀਂ ਰਲ ਮਿਲ ਕੇ ਸਾਡੀ ਇੱਕ ਟੀਮ ਹੈ ਜਿਹੜੀ ਬਹੁਤ ਰਲ ਮਿਲ ਕੇ ਕੰਮ ਕਰੀਦਾ ਅਤੇ ਅਸੀਂ ਸਿਖਾਉਂਦੇ ਹਾਂ ਅਤੇ ਇਹਨਾਂ ਦੇ ਪੇਰੈਂਟਸ ਇਹਨਾਂ ਨੂੰ ਪ੍ਰੈਕਟਿਸ ਕਰਾਉਂਦੇ ਆ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਇਹ ਬੱਚੇ ਹਨ ਜੀ ਜਪਲਿਵ ਕੌਰ, ਏਕਮ ਸਿੰਘ ਅਤੇ ਮਹਿਤਾਬ ਕੌਰ, ਅਵਤੇਜ ਸਿੰਘ ਤਬਲੇ 'ਤੇ। ਇਹ ਬੱਚੇ ਸ਼ਬਦ ਆਪ ਜੀ ਨੂੰ ਸਰਵਣ ਕਰਾਉਣਗੇ ਜੀ। ਰਾ ਮਈਆ ਹੋਂ ਬਾਰਕ ਤੇਰਾ, ਰਾਗ ਆਸਾ। ਤਾਲ ਇਹਨਾਂ ਦਾ ਹੋਏਗਾ 3 ਤਾਲ। ਆਓ ਪਿਆਰ ਦੇ ਨਾਲ ਇਹਨਾਂ ਬੱਚਿਆਂ ਤੋਂ ਆਪਾਂ ਸ਼ਬਦ ਸਰਵਣ ਕਰੀਏ ਜੀ। ਜਿਹੜਾ ਨੈਕਸਟ ਗਰੁੱਪ ਹੈ ਉਹ ਵੀ ਰੈਡੀ ਰਹੇ ਜੀ। ਉਹ ਏਜ ਗਰੁੱਪ ਹੈਗਾ ਜੀ 9 ਤੋਂ 13 ਵਾਲੇ, ਜਿਹਦੇ ਵਿੱਚ ਪਹਿਲਾ ਗਰੁੱਪ ਹਰ ਜਪ ਜਪੇ ਮਨ ਧੀਰੇ ਵਾਲਾ, ਅਗਮਪ੍ਰੀਤ ਕੌਰ, ਮਨਕੀਰਤ ਕੌਰ, ਚੰਨਪ੍ਰੀਤ ਕੌਰ, ਗੁਰੀਤ ਕੌਰ, ਜਪਜੋਤ ਕੌਰ, ਮਨਵੀਰ ਸਿੰਘ, ਅਰਮਾਨ ਸਿੰਘ। ਇਹ ਬੱਚੇ ਇਸ ਤੋਂ ਬਾਅਦ ਰੈਡੀ ਰਹਿਣ। ਆਓ ਪਿਆਰ ਦੇ ਨਾਲ ਇਹਨਾਂ ਬੱਚਿਆਂ ਤੋਂ ਸ਼ਬਦ ਸਰਵਣ ਕਰੀਏ ਜੀ। ਸ਼ਬਦ ਹੈ ਰਾ ਮਈਆ ਹਉ ਬਾਰਕ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪਾਵਨ ਗਣ 478 ਉੱਪਰ ਦਰਜ ਹੈ ਜੀ। ਅੱਜ ਅਸੀਂ ਰਾਗ ਆਸਾ ਨਿਤਾਰਨ ਰਾਗ ਅੰਦਰ ਹੀ ਗਾਇਨ ਕਰਾਂਗੇ ਜੀ। ਰਾਮ ਮਈਆ ਹੋਂ ਬਾਰਕ ਤੇਰਾ। ਇਸ ਸ਼ਬਦ ਨਾਲ 3 ਤਾਲ ਦੀ ਸੰਗਤ ਕੀਤੀ ਜਾਏਗੀ ਜੋ 16 ਮਾਤਰਾ ਹੈ। ਆਓ ਪਿਆਰ ਨਾਲ ਗੁਰੂ ਦਾ ਆਨੰਦ ਮਾਣੀਏ ਜੀ। ਸਾ ਰੇ ਮਾ ਪਾ ਦਾ ਸਾ, ਸਾ ਨੀ ਦਾ ਪਾ।
चेत पवन मन पर्यो हमारा। चेत पवन मन पर्यो हमारा। नाम बिना कैसे उतर सपारा। नाम बिना कैसे उतर सपारा। रामैया हो बारक तेरा। रामैया हो बारक तेरा। देह बिमल मत सदा शरीरा। देह बिमल मत सदा शरीरा। सहज सहज गुण रवे कबीरा। सहज सहज गुण रवे कबीरा। रामैया हो बारक तेरा। रामैया हो बारक तेरा। खाहे ना अंजस अवगुण मेरा। खाहे ना अंजस अवगुण मेरा। रामैया हो बारक तेरा। रामैया हो बारक तेरा। ससा नी नी दादा पापा मम्मा गागा रे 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 मम्मा पा रे रे मम्मा पा रे रे मम्मा। रामैया हो बारक तेरा। रामैया हो बारक तेरा। आ रामैया हो बारक तेरा। रामैया हो बारक तेरा। रामैया हो रामैया हो रामैया हो बारक तेरा। वाहिगुरु जी का खालसा वाहिगुरु जी की फतेह। ਸਤਿ ਸ੍ਰੀ ਅਕਾਲ। ਬਹੁਤ ਸੋਹਣਾ ਬੱਚਿਆਂ ਨੇ ਸ਼ਬਦ ਸਰਵਣ ਕਰਾਇਆ ਜੀ। ਰਾਮੈਇਆ ਹੋਂ ਬਾਰਕ ਤੇਰਾ, ਜਿਨ੍ਹਾਂ ਵਿੱਚ ਬੱਚੇ ਸਨ ਜਪਲਿਵ ਕੌਰ, ਏਕਮ ਸਿੰਘ, ਮਹਿਤਾਬ ਕੌਰ ਅਤੇ ਤਬਲੇ ਤੇ ਅਵਤੇਜ ਸਿੰਘ। ਆਓ ਅਗਲਾ ਗਰੁੱਪ ਹੈ ਜੀ ਹੁਣ ਸਾਡਾ। ਸੋ ਏਜ ਹੈ 9 ਤੋਂ 13 ਸਾਲ ਵਾਲੇ, ਜਿਨ੍ਹਾਂ ਵਿੱਚ ਬੱਚੇ ਹਨ ਜੀ ਆਗਮਪ੍ਰੀਤ ਕੌਰ, ਮਨਕੀਰਤ ਕੌਰ, ਚੰਨਪ੍ਰੀਤ ਕੌਰ, ਗੁਰੀਤ ਕੌਰ, ਜਪਜੋਤ ਕੌਰ, ਮਨਵੀਰ ਸਿੰਘ ਤਬਲਾ ਅਤੇ ਅਰਮਾਨ ਸਿੰਘ ਤਬਲਾ। ਸੋ ਇਹ ਬੱਚੇ ਆਪ ਜੀ ਨੂੰ ਸ਼ਬਦ ਸਰਵਣ ਕਰਾਉਣਗੇ। ਹਰ ਜਪ ਜਪੇ ਮਨ ਧੀਰੇ, ਇਹਨਾਂ ਦਾ ਸ਼ਬਦ ਹੈ ਜੀ ਰਾਗ ਮਾਝ। ਰਾਗ ਮਾਝ ਦੇ ਅੰਦਰ ਇਹਨਾਂ ਨੇ ਤਾਲ, ਇੱਕ ਤਾਲ, ਮਾਤਰਾ 12। ਆਓ ਪਿਆਰ ਦੇ ਨਾਲ ਇਹਨਾਂ ਬੱਚਿਆਂ ਤੋਂ ਆਪਾਂ ਸ਼ਬਦ ਸਰਵਣ ਕਰੀਏ ਜੀ। ਹਰ ਜਪ ਜਪੇ ਮਨ ਧੀਰੇ। ਆਓ ਪਿਆਰ ਦੇ ਨਾਲ ਇਹਨਾਂ ਬੱਚਿਆਂ ਤੋਂ ਸ਼ਬਦ ਸਰਵਣ ਕਰੀਏ। ਨੈਕਸਟ ਗਰੁੱਪ ਹੈ ਜੀ ਚੇਤ ਗੋਬਿੰਦ ਅਰਾਧੀ ਹੈ, ਹੋਵੇ ਅੰਧਕਣਾ, ਉਹ ਬੱਚੇ ਰੈਡੀ ਰਹਿਣ। ਆਓ ਪਿਆਰ ਦੇ ਨਾਲ ਇਹਨਾਂ ਬੱਚਿਆਂ ਤੋਂ ਆਪਾਂ ਸ਼ਬਦ ਸਰਵਣ ਕਰੀਏ ਜੀ। ਹਰ ਜਪ ਜਪੇ ਮਨ ਧੀਰੇ, ਰਾਗ ਮਾਝ, ਤਾਲ ਇੱਕ ਤਾਲ। ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਰ ਜਪ ਜਪੇ ਮਨ ਤੀਰੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹਜ਼ੂਰੀ ਵਿੱਚ ਜੁੜੀ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਸ਼ਬਦ ਦਾ ਗਾਇਨ ਕਰਨ ਜਾ ਰਹੇ ਹਾਂ, ਇਹ ਸ਼ਬਦ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 132 ਅਪਰ ਅਤੇ ਰਾਗ ਮਾਸ ਅੰਦਰ ਅੰਕਿਤ ਕੀਤਾ ਹੋਇਆ ਹੈ। ਅੱਜ ਅਸੀਂ ਇਹ ਸ਼ਬਦ ਗਾਣੇ ਦਾਰਦ ਰਾਗ ਮਾਝ ਅੰਦਰ ਹੀ ਗਾਇਨ ਕਰਾਂਗੇ। ਇਸ ਸ਼ਬਦ ਦੀ ਪੰਦਸ ਤਾਲ ਇੱਕ ਤਾਲ ਮਾਤਰਾ 12 ਅੰਦਰ ਤਾਲਬੱਧ ਹੈ। ਆਓ ਪਿਆਰ ਨਾਲ ਕੀਰਤਨ ਦਾ ਆਨੰਦ ਮਾਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Dhamma
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬਹੁਤ ਸੋਹਣਾ ਬੱਚਿਆਂ ਨੇ ਸ਼ਬਦ ਗਾਇਨ ਕਰਿਆ ਜੀ। ਹਰ ਜਪ ਜਪੇ ਮਨ ਧੀਰੇ, ਤਾਲ ਇੱਕ ਤਾਲ ਦੇ ਵਿੱਚ। ਸੋ ਇਹਨਾਂ ਦਾ ਤੇ ਇਹਨਾਂ ਦੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਲਗਾਤਾਰ ਪੂਰਾ ਸਾਲ ਬੱਚਿਆਂ ਨੂੰ ਲੈ ਕੇ ਆਉਂਦੇ ਆ। ਪੂਰਾ ਸਾਲ ਬੱਚੇ ਪ੍ਰੈਕਟਿਸ ਕਰਦੇ ਆ, ਫਿਰ ਆਹ 2 ਮਹੀਨੇ ਲਗਾਤਾਰ ਐਵਰੀਡੇ ਅਸੀਂ ਕਲਾਸ ਲਾਉਂਦੇ ਹਾਂ। ਸੋ ਬਹੁਤ ਬਹੁਤ ਧੰਨਵਾਦ। ਬਹੁਤ ਸੋਹਣਾ ਸ਼ਬਦ ਗਾਇਨ ਕੀਤਾ। ਇਸ ਤੋਂ ਉਪਰੰਤ ਇਹਨਾਂ 4 ਗਰੁੱਪਾਂ ਨੇ ਮਾਝ ਰਾਗ ਦੇ ਵਿੱਚ ਹੀ ਗਾਇਨ ਕਰਨਾ ਹੈ। ਨੈਕਸਟ ਗਰੁੱਪ ਹੈ ਜੀ ਮੰਨਤ ਕੌਰ, ਇਕਜੋਤ ਕੌਰ, ਜਸਪ੍ਰੀਤ ਕੌਰ, ਜਪਨੂਰ ਕੌਰ, ਇਕਨੂਰ ਸਿੰਘ, ਅਨਹਦਪ੍ਰੀਤ ਕੌਰ, ਮਨਵੀਰ ਸਿੰਘ ਇਹਨਾਂ ਦੇ ਨਾਲ ਤਬਲੇ 'ਤੇ ਹੋਏਗਾ ਜੀ। ਅਨਹਦਪ੍ਰੀਤ ਕੌਰ ਇਹਨਾਂ ਨਾਲ ਦਿਲਰਵੇ 'ਤੇ ਕੀਰਤਨ ਕਰੇਗੀ। ਆਓ ਪਿਆਰ ਦੇ ਨਾਲ ਇਹਨਾਂ ਤੋਂ ਸ਼ਬਦ ਸਰਵਣ ਕਰੀਏ। ਇਹਨਾਂ ਨੇ ਰਾਗ ਮਾਝ ਦੇ ਵਿੱਚ ਸ਼ਬਦ ਸਰਵਣ ਗਾਇਨ ਕਰਨਾ ਜੀ। ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਕਣਾ। ਰਾਗ ਮਾਝ, ਤਾਲ 3 ਤਾਲ ਇਹਨਾਂ ਬੱਚਿਆਂ ਨੇ ਗਾਇਨ ਕਰਨਾ। ਆਓ ਪਿਆਰ ਦੇ ਨਾਲ ਇਹਨਾਂ ਤੋਂ ਸ਼ਬਦ ਸਰਵਣ ਕਰੀਏ। ਸੋ ਨਾਲ ਨਾਲ ਇੱਕ ਬੇਨਤੀ ਵੀ ਹੈ, ਕਿਉਂਕਿ ਕਈ ਜੋ ਸਾਲ ਦੇ ਵਿੱਚ ਸਾਨੂੰ ਜੋ ਸਾਡੇ ਨਿਗਾਹ ਦੇ ਵਿੱਚ ਚੀਜ਼ਾਂ ਆਉਂਦੀਆਂ ਅਸੀਂ ਉਹ ਵੀ ਨਾਲ ਨਾਲ ਬੇਨਤੀ ਕਰਦੇ ਰਹਾਂਗੇ। ਇੱਕ ਤਾਂ ਕੰਪੀਟੀਸ਼ਨ ਤੋਂ ਬਾਅਦ ਕਈ ਬੱਚੇ 2-2, 3-3 ਮਹੀਨੇ, 4-4 ਮਹੀਨੇ, 6-6 ਮਹੀਨੇ ਕਲਾਸ 'ਚ ਨਹੀਂ ਆਉਂਦੇ। ਕਈ ਬੱਚੇ ਇੱਦਾਂ ਦੇ ਵੀ ਹੈ ਜਿਹੜੇ 10-10 ਮਹੀਨੇ ਨਹੀਂ ਆਏ। ਸੋ ਲਾਸਟ 'ਤੇ ਜਾ ਕੇ ਅਸੀਂ ਉਹਨਾਂ ਨੂੰ ਜਵਾਬ ਵੀ ਨਹੀਂ ਦੇ ਸਕਦੇ, ਪਰ ਸਾਡਾ ਉਹਨਾਂ ਦਾ ਵੀ ਅਤੇ ਸਾਡਾ ਵੀ ਬਹੁਤ ਜ਼ੋਰ ਲੱਗ ਜਾਂਦਾ ਫਿਰ ਉਹਨਾਂ ਨੂੰ ਸੈੱਟ ਕਰਨ ਵਾਸਤੇ। ਸੋ ਇਸ ਕਰਕੇ ਬੱਚਿਆਂ ਨੂੰ ਬੇਨਤੀ ਹੈ ਕਿ ਹਫ਼ਤੇ ਦੇ ਵਿੱਚ ਸਿਰਫ 1 ਕਲਾਸ ਹੁੰਦੀ ਹੈ ਅਤੇ 48 ਕਲਾਸਿਸ ਹੁੰਦੀਆਂ। 10 ਕੁ ਵੈਸੇ ਮਿਸ ਹੋ ਜਾਂਦੇ, 20-25 ਵਾਰੀ ਆਉਂਦਾ। ਜੇ ਬੱਚਾ 6 ਵਾਰੀ ਨਹੀਂ ਆਊਗਾ, 6 ਮਹੀਨੇ ਨਹੀਂ ਆਊਗਾ ਅਤੇ ਕਲਾਸਾਂ ਤਾਂ ਕੁਛ ਵੀ ਨਹੀਂ ਲੱਗਣੀਆਂ ਉਹਦੀਆਂ। ਅਸੀਂ ਸਾਲ ਗਿਣਦੇ ਹਾਂ ਵੀ ਸਾਲ ਹੋ ਗਿਆ, ਸਾਲ ਦੇ ਵਿੱਚ ਕਲਾਸਾਂ ਤਾਂ ਸਾਰੀਆਂ 20-25 ਹੁੰਦੀਆਂ। ਸੋ ਇਸ ਕਰਕੇ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ 20-25 ਕਲਾਸਾਂ ਦੇ ਵਿੱਚ ਤੁਸੀਂ ਕਿਸੇ ਵੀ ਸਬਜੈਕਟ ਦੇ ਵਿੱਚ ਇੰਨਾ ਵਧੀਆ ਪਰਫਾਰਮੈਂਸ ਕਰਨਾ ਔਖਾ ਹੋ ਜਾਂਦਾ, ਪਰ ਤੁਸੀਂ ਬਹੁਤ ਸੋਹਣਾ ਕਰ ਰਹੇ ਹੋ। ਸੋ ਇਸ ਕਰਕੇ ਬੱਚਿਆਂ ਨੂੰ ਬੇਨਤੀ ਹੈ ਕਿ ਕੰਪੀਟੀਸ਼ਨ ਤੋਂ ਬਾਅਦ ਜਦੋਂ ਅਸੀਂ 2 ਹਫ਼ਤਿਆਂ ਦੀ ਛੁੱਟੀਆਂ ਤੋਂ ਬਾਅਦ ਕਲਾਸਾਂ ਸ਼ੁਰੂ ਕਰਾਂਗੇ ਅਤੇ ਚਲੋ ਕੋਈ ਐਮਰਜੈਂਸੀ ਹੁੰਦੀ ਹੈ ਉਹ ਤਾਂ ਕੋਈ ਗੱਲ ਨਹੀਂ, ਪਰ ਕੋਸ਼ਿਸ਼ ਕਰਿਆ ਕਰੋ ਕਲਾਸਾਂ ਨੂੰ ਕੰਟੀਨਿਊ ਕਰਿਆ ਕਰੋ। ਸੋ ਜੇ ਤੁਸੀਂ ਕੰਟੀਨਿਊ ਕਰੋਗੇ ਆਪਾਂ ਹੋਰ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ, ਹੋਰ ਵੀ ਵਧੀਆ ਤਰੀਕੇ ਨਾਲ ਤੁਹਾਨੂੰ ਟ੍ਰੇਨਡ ਕਰ ਸਕਦੇ ਹਾਂ। ਇਹ ਸਾਨੂੰ ਪ੍ਰੋਬਲਮ ਆ ਰਹੀ ਹੈ ਲਗਾਤਾਰ। ਸੋ ਬਹੁਤੇ ਬੱਚੇ ਆ ਜਿਹੜੇ ਉਹ ਆਉਂਦੇ ਆ ਲਗਾਤਾਰ, ਪਰ ਕੁਛ ਬੱਚੇ ਆ ਜਿਹੜੇ ਉਹ ਨਹੀਂ ਆਉਂਦੇ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਤੁਸੀਂ ਦਰਸ਼ਨ ਦਿਆ ਕਰੋ ਲਗਾਤਾਰ। ਸੋ ਆਓ ਆਪਾਂ ਇਹਨਾਂ ਬੱਚਿਆਂ ਤੋਂ ਸ਼ਬਦ ਸਰਵਣ ਕਰਾਂਗੇ ਜੀ। ਰਾਗ ਮਾਝ ਦੇ ਅੰਦਰ ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਆਓ ਪਿਆਰ ਦੇ ਨਾਲ ਇਹਨਾਂ ਬੱਚਿਆਂ ਤੋਂ ਆਪਾਂ ਸ਼ਬਦ ਸਰਵਣ ਕਰੀਏ। ਸਭ ਤੋਂ ਪਹਿਲਾਂ ਦਿਲਰਬਾ ਸੁਰ ਕਰਨਗੇ, ਉਸ ਤੋਂ ਉਪਰੰਤ ਆਪਾਂ ਇਹਨਾਂ ਬੱਚਿਆਂ ਤੋਂ ਸ਼ਬਦ ਸਰਵਣ ਕਰਾਂਗੇ ਜੀ। ਨੈਕਸਟ ਗਰੁੱਪ ਹੈ ਜੀ ਹਰਲਿਵ ਕੌਰ, ਸੋ ਹਰਸੀਰਤ ਕੌਰ, ਮਨਕੀਰਤ ਕੌਰ, ਗੁਰਨਾਜ ਕੌਰ, ਗੁਰਨੀਰ ਕੌਰ, ਅਨਹਦ ਸਿੰਘ, ਹਰਜੋਤ ਸਿੰਘ ਤਬਲੇ 'ਤੇ, ਈਮਾਨ ਸਿੰਘ ਤਬਲੇ 'ਤੇ। ਇਹ ਸ਼ਬਦ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਸ਼ਬਦ ਆਪ ਜੀ ਨੂੰ ਸਰਵਣ ਕਰਾਉਣਗੇ। ਇਹ ਬੱਚੇ ਵੀ ਰੈਡੀ ਰਹਿਣ। ਕਈ ਬੱਚੇ ਆ ਜਦੋਂ ਉਹਨਾਂ ਦੀ ਵਾਰੀ ਹੁੰਦੀ ਹੈ ਉਹਨਾਂ ਨੂੰ ਸਾਰਿਆਂ ਨੂੰ ਪਤਾ ਅਤੇ ਵਾਰੀ ਤੋਂ ਇੱਧਰ ਉੱਧਰ ਚਲੇ ਜਾਂਦੇ। ਕੁਛ ਬੱਚੇ ਇੱਦਾਂ ਹੋ ਵੀ ਗਿਆ। ਸੋ ਅੱਗੇ ਤੋਂ ਧਿਆਨ ਰੱਖਣ, ਆਪਣੇ ਗਰੁੱਪ ਨਾਲ ਬੱਚੇ ਆਉਣ ਦੀ ਕਿਰਪਾਲਤਾ ਕਰਨ। ਆਓ ਪਿਆਰ ਦੇ ਨਾਲ ਇਹਨਾਂ ਬੱਚਿਆਂ ਤੋਂ ਆਪਾਂ ਸ਼ਬਦ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਸ਼ਬਦ ਦੀ ਹਾਜ਼ਰੀ ਭਰ ਰਹੇ ਹਾਂ, ਇਹ ਸ਼ਬਦ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 136 ਉੱਪਰ ਅਤੇ ਰਾਗ ਮਾਝ ਅੰਦਰ ਸੁਭਾਈਮਾਨ ਹੈ। ਇਹ ਸ਼ਬਦ ਰਾਗ ਮਾਝ ਅਤੇ ਤਾਲ 316 ਮਾਤਰਾ ਵਿੱਚ ਗਾਇਨ ਕਰਾਂਗੇ ਜੀ। ਆਓ ਪਿਆਰ ਨਾਲ ਸ਼ਬਦ ਕੀਰਤਨ ਦਾ ਆਨੰਦ ਮਾਣੀਏ ਜੀ। Hare
ਬਹੁਤ ਬਹੁਤ ਧੰਨਵਾਦ ਇਹਨਾਂ ਬੱਚਿਆਂ ਦਾ ਜਿਨ੍ਹਾਂ ਨੇ ਸ਼ਬਦ ਸਰਵਣ ਕਰਾਇਆ ਜੀ। ਹਰ ਜਪ ਜਪੇ ਮਨ ਧੀਰੇ ਰਾਗ ਮਾਝ ਦੇ ਅੰਦਰ ਇੱਕ ਤਾਲ ਦੇ ਵਿੱਚ। ਆਓ ਚੇਤ ਗੋਬਿੰਦ ਆਰਾਧੀ ਇਹਨਾਂ ਬੱਚਿਆਂ ਨੇ ਸ਼ਬਦ ਸਰਵਣ ਕਰਾਇਆ ਜੀ ਆਪ ਜੀ ਨੂੰ। ਸੋ ਆਓ ਅਗਲਾ ਸ਼ਬਦ ਹੈਗਾ ਜੀ ਚੇਤ ਗੋਬਿੰਦ ਆਰਾਧੀਆ ਹੋਵੈ ਆਨੰਦ ਘਣਾ। ਸੋ ਟੀਮ ਨੰਬਰ 3 ਇਹ ਆ ਰਹੀ ਹੈ ਆਪਣੇ ਕੋਲੇ। ਇਹਨਾਂ ਨੇ ਸ਼ਬਦ ਸਰਵਣ ਕਰਾਉਣਾ ਜੀ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਰਾਗ ਮਾਝ ਦੇ ਅੰਦਰ ਤਾਲ 3 ਤਾਲ ਦੇ ਅੰਦਰ। ਸੋ ਇਹਨਾਂ ਦੇ ਵਿੱਚ ਬੱਚੇ ਹਨ ਜੀ ਹਰਲਿਵ ਕੌਰ, ਹਰਸੀਰਤ ਕੌਰ, ਮਨਕੀਰਤ ਕੌਰ, ਗੁਰਨਾਜ ਕੌਰ, ਗੁਰਨੀਰ ਕੌਰ, ਅਨਹਦ ਸਿੰਘ, ਹਰਜੋਤ ਸਿੰਘ ਅਤੇ ਇਮਾਨ ਸਿੰਘ। ਆਓ ਇਹਨਾਂ ਤੋਂ ਪਿਆਰ ਦੇ ਨਾਲ ਆਪਾਂ ਸ਼ਬਦ ਸਰਵਣ ਕਰੀਏ ਜੀ। ਬਾਕੀ ਸਰਬੱਤ ਸੰਗਤ ਨੂੰ ਸਾਰੇ ਬੱਚਿਆਂ ਨੂੰ ਸਾਰੇ ਬੱਚਿਆਂ ਦੇ ਪੇਰੈਂਟਸ ਨੂੰ ਬੇਨਤੀ ਹੈ ਕਿ ਜੋ ਕਿ ਸਰਬੱਤ ਸੰਗਤਾਂ ਵੱਲੋਂ ਪ੍ਰਬੰਧਕ ਸਾਹਿਬਾਨ ਵੱਲੋਂ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕਰਕੇ ਜੋ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਕੱਲ੍ਹ ਰੋਜ਼ ਤੋਂ ਤੁਰਕੀ ਬਾਣੀ ਆਈ ਤਨਸਾਗਲੀ ਚਿੰਤ ਮਿਠਾਈ ਜੀ ਦੇ ਸ਼੍ਰੀ ਅਖੰਡ ਪਾਠ ਪ੍ਰਾਰੰਭ ਹੋਏ ਸਨ। ਸੋ ਕੱਲ੍ਹ ਨੂੰ ਸ਼੍ਰੀ ਅਖੰਡ ਜਾਪ ਦੇ ਭੋਗ ਪੈਣੇ ਹਨ 10:30 ਵਜੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਪਰਿਵਾਰਾਂ ਸਮੇਤ ਆ ਕੇ 10:30 ਵਜੇ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਸੰਡੇ ਦੇ ਵਿਸ਼ੇਸ਼ ਦੀਵਾਨਾਂ ਦੇ ਵਿੱਚ ਜੋ ਕਿ ਸਾਰੀ ਸੰਗਤ ਵੱਲੋਂ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਵੱਧ ਚੜ੍ਹ ਕੇ ਗੁਰੂ ਘਰ ਆ ਕੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਗੁਰੂ ਮਹਾਰਾਜ ਦੇ ਚਰਨਾਂ ਦੀ ਹਾਜ਼ਰੀ ਲਵਾਓ ਜੀ।
ਆਓ ਪਿਆਰ ਦੇ ਨਾਲ ਇਹਨਾਂ ਬੱਚਿਆਂ ਤੋਂ ਆਪਾਂ ਸ਼ਬਦ ਸਰਵਣ ਕਰੀਏ ਜੀ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਰਾਗ ਮਾਝ, ਤਾਲ ਤਿੰਨ ਤਾਲ। ਅਗਲਾ ਗਰੁੱਪ ਹੈ ਜੀ, ਹਰ ਗੁਣ ਪੜ੍ਹੀਐ ਹਰ ਗੁਣ ਗੁਣੀਐ, ਹਰ ਹਰ ਨਾਮ ਕਥਾ ਨਿਤ ਸੁਣੀਐ। ਸਰਗੁਣ ਕੌਰ, ਜਪਨੀਤ ਕੌਰ, ਬਾਣੀ ਕੌਰ, ਮੇਹਰ ਸਿੰਘ ਤੇ ਦਸਮੀਤ ਕੌਰ, ਅਵਰੀਤ ਕੌਰ, ਈਮਾਨ ਸਿੰਘ। ਇਹਨਾਂ ਬੱਚਿਆਂ ਤੋਂ ਆਪਾਂ ਸ਼ਬਦ ਸਰਵਣ ਕਰਨਾ। ਇਹ ਬੱਚੇ ਰੈਡੀ ਰਹਿਣ। ਆਓ ਇਹਨਾਂ ਬੱਚਿਆਂ ਤੋਂ ਪਿਆਰ ਨਾਲ ਸ਼ਬਦ ਸਰਵਣ ਕਰੀਏ ਜੀ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਸ਼ਬਦ ਗਾਇਨ ਕਰਨ ਜਾ ਰਹੇ ਹਾਂ, ਇਹ ਸ਼ਬਦ ਰਾਗ ਮਾਝ ਅੰਦਰ ਹੈ। ਮਾਝ ਮਹੱਲਾ ਪੰਜਵਾਂ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਵਨ ਪਵਿੱਤਰ ਅੰਗ 103 ਤੇ ਹੈ। ਇਹ ਸ਼ਬਦ ਤਬਲੇ ਨਾਲ ਤਿੰਨ ਤਾਲ ਸੰਗਤ ਕੀਤੀ। ਆਓ ਪਿਆਰ ਨਾਲ ਸਰਵਣ ਕਰੀਏ ਜੀ। ਸਾ ਸਾ ਰੇ ਮਾ ਪਾ ਨੀ ਸਾ ਸਾ ਨੀ ਦਾ ਪਾ ਦਾ ਮਾ ਗਾ ਮਾ ਰੇ ਪਾ ਗਾ ਰੇ ਗਾ ਸਾ
ਸਤਿ ਸ੍ਰੀ ਅਕਾਲ। ਬਹੁਤ ਸੋਹਣਾ ਬੱਚਿਆਂ ਨੇ ਸ਼ਬਦ ਪੜ੍ਹਿਆ ਜੀ। ਸੋ ਇਹ ਬੱਚੇ ਸਨ ਹਰਲਿਵ ਕੌਰ, ਹਰਸੀਰਤ ਕੌਰ, ਮਨਕੀਰਤ ਕੌਰ, ਗੁਰਨਾਜ ਕੌਰ, ਗੁਰਨੀਰ ਕੌਰ, ਅਨਹਦ ਸਿੰਘ, ਹਰਜੋਤ ਸਿੰਘ ਤਬਲਾ ਅਤੇ ਮਾਨ ਸਿੰਘ ਤਬਲੇ 'ਤੇ। ਬਹੁਤ ਬਹੁਤ ਇਹਨਾਂ ਦੇ ਪੇਰੈਂਟਸ ਦਾ, ਇਹਨਾਂ ਦਾ, ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਹੁਣ ਅਗਲਾ ਸ਼ਬਦ ਹੈ ਜੀ, ਹਰ ਗੁਣ ਪੜ੍ਹੀਐ ਹਰ ਗੁਣ ਗੁਣੀਐ, ਹਰ ਹਰ ਨਾਮ ਕਥਾ ਨਿਤ ਸੁਣੀਐ। ਇਹਨਾਂ ਵਿੱਚ ਬੱਚੇ ਹਨ ਨਿਰਗੁਣ ਸਰਗੁਣ ਕੌਰ, ਜਪਨੀਤ ਕੌਰ, ਬਾਣੀ ਕੌਰ, ਮਿਹਰ ਸਿੰਘ, ਦਸਮੀਤ ਕੌਰ, ਅਵਰੀਤ ਕੌਰ ਅਤੇ ਇਮਾਨ ਸਿੰਘ ਅਤੇ ਨਾਲ ਇਹਨਾਂ ਦੇ ਹੋਵੇਗਾ ਮਨਵੀਰ ਸਿੰਘ। ਆਓ ਇਹਨਾਂ ਤੋਂ ਆਪਾਂ ਸ਼ਬਦ ਸਰਵਣ ਕਰੀਏ ਜੀ। ਮਨਵੀਰ ਸਿੰਘ ਬੈਠੋ। ਇਹਨੂੰ ਪਹਿਲਾਂ ਭਰ ਲਈ। ਹਾਂਜੀ ਇਹ ਵੀ ਸੋ ਆਓ ਇਹਨਾਂ ਬੱਚਿਆਂ ਤੋਂ ਆਪਾਂ ਮੈਕ ਭਾਜੀ ਉਹ ਮੇਨ ਵਾਲਾ ਨੇੜੇ ਕਰ ਦਿਓ ਉਹਦੇ। ਸੋ ਆਓ ਇਹਨਾਂ ਬੱਚਿਆਂ ਤੋਂ ਆਪਾਂ ਸ਼ਬਦ ਸਰਵਣ ਕਰਾਂਗੇ। ਇਸ ਤੋਂ ਉਪਰੰਤ ਜਿਹੜਾ ਸਪੈਸ਼ਲ ਗਰੁੱਪ ਹੈ ਸਾਡਾ ਉਹ ਰੈਡੀ ਰਹੇ, ਕਿਉਂਕਿ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਜਿਹੜੇ ਪੇਰੈਂਟਸ ਸਾਡੀਆਂ ਭੈਣਾਂ ਇਹਨਾਂ ਬੱਚਿਆਂ ਨੂੰ ਲੈ ਕੇ ਆਉਂਦੀਆਂ, ਉਹਨਾਂ ਨੇ ਵੀ ਸ਼ਬਦ ਗਾਇਨ ਕਰਨਾ ਇੱਕ। ਸੋ ਇਸ ਤੋਂ ਬਾਅਦ ਉਹ ਰੈਡੀ ਰਹਿਣ। ਉਹਨਾਂ ਦੇ ਵਿੱਚ ਹਨ ਜੀ ਨਵ ਕਿਰਨ ਕੌਰ, ਜੀਵਨਜੋਤ ਕੌਰ, ਇੰਦਰਜੀਤ ਕੌਰ, ਹਰਸਿਮਰਨ ਕੌਰ, ਮਨਪ੍ਰੀਤ ਕੌਰ, ਰਾਜਵਿੰਦਰ ਕੌਰ, ਹਰਪ੍ਰੀਤ ਕੌਰ, ਵਰਿੰਦਰ ਕੌਰ ਅਤੇ ਵਰਿੰਦਰ ਕੌਰ, ਨਵਦੀਪ ਕੌਰ, ਗਗਨਪ੍ਰੀਤ ਕੌਰ, ਮਨਦੀਪ ਕੌਰ ਅਤੇ ਤਬਲੇ 'ਤੇ ਜਸਪ੍ਰੀਤ ਕੌਰ। ਆਓ ਇਹਨਾਂ ਤੋਂ ਵੀ ਆਪਾਂ ਇਸ ਤੋਂ ਬਾਅਦ ਸ਼ਬਦ ਸਰਵਣ ਕਰਨਾ। ਆਓ ਆਪਾਂ ਇਹਨਾਂ ਬੱਚਿਆਂ ਤੋਂ ਸ਼ਬਦ ਸਰਵਣ ਕਰੀਏ ਜੀ। ਹਰ ਗੁਣ ਪੜ੍ਹੀਐ ਹਰ ਗੁਣ ਗੁਣੀਐ, ਹਰ ਹਰ ਨਾਮ ਕਥਾ ਨਿਤ ਸੁਣੀਐ। ਇਹਨਾਂ ਦਾ ਰਾਗ ਹੈਗਾ ਜੀ ਮਾਝ, ਤਾਲ, ਤਿੰਨ ਤਾਲ। ਆਓ ਪਿਆਰ ਦੇ ਨਾਲ ਇਹਨਾਂ ਤੋਂ ਸ਼ਬਦ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੋੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸ਼ਬਦ ਦਾ ਅੱਜ ਅਸੀਂ ਕੀਰਤਨ ਕਰਨ ਲੱਗੇ ਹਾਂ, ਇਹ ਸ਼ਬਦ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 95 ਉੱਪਰ ਹੈ। ਇਹ ਸ਼ਬਦ ਹੈ ਹਰ ਗੁਣ ਪੜ੍ਹੀਐ ਹਰ ਗੁਣ ਗੁਣੀਐ, ਹਰ ਹਰ ਨਾਮ ਕਥਾ ਨਿਤ ਸੁਣੀਐ। ਹਰ ਗੁਣ ਪੜ੍ਹੀਐ ਹਰ ਗੁਣ ਗੁਣੀਐ, ਹਰ ਹਰ ਨਾਮ ਕਥਾ ਨਿਤ ਸੁਣੀਐ। ਹਰ ਹਰ ਨਾਮ ਕਥਾ ਨਿਤ ਸੁਣੀਐ। ਮਿਲ ਸਤ ਸੰਗਤ
ਸਤਿ ਸ੍ਰੀ ਅਕਾਲ। ਬਹੁਤ ਸੋਹਣਾ ਬੱਚਿਆਂ ਨੇ ਸ਼ਬਦ ਸਰਵਣ ਕਰਾਇਆ ਜੀ। ਰਾਗ ਮਾਝ ਦੇ ਅੰਦਰ ਹਰ ਗੁਣ ਪੜ੍ਹੀਐ, ਹਰ ਗੁਣ ਗੁਣੀਐ, ਹਰ ਹਰ ਨਾਮ ਕਥਾ ਨਿਤ ਸੁਣੀਐ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਅਤੇ ਇਹਨਾਂ ਬੱਚਿਆਂ ਦਾ, ਇਹਨਾਂ ਦੇ ਪੇਰੈਂਟਸ ਦਾ, ਅਤੇ ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਲਿਆ ਕੇ ਇਹ ਸ਼ਬਦ ਗਾਇਨ ਕਰਵਾਇਆ। ਆਓ ਹੁਣ ਸਾਡਾ ਸਪੈਸ਼ਲ ਗਰੁੱਪ ਇਹਨਾਂ ਭੈਣ ਜੀਆਂ ਜੋ ਕਿ ਸ਼ਬਦ ਗਾਇਨ ਸਰਵਣ ਕਰਾਉਣਗੀਆਂ, ਜਿਨ੍ਹਾਂ ਦੇ ਵਿੱਚ ਨਵਕਿਰਨ ਕੌਰ, ਜੀਵਨਜੋਤ ਕੌਰ, ਇੰਦਰਜੀਤ ਕੌਰ, ਹਰਸਿਮਰਨ ਕੌਰ, ਮਨਪ੍ਰੀਤ ਕੌਰ, ਰਾਜਵਿੰਦਰ ਕੌਰ, ਹਰਪ੍ਰੀਤ ਕੌਰ, ਵਰਿੰਦਰ ਕੌਰ, ਸੋ ਨਵਦੀਪ ਕੌਰ, ਗਗਨਪ੍ਰੀਤ ਕੌਰ, ਮਨਦੀਪ ਕੌਰ ਅਤੇ ਜਸਪ੍ਰੀਤ ਕੌਰ ਤਬਲੇ 'ਤੇ। ਸੋ ਬੜੇ ਟਾਈਮ 'ਚੋਂ ਟਾਈਮ ਕੱਢ ਕੇ ਇਹਨਾਂ ਬੱਚਿਆਂ ਦੇ ਨਾਲ ਆਪ ਵੀ ਇਹਨਾਂ ਨੇ ਸ਼ਬਦ ਸਿੱਖਣ ਦੀ ਬਹੁਤ ਕੋਸ਼ਿਸ਼ ਕੀਤੀ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿਹੜਾ ਇੰਨੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਹਨਾਂ ਨੇ ਸ਼ਬਦ ਸਿੱਖਣ ਦੀ ਹਿੰਮਤ ਕੀਤੀ ਹੈ। ਸੋ ਇਹਨਾਂ ਨੂੰ ਦੇਖ ਕੇ ਕਈ ਬੀਬੀਆਂ ਹੋਰ ਵੀ ਸਿੱਖਣਾ ਚਾਹੁੰਦੀਆਂ, ਉਹ ਵੀ ਚਲੋ ਹੁਣ ਸਿੱਖ ਲੈਣਗੀਆਂ ਸ਼ਬਦ। ਸੋ ਆਓ ਪਿਆਰ ਦੇ ਨਾਲ ਇਹਨਾਂ ਤੋਂ ਸ਼ਬਦ ਸਰਵਣ ਕਰੀਏ ਜੀ। ਇਹਨਾਂ ਨੇ ਸ਼ਬਦ ਗਾਇਨ ਕਰਨਾ ਜੀ। ਇਹ ਕੰਪੀਟੀਸ਼ਨ ਦੇ ਵਿੱਚ ਨਹੀਂ ਜੀ, ਗਰੁੱਪ ਕੰਪੀਟੀਸ਼ਨ ਤੋਂ ਬਾਹਰ ਹੈ। ਸੋ ਇਹ ਸਪੈਸ਼ਲ ਪਰਫਾਰਮੈਂਸ ਹੈ ਸਾਡੀ। ਸੋ ਇਹ ਸ਼ਬਦ ਗਾਇਨ ਕਰਨਗੇ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਇਹਨਾਂ ਤੋਂ ਇਹ ਸ਼ਬਦ ਸਰਵਣ ਕਰਾਂਗੇ। ਉਸ ਤੋਂ ਬਾਅਦ ਜਿਹੜਾ ਸਾਡਾ ਨੈਕਸਟ ਗਰੁੱਪ ਹੈ ਉਹ ਰੈਡੀ ਰਹੇ ਜੀ। ਰਾਗ ਆਸਾ, ਜਿਹਦੇ ਵਿੱਚ ਜਸ ਨੂਰ ਕੌਰ, ਹਰਨਿਮਰਤ ਕੌਰ, ਤਨਵੀਰ ਕੌਰ, ਇੰਦਰਜੋਤ ਸਿੰਘ, ਜਗਦੀਪ ਸਿੰਘ ਅਤੇ ਗੁਰਨੀਤ ਕੌਰ। ਇਹ ਜਿਹੜਾ ਗਰੁੱਪ ਹੈ ਇਹਨਾਂ ਬੀਬੀਆਂ ਤੋਂ ਬਾਅਦ ਉਹ ਗਰੁੱਪ ਹੈ ਜਿਹੜਾ ਉਹ ਰੈਡੀ ਰਹੇ। ਆਓ ਆਪਾਂ ਉਸ ਤੋਂ ਬਾਅਦ ਕਰ ਕਿਰਪਾ ਪ੍ਰਭ ਦੀਨ ਦਿਆਲਾ ਸ਼ਬਦ ਅਤੇ ਲਾਸਟ 'ਤੇ ਜੀ ਕੇ ਜਾਤੇ ਪ੍ਰੀਤਮ ਪਰ ਮੇਰੇ 3 ਸ਼ਬਦ ਸਾਡੇ ਰਹਿ ਗਏ ਜੀ, 4। ਇਹ ਸ਼ਬਦ ਦੇ ਸਮੇਤ 4 ਗਰੁੱਪ ਸਾਡੇ ਹੋਰ ਹੈ। ਆਓ ਪਿਆਰ ਦੇ ਨਾਲ ਇਹਨਾਂ ਤੋਂ ਆਪਾਂ ਸ਼ਬਦ ਸਰਵਣ ਕਰੀਏ ਜੀ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੜਾ ਕੀਮਤੀ ਟਾਈਮ ਕੱਢ ਕੇ ਇੰਨੇ ਬਿਜੀ ਆਪਦੇ ਰੁਝੇਵਿਆਂ ਦੇ ਵਿੱਚੋਂ ਕੱਢ ਕੇ ਟਾਈਮ ਇਹ ਸ਼ਬਦ ਦੀ ਪ੍ਰੈਕਟਿਸ ਕੀਤੀ ਹੈ। ਸੋ ਆਓ ਇਹਨਾਂ ਤੋਂ ਪਿਆਰ ਦੇ ਨਾਲ ਸ਼ਬਦ ਸਰਵਣ ਕਰੀਏ ਜੀ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਰਲ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਉਚਾਰਿਤ ਕੀਤਾ ਹੋਇਆ ਰਾਗ ਕਾਨੜਾ ਮਹੱਲਾ ਪੰਜਵਾਂ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਆਓ ਰਲ ਮਿਲ ਕੇ ਸਰਵਣ ਕਰੀਏ ਜੀ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ। ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ।
ਬਹੁਤ ਬਹੁਤ ਧੰਨਵਾਦ ਜੋ ਇਹਨਾਂ ਨੇ ਬੜੇ ਹੀ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਇਹ ਸ਼ਬਦ ਸਿੱਖਿਆ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸੋ ਆਓ ਹੁਣ ਨੈਕਸਟ ਗਰੁੱਪ ਹੈ ਸਾਡਾ ਜੀ। ਤੋ 13 ਤੋਂ 18 ਸਾਲ ਬਾਰੇ ਬੱਚੇ ਆ ਜਿਹੜੇ ਉਹਨਾਂ ਦੇ ਗਰੁੱਪ ਨੇ ਹੁਣ ਉਹ ਆਪ ਜੀ ਦੇ ਸੇਵਾ ਵਿੱਚ ਰਾਗ ਵਡਹੰਸ। ਆ ਜਿਹੜਾ ਪਹਿਲਾ ਗਰੁੱਪ ਹੈ ਇਹਦੇ ਵਿੱਚ ਜਸਨੂਰ ਕੌਰ, ਹਰਨਿਮਰਤ ਕੌਰ, ਤਨਵੀਰ ਕੌਰ, ਇੰਦਰਜੋਤ ਸਿੰਘ ਤਬਲੇ ਤੇ ਜਗਦੀਪ ਸਿੰਘ ਤਬਲੇ ਤੇ ਗੁਨੀਤ ਕੌਰ, ਇਹ ਬੱਚੇ ਆਪ ਜੀ ਦੇ ਸੇਵਾ ਵਿੱਚ ਸ਼ਬਦ ਗਾਇਨ ਕਰਨਗੇ ਜੀ। ਰਾਗ ਆਸਾ, ਤਾਲ ਤਿੰਨ ਤਾਲ, ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਇਹ ਸ਼ਬਦ ਇਹਨਾਂ ਤੋਂ ਆਪ ਜੀ ਪਿਆਰ ਦੇ ਨਾਲ ਸਰਵਣ ਕਰੋ ਜੀ। ਆਓ ਪਿਆਰ ਦੇ ਨਾਲ ਇਹਨਾਂ ਤੋਂ ਇਹ ਬੱਚਿਆਂ ਤੋਂ ਸ਼ਬਦ ਸਰਵਣ ਕਰੀਏ। ਇਸ ਤੋਂ ਬਾਅਦ ਬੱਚੇ ਤਿਆਰ ਰਹਿਣ। ਸ਼ਬਦ ਹੈ ਉਹਨਾਂ ਦਾ, ਬੱਚੇ ਹੈਗੇ ਜੀ ਸੁਖਨੂਰ ਕੌਰ, ਸਿਮਰਪ੍ਰੀਤ ਕੌਰ, ਮਨਕੀਰਤ ਕੌਰ, ਕਰਨ ਰਾਜ ਸਿੰਘ ਤਬਲੇ ਤੇ ਹਰਤੇਜ ਸਿੰਘ ਤਬਲੇ ਤੇ। ਇਹ ਗਰੁੱਪ ਹੈ ਜਿਹੜੇ ਇਹ ਰੈਡੀ ਰਹਿਣ। ਇਹਨਾਂ ਦਾ ਸ਼ਬਦ ਹੈ ਜੀ ਕਰ ਕਿਰਪਾ ਪ੍ਰਭ ਦੀਨ ਦਿਆਲਾ, ਤਾਲ ਤਿੰਨ ਤਾਲ। ਉਸ ਤੋਂ ਬਾਅਦ ਜਿਹੜਾ ਸਾਡਾ ਲਾਸਟ ਗਰੁੱਪ ਹੈ ਉਹ ਜੀ ਕੇ ਦਾਤੇ, ਪ੍ਰੀਤਮ ਪ੍ਰਭ ਮੇਰੇ ਗੁਰਤੇਗ ਸਿੰਘ, ਪ੍ਰਭਵੀਰ ਸਿੰਘ, ਸਾਹਿਬ ਸਿੰਘ, ਨਵਰਾਜ ਸਿੰਘ, ਮਨਵੀਰ ਸਿੰਘ ਤੇ ਯੁਵਰਾਜ ਸਿੰਘ। ਸੋ ਆਓ ਹੁਣ ਆਪਾਂ ਇਹਨਾਂ ਬੱਚਿਆਂ ਤੋਂ ਸ਼ਬਦ ਸਰਵਣ ਕਰੀਏ ਜੀ। ਸ਼ਬਦ ਹੈ ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਰਾਗ ਆਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਹਜ਼ੂਰੀ ਵਿੱਚ ਜੁੜ ਬੈਠੀ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਪਾਵਨ ਸ਼ਬਦ ਦਾ ਕੀਰਤਨ ਕਰ ਜਾ ਰਹੇ ਹਾਂ, ਇਹ ਸ਼ਬਦ ਹੈ ਰਾਗ ਆਸਾ ਮਹੱਲਾ ਪੰਜਵਾਂ, ਕਰਤੇਰਾ ਏਕ ਓਮਕਾਰ, ਸਤਿਗੁਰ ਪ੍ਰਸਾਦ, ਸਤਿਗੁਰੂ ਬਚਨ ਤੁਮਾਰੇ ਨਿਰਗੁਣ ਨਿਸਤਾਰੇ ਰਹਾਓ। ਇਹ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ 406 ਉੱਪਰ ਦਰਜ ਹੈ। ਇਹ ਸ਼ਬਦ ਰਾਗ ਆਸਾ ਵਿੱਚ ਦਰਜ ਹੈ। ਇਸ ਪਾਵਨ ਸ਼ਬਦ ਦੀ ਸੰਖੇਪ ਵਿਆਖਿਆ ਇਸ ਪ੍ਰਕਾਰ ਹੈ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਪਦੇਸ਼ ਕਰਦੇ ਹਨ, ਹੇ ਸੱਚੇ ਸਤਿਗੁਰੂ ਜੀਓ, ਆਪ ਜੀ ਦੇ ਮਿੱਠੇ ਅਤੇ ਪਿਆਰੇ ਮੁੱਲ ਬਚਨਾਂ ਨੇ ਆਪ ਜੀ ਦੇ ਸ਼ਰਨ ਤੇ ਬੇਅੰਤ ਨਿਰਗੁਣ ਅਤੇ ਗੁਣਹੀਨ ਮਨੁੱਖਾਂ ਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ ਹੈ। ਅੱਜ ਅਸੀਂ ਇਸ ਸ਼ਬਦ ਦਾ ਕੀਰਤਨ ਨਿਰਧਾਰਤ ਰਾਗ ਆਸਾ ਵਿੱਚ ਅੰਦਰ ਕਰਾਂਗੇ ਜੀ। ਇਸ ਸ਼ਬਦ ਦੀ ਬੰਦਿਸ਼ ਤਾਲ 3 ਤਾਲ ਅਤੇ ਮਾਤਰਾ 16 ਅੰਦਰ ਤਾਲਬੱਧ ਹੈ। सा
जन्म पवन्ते नरक परन्ते जन्म पवन्ते नरक परन्ते ते के कुल उदारे ते के कुल उदारे सतगुर बचन तुम्हारे सतगुर बचन तुम्हारे निर्गुण निस्तारे निर्गुण निस्तारे कोई न जाने कोई न माने कोई न जाने कोई न माने से परगट हर द्वारे से परगट हर द्वारे सतगुर बचन तुम्हारे सतगुर बचन तुम्हारे निर्गुण निस्तारे निर्गुण निस्तारे कबने उपमा देओ कबन बड़ाई कबने उपमा देओ कबन बड़ाई नानक खिन खिन बारे नानक खिन खिन बारे सतगुर बचन तुम्हारे सतगुर बचन तुम्हारे निर्गुण निस्तारे निर्गुण निस्तारे सा नी नी दा दा पा पा ममा गा गा रे रे सा सा रे रे ममा पा रे रे ममा पा रे रे ममा सतगुर बचन तुम्हारे सतगुर बचन तुम्हारे निर्गुण निस्तारे निर्गुण निस्तारे निर्गुण निस्ता निर्गुण निस्ता निर्गुण निस्तारे ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਬੱਚਿਆਂ ਨੇ ਸ਼ਬਦ ਗਾਇਨ ਕੀਤਾ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਔਰ ਇਹਨਾਂ ਦੇ ਪੇਰੈਂਟਸ ਦਾ। ਦੂਜੇ ਨੰਬਰ 'ਤੇ ਸਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਗੁਰੂ ਕੇ ਲੰਗਰਾਂ ਦੇ ਵਿੱਚ ਵੀ ਬਹੁਤ ਤਿੰਨੇ ਦਿਨਾਂ ਤੋਂ ਬਹੁਤ ਹੀ ਇਹਨਾਂ ਦੇ ਜੋ ਬੱਚਿਆਂ ਦੇ ਪੇਰੈਂਟਸ ਹੈ ਉਹ ਬੀਬੀਆਂ ਭੈਣਾਂ ਲੰਗਰ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਸਾਰਾ ਲੰਗਰ ਦਾ ਸੰਭਾਲ ਹੋਇਆ ਕੰਮ ਉਹਨਾਂ ਨੇ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹੋਰ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਆਓ ਹੁਣ ਨੈਕਸਟ ਗਰੁੱਪ ਹੈ ਜੀ। ਸ਼ਬਦ ਹੈਗਾ ਉਹਨਾਂ ਦਾ ਜੀ, ਕਰ ਕਿਰਪਾ ਪ੍ਰਭ ਦੀਨ ਦਿਆਲਾ। ਭਾਜੀ ਹਾਰਮੋਨੀਅਮ ਚੱਕਿਓ, ਹਾਰਮੋਨੀਅਮ ਚੱਕ ਦਿਓ। ਹਾਂਜੀ। ਸੋ ਆਓ ਹੁਣ ਸਾਡਾ 2 ਗਰੁੱਪ ਰਹਿ ਗਏ ਜੀ।
ਇਹ ਗਰੁੱਪ ਹੈ ਜੀ ਸੁਖਨੂਰ ਕੌਰ, ਸਿਮਰਪ੍ਰੀਤ ਕੌਰ, ਮਨਕੀਰਤ ਕੌਰ, ਕਰਨਰਾਜ ਸਿੰਘ ਤੇ ਹਰਤੇਜ ਸਿੰਘ। ਆਪ ਜੀ ਇਹਨਾਂ ਬੱਚਿਆਂ ਤੋਂ ਸ਼ਬਦ ਸਰਵਣ ਕਰੋ ਜੀ। ਸ਼ਬਦ ਇਹਨਾਂ ਨੇ ਗਾਉਣਾ ਜੀ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਸੋ ਤੇਰੀ ਓਟ ਪੂਰਨ ਕਿਰਪਾਲਾ। ਰਾਗ ਬੜਹੰਸ, ਤਾਲ 3 ਤਾਲ ਦੇ ਵਿੱਚ। ਸੋ ਕੱਲ੍ਹ ਰੋਜ਼ ਤੋਂ ਜੋ ਕਿ ਸਾਡੀ ਸਰਬੱਤ ਸੰਗਤ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਜੀ ਦੇ ਕੱਲ੍ਹ ਸ਼੍ਰੀ ਅਖੰਡ ਜਾਪ ਪ੍ਰਾਰੰਭ ਹੋਏ ਸਨ। ਸੋ ਕੱਲ੍ਹ ਨੂੰ ਉਹਨਾਂ ਦੇ ਭੋਗ ਪਾਏ ਜਾਣਗੇ। ਸੋ ਸਾਰੇ ਬੱਚਿਆਂ ਨੂੰ ਬੇਨਤੀ ਹੈ, ਸਾਰੇ ਪੇਰੈਂਟਸ ਨੂੰ ਬੇਨਤੀ ਹੈ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਰਬੱਤ ਸੰਗਤਾਂ ਵੱਲੋਂ ਜੋ ਕਿ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਜੋ ਪ੍ਰੋਗਰਾਮ ਹੋ ਰਿਹਾ ਹੈ, ਸੋ ਕੱਲ੍ਹ ਨੂੰ ਜ਼ਰੂਰ ਆਪ ਜੀ ਨੇ ਗੁਰੂ ਘਰ ਆ ਕੇ ਮੀਰੀ ਪੀਰੀ ਦਿਵਸ ਦੇ ਵਿੱਚ ਸਮਰਪਿਤ ਹੋ ਕੇ ਜੋ ਕਿ ਆਪਾਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰਨੀਆਂ ਹਨ। ਸਭ ਨੂੰ ਬੇਨਤੀ ਹੈ ਕਿ ਜ਼ਰੂਰ ਗੁਰਦੁਆਰਾ ਸਾਹਿਬ ਆ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇੱਕ ਹੋਰ ਵੀ ਬੇਨਤੀ ਹੈ ਕਿ ਕੱਲ੍ਹ ਨੂੰ ਜਿਹੜੇ ਬੱਚੇ ਕੱਲ੍ਹ ਨੂੰ ਸਾਨੂੰ 2-3 ਗਰੁੱਪ ਕੀਰਤਨ ਵਾਸਤੇ ਚਾਹੀਦੇ ਹਨ ਜੀ। ਉਹਦੇ ਵਿੱਚ ਸਭ ਤੋਂ ਇੱਕ ਗਰੁੱਪ ਹੈਗਾ ਜੀ ਜਿਨ੍ਹਾਂ ਨੇ ਸ਼ਬਦ ਗਾਇਆ ਜੀ, ਚੇਤ ਗੋਬਿੰਦ ਅਰਾਧੀ ਹੈ। ਉਹ ਕੱਲ੍ਹ ਨੂੰ ਬੱਚੇ 10:30 ਵਜੇ ਗੁਰਦੁਆਰਾ ਸਾਹਿਬ ਪਹੁੰਚ ਜਾਣ। ਤੋ ਇੱਥੇ ਉਹਨਾਂ ਦੀ 10:30 ਵਜੇ ਕੀਰਤਨ ਦੀ ਵਾਰੀ ਹੈ। ਅਤੇ ਇੱਕ ਬੱਚੇ ਜਿਨ੍ਹਾਂ ਨੇ ਅੱਜ ਜਾਪ ਕੀਤਾ, ਸਭ ਤੋਂ ਛੋਟੇ ਬੱਚੇ ਸਿਮਰਨ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਵੀ ਬੇਨਤੀ ਹੈ ਸਭ ਤੋਂ ਪਹਿਲਾਂ ਉਹ 10:30 ਵਜੇ ਵਾਹਿਗੁਰੂ ਦਾ ਜਾਪ ਸਰਵਣ ਕਰਾਉਣਗੇ। ਉਸ ਤੋਂ ਉਪਰੰਤ ਸ਼ਬਦ ਗਾਇਨ ਕੀਤਾ ਜਾਏਗਾ ਜੀ, ਚੇਤ ਗੋਬਿੰਦ ਅਰਾਧੀ ਹੈ। ਸੋ ਇਹ ਬੱਚੇ ਜ਼ਰੂਰ 10:30 ਵਜੇ ਪਹੁੰਚ ਜਾਣ। ਅਤੇ ਇੱਕ ਗਰੁੱਪ ਸਾਡਾ ਜਿਹੜਾ ਹੈਗਾ ਜੀ, ਉਹ ਹੈਗਾ ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਗੁਰਤੇਗ ਸਿੰਘ, ਪ੍ਰਭਵੀਰ ਸਿੰਘ, ਸਾਹਿਬ ਸਿੰਘ, ਨਵਰਾਜ ਸਿੰਘ, ਮਨਵੀਰ ਸਿੰਘ, ਯੁਵਰਾਜ ਸਿੰਘ। ਇਹਨਾਂ ਨੂੰ ਵੀ ਬੇਨਤੀ ਹੈ ਕਿ ਕੱਲ੍ਹ ਨੂੰ 10:30 ਵਜੇ ਜੋ ਕਿ ਆਪਾਂ ਨੂੰ ਸਮਾਂ ਮਿਲਿਆ ਕੁਛ, ਅਤੇ ਉਹਦੇ ਵਿੱਚ ਆਪਾਂ ਇਹ ਤਿੰਨੇ ਗਰੁੱਪ ਕੱਲ੍ਹ ਨੂੰ ਗੁਰੂ ਜਸ ਆਪ ਜੀ ਦੀ ਸੇਵਾ ਵਿੱਚ ਇਹ ਕੀਰਤਨ ਆਪ ਜੀ ਨੂੰ ਸਰਵਣ ਕਰਾਉਣਗੇ। ਇਹਨਾਂ ਤਿੰਨਾਂ ਗਰੁੱਪਾਂ ਨੂੰ ਬੇਨਤੀ ਹੈ ਕਿ ਕੁਛ ਗਰੁੱਪਾਂ ਨੂੰ ਅਸੀਂ ਇਸ ਕਰਕੇ ਨਹੀਂ ਲਿਆ ਸਕੇ ਕਿ ਉਹ ਗਰੁੱਪ ਕੱਲ੍ਹ ਨੂੰ ਉਹਨਾਂ ਦੇ ਵਿੱਚੋਂ ਕਈ ਉਹਨਾਂ ਦੇ ਪਰਿਵਾਰਕ ਰੁਝੇਵੇਂ ਨੇ, ਉਹਨਾਂ ਦੇ ਵਿੱਚ ਕੁਛ ਬੱਚੇ ਆ ਜਿਹੜੇ ਉਹ ਮਿਸਿੰਗ ਹੋਣਗੇ, ਉਹ ਗਰੁੱਪ ਨਹੀਂ ਆ ਸਕਦੇ ਬੱਚੇ ਕੁਛ। ਸੋ ਇਸ ਕਰਕੇ ਤਿੰਨੇ ਗਰੁੱਪ ਇਹ ਪੂਰੇ ਆ। ਸੋ ਇਹਨਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਜ਼ਰੂਰ 10:30 ਵਜੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨ। ਸੋ ਜੋ ਕਿ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਉਹਦੇ ਵਿੱਚ ਆਪ ਜੀ ਹਾਜ਼ਰੀਆਂ ਭਰ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਓ ਪਿਆਰ ਦੇ ਨਾਲ ਆਪਾਂ ਇਹਨਾਂ ਬੱਚਿਆਂ ਤੋਂ ਸ਼ਬਦ ਸਰਵਣ ਕਰੀਏ ਜੀ। ਕਰ ਕਿਰਪਾ ਪ੍ਰਭ ਦੀਨ ਦਿਆਲਾ। ਰਾਗ ਬੜਹੰਸ, ਤਾਲ 3 ਤਾਲ, ਜਿਨ੍ਹਾਂ ਦੇ ਬੱਚੇ ਹਨ ਸੁਖਨੂਰ ਕੌਰ, ਸਿਮਰਪ੍ਰੀਤ ਕੌਰ, ਮਨਕੀਰਤ ਕੌਰ, ਕਰਨਰਾਜ ਸਿੰਘ ਅਤੇ ਹਰਤੇਜ ਸਿੰਘ। ਆਓ ਇਹਨਾਂ ਬੱਚਿਆਂ ਤੋਂ ਆਪਾਂ ਸ਼ਬਦ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਸ਼ਬਦ ਦਾ ਕੀਰਤਨ ਕਰਨ ਲੱਗੇ ਹਾਂ, ਇਹ ਸ਼ਬਦ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 563 ਉੱਪਰ ਅਤੇ ਰਾਗ ਵਡਹੰਸ ਅੰਦਰ ਸੁਭਾਇਮਾਨ ਹੈ। ਇਸ ਸ਼ਬਦ ਵਿੱਚ ਗੁਰੂ ਸਾਹਿਬ ਜੀ ਕੀ ਉਪਦੇਸ਼ ਕਰਦੇ ਹਨ, ਆਓ ਪਿਆਰ ਨਾਲ ਸਰਵਣ ਕਰੀਏ ਜੀ। ਵਡਹੰਸ ਮਹੱਲਾ ਪੰਜਵਾਂ। ਅੰਤਰਜਾਮੀ ਸੋ ਪ੍ਰਭ ਪੂਰਾ, ਦਾਨ ਦੇ ਸਾਧੂ ਕੀ ਧੂਰਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੀ ਓਟ ਪੂਰਨ ਗੋਪਾਲਾ। ਰਹਾਉ। ਉਹ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਸਭ ਦੇ ਦਿਲਾਂ ਦੀ ਜਾਣਨ ਵਾਲਾ ਹੈ ਅਤੇ ਸਭ ਤਰ੍ਹਾਂ ਕਰਕੇ ਪੂਰਾ ਹੈ। ਜਦੋਂ ਪ੍ਰਭੂ ਪਰਮਾਤਮਾ ਮਿਹਰ ਕਰਦੇ ਹਨ ਤਾਂ ਉਹ ਆਪਣੇ ਸੇਵਕਾਂ ਨੂੰ ਆਪਣੇ ਚਰਨਾਂ ਨਾਲ ਜੁੜੇ ਸਾਧੂ ਸੰਤਾਂ ਅਤੇ ਮਹਾਂਪੁਰਸ਼ਾਂ ਦੀ ਸੰਗਤ ਰੂਪੀ ਚਰਨ ਧੂੜ ਬਖਸ਼ਿਸ਼ ਕਰਦੇ ਹਨ। ਆਓ ਰਾਗ ਵਡਹੰਸ ਬਾਰੇ ਸੰਖੇਪ ਜਾਣਕਾਰੀ ਪ੍ਰਾਪਤ ਕਰੀਏ ਜੀ। ਸ਼ਬਦ ਰਤੇ ਵਡਹੰਸ ਹੈ, ਸੱਚ ਨਾਮ ਉਰਤਾਰ। ਸਤ ਸੰਗ ਰਹੇ ਸਦ ਸੱਚ ਰਹਿ ਹੈ, ਸੱਚਾ ਨਾਮ ਪਿਆਰ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਗ ਤਰਤੀਬ ਵਿੱਚ ਰਾਗ ਵਡਹੰਸ ਨੂੰ 8ਵਾਂ ਸਥਾਨ ਪ੍ਰਾਪਤ ਹੈ। ਰਾਗ ਵਡਹੰਸ ਦੀ ਉਤਪਤੀ ਖਮਾਜ ਥਾਟ ਤੋਂ ਹੈ। ਇਹ ਰਾਗ ਦੇਸ਼, ਦਿਲ ਕਾ ਮੋਦ ਅਤੇ ਸਾਰੰਗ ਦਾ ਇੱਕ ਸੁੰਦਰ ਮਿਸ਼ਰਨ ਹੈ। ਰਾਗ ਵਡਹੰਸ ਗੁਰਮਤਿ ਸੰਗੀਤ ਵਿੱਚ ਅੱਜ ਵੀ ਪ੍ਰਚਲਿਤ ਰਾਗਾਂ ਦੀ ਗਣਨਾ ਵਿੱਚ ਨਹੀਂ ਆਉਂਦਾ। ਗੁਰੂ ਕਾਲ ਵਿੱਚ ਇਸ ਰਾਗ ਦਾ ਲੋਕਪ੍ਰਿਯ ਹੋਣ ਦੀ ਸੰਭਾਵਨਾ ਮੰਨਣਯੋਗ ਹੈ। ਆਓ ਪਿਆਰ ਨਾਲ ਸਰਵਣ ਕਰੀਏ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਬੱਚਿਆਂ ਨੇ ਸ਼ਬਦ ਗਾਇਨ ਕੀਤਾ ਜੀ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਜਿਨ੍ਹਾਂ ਦੇ ਵਿੱਚ ਸਨ ਸੁਖਨੂਰ ਕੌਰ, ਸਿਮਰਪ੍ਰੀਤ ਕੌਰ, ਮਨਕੀਰਤ ਕੌਰ, ਕਰਨਰਾਜ ਸਿੰਘ ਅਤੇ ਹਰਤੇਜ ਸਿੰਘ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਬੱਚਿਆਂ ਦਾ, ਸੋ ਇਹਨਾਂ ਦੇ ਪੇਰੈਂਟਸ ਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ। ਆਓ ਹੁਣ ਸਾਡਾ ਨੈਕਸਟ ਲਾਸਟ ਗਰੁੱਪ ਹੈਗਾ ਜੀ, ਜਿਨ੍ਹਾਂ ਵਿੱਚ ਬੱਚੇ ਹਨ ਗੁਰਤੇਗ ਸਿੰਘ, ਪ੍ਰਭਵੀਰ ਸਿੰਘ, ਸਾਹਿਬ ਸਿੰਘ, ਨਵਰਾਜ ਸਿੰਘ, ਮਨਵੀਰ ਸਿੰਘ ਤਬਲੇ 'ਤੇ ਨਾਲ ਯੁਵਰਾਜ ਸਿੰਘ ਤਬਲੇ 'ਤੇ। 2 ਸਿੰਘ ਤਬਲਾ ਵਜਾਉਣਗੇ। ਆਓ ਇਹਨਾਂ ਤੋਂ ਪਿਆਰ ਦੇ ਨਾਲ ਆਪਾਂ ਸ਼ਬਦ ਸਰਵਣ ਕਰੀਏ ਜੀ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਰਾਗ ਵਡਹੰਸ, ਤਾਲ 3 ਤਾਲ। ਇਹਨਾਂ ਬੱਚਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਵੀ ਆਪ ਜੀ ਨੇ ਇੱਥੇ ਹਾਜ਼ਰੀ ਭਰਨੀ ਆ ਅਤੇ 10:30 ਵਜੇ ਤੋਂ ਪਹਿਲਾਂ ਦਰਬਾਰ ਹਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਿਓ। ਸੋ ਆਓ ਅੱਜ ਇਹਨਾਂ ਤੋਂ ਆਪਾਂ ਸ਼ਬਦ ਸਰਵਣ ਕਰੀਏ ਜੀ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਸੋ ਰਾਗ ਵਡਹੰਸ, ਤਾਲ 3 ਤਾਲ ਦੇ ਵਿੱਚ। ਸਰਬੱਤ ਸੰਗਤ ਨੂੰ ਇਹ ਵੀ ਬੇਨਤੀ ਹੈ ਕਿ ਕੱਲ੍ਹ ਨੂੰ ਜੋ ਅਖੰਡ ਪਾਠ ਪ੍ਰਾਰੰਭ ਸਮੂਹ ਸੰਗਤਾਂ ਵੱਲੋਂ ਮੇਰੀ ਪੀਰੀ ਦਿਵਸ ਨੂੰ ਸਮਰਪਿਤ ਆਰੰਭ ਹੋਏ ਸਨ, ਕੱਲ੍ਹ ਨੂੰ ਭੋਗ ਦੇ ਸਲੋਕ ਆਪਾਂ ਸਾਰਿਆਂ ਨੇ ਸਰਵਣ ਕਰਨੇ ਹਨ। ਸੋ ਕੱਲ੍ਹ ਨੂੰ ਆਪ ਜੀ ਸਮੇਂ ਨਾਲ ਸੰਡੇ ਦੇ ਜੋ ਵਿਸ਼ੇਸ਼ ਦੀਵਾਨ ਹਨ ਉਹਨਾਂ ਵਿੱਚ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਓ ਪਿਆਰ ਦੇ ਨਾਲ ਇਹਨਾਂ ਬੱਚਿਆਂ ਤੋਂ ਆਪਾਂ ਸ਼ਬਦ ਸਰਵਣ ਕਰੀਏ ਜੀ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ। ਇਸ ਤੋਂ ਬਾਅਦ ਆਨੰਦ ਸਾਹਿਬ ਦਾ ਜਾਪ ਹੋਏਗਾ। ਸੋ ਤਾਂਤੀ ਸਾਜਾਂ ਵਾਲਿਆਂ ਨੂੰ ਇਹ ਵੀ ਬੇਨਤੀ ਆ ਕਿ ਆਨੰਦ ਸਾਹਿਬ ਦਾ ਜਾਪ ਆਪਾਂ ਸਾਰੇ ਜਣੇ ਰਲ ਮਿਲ ਕਰਕੇ ਕਰਾਂਗੇ। ਸੋ ਬੱਚੇ ਇੱਥੇ ਹੀ ਰਹਿਣ। ਸੋ ਆਓ ਹੁਣ ਇਹਨਾਂ ਤੋਂ ਆਪਾਂ ਸ਼ਬਦ ਸਰਵਣ ਕਰੀਏ ਜੀ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਤਾਲ 3 ਤਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਸ ਸ਼ਬਦ ਦਾ ਕੀਰਤਨ ਕਰਨ ਲੱਗੇ ਹਾਂ, ਇਹ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਹੈ। ਗੁਰੂ ਸਾਹਿਬ ਉਚਾਰਨ ਕਰਦੇ ਹਨ, ਵਡਹੰਸ ਮਹੱਲਾ 5ਵਾਂ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹੋ ਬਲਿਹਾਰੀ ਸਤਿਗੁਰ ਚਰਨਾ। ਅੱਜ ਅਸੀਂ ਇਸ ਸ਼ਬਦ ਨੂੰ ਨਿਰਧਾਰਿਤ ਰਾਗ ਵਡਹੰਸ ਅੰਦਰ ਹੀ ਗਾਇਨ ਕਰਾਂਗੇ। ਗੁਰੂ ਸਾਹਿਬ ਇਸ ਸ਼ਬਦ ਵਿੱਚ ਕੀ ਉਪਦੇਸ਼ ਕਰਦੇ ਹਨ, ਆਓ ਪਿਆਰ ਨਾਲ ਸਰਵਣ ਕਰੀਏ ਜੀ। ਗੁਰੂ ਸਾਹਿਬ ਉਚਾਰਨ ਕਰਦੇ ਹਨ, ਉਹ ਵੇਲਾ ਮੁਬਾਰਕ ਹੈ ਜਿਸ ਵੇਲੇ ਮੈਂ ਆਪਣੇ ਪ੍ਰਭੂ ਜੀ ਦੇ ਦਰਸ਼ਨ ਕਰਦਾ ਹਾਂ। ਮੈਂ ਆਪਣੇ ਸੱਚੇ ਸਤਿਗੁਰਾਂ ਦੇ ਚਰਨਾਂ ਤੋਂ ਕੁਰਬਾਨ ਜਾਂਦਾ ਹਾਂ, ਜਿਨ੍ਹਾਂ ਦੀ ਕਿਰਪਾ ਦਾ ਸਦਕਾ ਪ੍ਰਭੂ ਪਰਮਾਤਮਾ ਦੇ ਦਰਸ਼ਨ ਹੁੰਦੇ ਹਨ। ਆਓ ਪਿਆਰ ਨਾਲ ਰਾਗ ਵਡਹੰਸ ਬਾਰੇ ਜਾਣਕਾਰੀ ਸਰਵਣ ਕਰੀਏ ਜੀ। ਗੁਰਮੁਖ ਸੰਗੀਤ ਪੱਤੀ ਅੰਦਰ ਰਾਗ ਵਡਹੰਸ ਦਾ ਨਿਵਸ ਅਸਥਾਨ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਗ ਤਰਤੀਬ ਅੰਦਰ ਰਾਗ ਵਡਹੰਸ ਦਾ ਅਤੇ ਅੰਦਰ ਉੱਪਰ ਸਪਾਇਮਾਨ ਹੈ। ਸਤਿਗੁਰਾਂ ਨੇ ਰਾਗ ਵਡਹੰਸ ਦੀ ਵਸਤੇ ਲੋਕ ਦੇ ਨਾਂ ਵਸਤੇ ਦੀ ਬੀਤੀ ਜੇ ਕੋਰੀਆਂ ਲਾਉਣੀਆਂ ਤਾਂ ਸਭ ਸੱਚ ਹੁੰਦਾ ਹੈ। ਰਾਗ ਵਡਹੰਸ ਠਾਠ ਮਾਝ। ਇਸ ਰਾਗ ਦਾ ਵਾਦੀ ਸਵਰ ਰਿਸਵ ਰੇ ਹੈ ਅਤੇ ਸੰਪਾਦੀ ਪਾ ਹੈ ਅਤੇ ਇਸ ਰਾਗ ਦਾ ਜਾਤੀ ਸਾਰੰਸ ਪੂਰਨ ਹੈ।
ਰਾਗ ਵਡਹੰਸ ਦਾ ਗਾਉਣ ਦਾ ਸਮਾਂ ਦਿਨ ਦਾ ਤੀਜਾ ਪਹਿਰ ਹੈ। ਅੱਜ ਅਸੀਂ ਸ਼ਾਨ ਅਤੇ ਸ਼ਬਦ ਗਾਇਨ ਵਿੱਚ ਤਾਲ 3 ਤਾਲ ਮਾਤਰਾ 16 ਦੀ ਵਰਤੋਂ ਕਰਾਂਗੇ। ਆਓ ਪਿਆਰ ਨਾਲ ਕੀਰਤਨ ਦਾ ਆਨੰਦ ਮਾਣੀਏ ਜੀ।
ਗੁਰੂ ਰੂਪੀ ਗੁਰੂ ਕੀ ਸਾਜੀ ਨਮਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟ ਕੋਟ ਧੰਨਵਾਦ, ਜਿਨ੍ਹਾਂ ਦੀ ਮਿਹਰ ਸਦਕਾ ਜੋ ਅੱਜ ਦੇ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਚੌਥੇ ਅੰਤਰ ਅਕੈਡਮੀ ਕੀਰਤਨ ਮੁਕਾਬਲੇ ਚੱਲ ਰਹੇ ਹਨ ਅਤੇ ਆਖਰੀ ਜਥਾ ਸੀ। ਸਾਰੇ ਬੱਚੇ ਵਧਾਈ ਦੇ ਪਾਤਰ ਹਨ। ਸਾਰਿਆਂ ਨੇ ਬੜੀ ਚੜ੍ਹਦੀ ਕਲਾ ਨਾਲ ਸੰਗਤਾਂ ਨੂੰ ਕੀਰਤਨ ਸਰਵਣ ਕਰਵਾਏ ਹਨ। ਸਾਰੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ। ਪਿਛਲੇ 4-5 ਸਾਲਾਂ ਤੋਂ ਕਈ ਬੱਚੇ ਕੀਰਤਨ ਸਿੱਖਦੇ ਆ ਤਾਂਤੀ ਸਾਜ਼ਾਂ ਦੇ ਨਾਲ, ਅਤੇ ਕੁਛ ਬੱਚੇ ਨਵੇਂ ਵੀ ਸੀ, ਉਹਨਾਂ 'ਤੇ ਭਾਈ ਸਾਹਿਬ ਉਹਨਾਂ ਨੇ ਬਹੁਤ ਮਿਹਨਤ ਕੀਤੀ ਆ। ਸਾਰੇ ਹੀ ਬੱਚੇ ਵਧਾਈ ਦੇ ਪਾਤਰ ਹਨ। ਸਾਰਿਆਂ ਨੇ ਬਹੁਤ ਸੋਹਣੇ ਕੀਰਤਨ ਸਰਵਣ ਕਰਵਾਏ ਆ। ਉਸ ਤੋਂ ਵੱਡੀ ਵਧਾਈ ਦੇ ਪਾਤਰ ਹਨ ਬੱਚਿਆਂ ਦੇ ਮਾਂ ਪਿਓ, ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਬੱਚਿਆਂ ਨੂੰ ਪ੍ਰੇਰ ਕੇ ਗੁਰੂ ਮਹਾਰਾਜ ਦੇ ਕੀਰਤਨ ਦੀਆਂ ਕਲਾਸਾਂ ਵਿੱਚ ਲੈ ਕੇ ਆਉਂਦੇ ਹਨ। ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਕੋਟ ਕੋਟ ਵਾਰ ਧੰਨਵਾਦ ਆ ਉਸਤਾਦ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ ਅਤੇ ਭੈਣ ਜੀ ਜਸਪ੍ਰੀਤ ਕੌਰ ਦਾ, ਜੋ ਬੜੀ ਮਿਹਨਤ ਕਰਦੇ ਹਨ, ਜਿਨ੍ਹਾਂ ਨੇ ਪਿਛਲੇ 2 ਮਹੀਨਿਆਂ ਤੋਂ ਲਗਾਤਾਰ ਕਲਾਸਾਂ ਲਾ ਕੇ ਬੱਚਿਆਂ ਨੂੰ ਕੀਰਤਨ ਸਿਖਾਇਆ, ਜੋ ਅੱਜ ਬੱਚਿਆਂ ਨੇ ਬਹੁਤ ਹੀ ਸੋਹਣਾ ਸਤਿਗੁਰਾਂ ਦੀ ਬਾਣੀ ਦੇ ਕੀਰਤਨ ਸਰਵਣ ਕਰਵਾਏ। ਸਭ ਤੋਂ ਔਖਾ ਤਾਂ ਵੀ ਕਿਸੇ ਨੂੰ ਵਿੱਦਿਆ ਸਿਖਾਉਣੀ ਆ, ਸਿੱਖਣਾ ਸੌਖਾ, ਉਸ ਤੋਂ ਕਈ ਗੁਣਾ ਔਖਾ ਜੋ ਵਿੱਦਿਆ ਸਿਖਾਉਣੀ। ਸਤਿਗੁਰਾਂ ਦੀ ਬਹੁਤ ਮਿਹਰ ਆ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ ਉਹਨਾਂ ਦੇ, ਭੈਣ ਜੀ ਉਹਨਾਂ ਦੇ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਸੇ ਤਰ੍ਹਾਂ ਹੀ ਬੱਚਿਆਂ ਨੂੰ ਕੀਰਤਨ ਸਿਖਾਉਂਦੇ ਰਹਿਣ। ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਮਾਪਿਆਂ ਵੱਲੋਂ ਅਤੇ ਮੋਡੈਸਟੋ ਸੀਸੀ ਸਾਧ ਸੰਗਤ ਵੱਲੋਂ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ ਉਹਨਾਂ ਦਾ, ਤਾਂ ਭੈਣ ਜੀ ਜਸਪ੍ਰੀਤ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿੰਨੀ ਵੀ ਸਾਧ ਸੰਗਤ ਅੱਜ ਪਹੁੰਚੀ ਆ ਇਹਨਾਂ ਸਮਾਗਮਾਂ ਵਿੱਚ, ਸਾਰਿਆਂ ਨੂੰ ਜੀ ਆਇਆਂ ਨੂੰ ਅਤੇ ਬਹੁਤ ਬਹੁਤ ਧੰਨਵਾਦ। ਸਾਰੇ ਜੱਜ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਸਾਹਿਬ ਦੀ ਮੋਡੈਸਟੋ ਸੀਸ ਦੀ ਮੈਨੇਜਮੈਂਟ ਕਮੇਟੀ ਵੱਲੋਂ ਅਤੇ ਸਾਧ ਸੰਗਤ ਵੱਲੋਂ। ਪੰਜਾਬੀ ਰੇਡੀਓ USA ਦੇ ਭਾਈ ਹਰਜੋਤ ਸਿੰਘ ਖਾਲਸਾ ਜੀ ਅਤੇ ਰਾਜਕਰਨ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਨੂੰ ਵੀ ਜੀ ਆਇਆਂ ਨੂੰ ਅਤੇ ਬਹੁਤ ਬਹੁਤ ਧੰਨਵਾਦ। ਹੁਣ ਇੱਕ ਜ਼ਰੂਰੀ ਬੇਨਤੀ ਆ ਵੀ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਕੱਲ੍ਹ ਤੋਂ ਧੁਰਕੀ ਬਾਣੀ ਆਈ ਅਤੇ ਸਗਲੀ ਚਿੰਤ ਮਿਟਾਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸ੍ਰੀ ਅਖੰਡ ਪਾਠ ਚੱਲ ਰਹੇ ਹਨ, ਅਤੇ ਕੱਲ੍ਹ ਨੂੰ ਜਿਨ੍ਹਾਂ ਦੇ 10 ਵਜੇ ਭੋਗ ਪਾਏ ਜਾਣਗੇ, ਸਮੁੱਚੀ ਸਾਧ ਸੰਗਤ ਦੇ ਪਰਿਵਾਰਾਂ ਸਮੇਤ ਕੱਲ੍ਹ ਨੂੰ ਜ਼ਰੂਰ ਪਹੁੰਚ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਹੁਣ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ ਅਤੇ ਸਾਰੇ ਹੀ ਬੱਚੇ ਆਨੰਦ ਸਾਹਿਬ ਜੀ ਦੇ ਪਾਠ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਕੋਟਾਨ ਕੋਟ ਸ਼ੁਕਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਦਾ ਸਦਕਾ ਇਹ ਸਾਰਾ ਜੋ ਵੀ ਮਹਾਰਾਜ ਨੇ ਸਾਨੂੰ ਸੇਵਾ ਬਖਸ਼ੀ, ਸਾਡੀ ਸਾਰੀ ਟੀਮ ਨੂੰ। ਸੋ ਉਸ ਤੋਂ ਉਪਰੰਤ ਸਾਡੇ ਬੱਚਿਆਂ ਦਾ, ਕਿਉਂਕਿ ਟੀਚਰਾਂ ਦਾ ਅਤੇ ਪੇਰੈਂਟਸ ਦਾ ਜਿਹੜਾ ਜ਼ੋਰ ਹੁੰਦਾ ਅਤੇ ਲੈ ਦੇ ਕੇ ਉਹ ਬੱਚਿਆਂ 'ਤੇ ਜ਼ਿਆਦਾ ਫੋਕਸ ਹੁੰਦਾ, ਕਿਉਂਕਿ ਬੱਚਿਆਂ 'ਤੇ ਜ਼ਿਆਦਾ ਪ੍ਰੈਸ਼ਰ ਹੁੰਦਾ। ਬੱਚਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਬੱਚਿਆਂ ਨੂੰ ਬੋਲ ਕੋਲ ਵੀ ਸਹਾਰਨੇ ਪੈਂਦੇ ਆ, ਨਾਲ ਨਾਲ ਬੱਚਿਆਂ ਨੂੰ ਪ੍ਰੈਕਟਿਸ ਵੀ ਕਰਨੀ ਪੈਂਦੀ ਹੈ। ਸੋ ਇਸ ਕਰਕੇ ਬਹੁਤ ਬਹੁਤ ਧੰਨਵਾਦ ਬੱਚਿਆਂ ਦਾ, ਬਹੁਤ ਪ੍ਰੈਕਟਿਸ ਕੀਤੀ 2 ਮਹੀਨੇ ਲਗਾਤਾਰ। ਪੇਰੈਂਟਸ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਲਗਾਤਾਰ ਬੱਚਿਆਂ ਨੂੰ, ਕਿਉਂਕਿ ਬੱਚਿਆਂ ਦੇ 2 ਗੇੜੇ ਲੱਗਦੇ ਆ, ਪੇਰੈਂਟਸ ਦੇ 4 ਲੱਗ ਜਾਂਦੇ ਆ। ਸੋ ਇਸ ਕਰਕੇ ਬੱਚਿਆਂ ਦਾ, ਪੇਰੈਂਟਸ ਦਾ, ਸਾਡੀ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਸਾਨੂੰ ਮਾਹੌਲ ਕ੍ਰੀਏਟ ਕਰਕੇ ਦਿੱਤਾ। ਕਿਉਂਕਿ ਜੇ ਪ੍ਰਬੰਧਕ ਕਮੇਟੀ, ਜੋ ਪ੍ਰਬੰਧਕ ਸਾਹਿਬਾਨ ਸਾਡਾ ਸਹਿਯੋਗ ਨਾ ਕਰਨ, ਫਿਰ ਉਹ ਗੱਲ ਨਹੀਂ ਬਣਦੀ। ਸੋ ਸੰਗਤ ਵੱਲੋਂ ਵੀ ਬਹੁਤ ਜ਼ਿਆਦਾ ਸਹਿਯੋਗ ਹੈ, ਸਾਡੀ ਪ੍ਰਬੰਧਕ ਸਾਹਿਬਾਨ ਵੱਲੋਂ ਵੀ ਕਿਸੇ ਗੱਲ ਦੀ ਕੋਈ ਮਤਲਬ ਕਿ ਸਾਨੂੰ ਦਿੱਕਤ ਨਹੀਂ ਆਉਣ ਦਿੱਤੀ ਜਾਂਦੀ। ਸੋ ਸਾਡੀਆਂ ਬੀਬੀਆਂ ਭੈਣਾਂ ਦਾ ਵੀ, ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਲੰਗਰ ਸਾਹਿਬ ਵੀ 3 ਦਿਨ ਬਹੁਤ ਵਧੀਆ ਤਰੀਕੇ ਨਾਲ ਸੰਭਾਲਿਆ, ਅਤੇ ਸਾਰੀ ਸੇਵਾ ਜਿਹੜੀ ਹੋਈ ਹੈ ਉਹ ਸਾਰੀ ਸੰਗਤ ਵੱਲੋਂ ਹੋਈ ਹੈ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਆਓ ਹੁਣ ਅਸੀਂ ਆਨੰਦ ਸਾਹਿਬ ਦਾ ਜਾਪ ਕਰਕੇ ਸਮਾਪਤੀ ਕਰਾਂਗੇ। ਸੋ ਬੱਚਿਆਂ ਨੂੰ ਇੱਕ ਗੱਲ ਇਹੀ ਬੇਨਤੀ ਹੈ ਕਿ ਕਲਾਸਾਂ ਦੇ ਵਿੱਚ ਕਈ ਬੱਚੇ ਕੰਪੀਟੀਸ਼ਨ ਤੋਂ ਬਾਅਦ 6-6 ਮਹੀਨੇ ਨਹੀਂ ਆਉਂਦੇ। ਸੋ ਉਹਨਾਂ ਨੂੰ ਬੇਨਤੀ ਹੈ ਕਿ ਸਿਰਫ 40-50 ਕਲਾਸਾਂ ਸਾਲ ਦੀਆਂ ਹੁੰਦੀਆਂ, ਸੋ ਉਹਦੇ ਵਿੱਚੋਂ ਕੰਟੀਨਿਊ ਰੱਖਿਆ ਕਰੋ। ਸੋ ਜਿਹਦੇ ਨਾਲ ਅਸੀਂ ਹੋਰ ਵੀ ਵਧੀਆ ਕਰ ਸਕਦੇ ਹਾਂ। ਜਿੰਨਾ ਅਸੀਂ ਵਧੀਆ ਕਰ ਸਕਦੇ ਹਾਂ, ਹੋਰ ਵੀ ਵਧੀਆ ਹੋ ਸਕਦਾ। ਪਰ ਹੁਣ ਵੀ ਬਹੁਤ ਸੋਹਣਾ ਕੀਤਾ, ਪਰ
2 ਮਹੀਨਿਆਂ 'ਚ ਫਿਰ ਜ਼ੋਰ ਬਹੁਤ ਜ਼ਿਆਦਾ ਬੱਚਿਆਂ ਦਾ ਵੀ ਲੱਗਦਾ। ਸੋ ਜੋ ਸਾਲ ਦੇ ਵਿੱਚ ਗੱਲ ਬਣਨੀ ਆ ਉਹ 2 ਮਹੀਨਿਆਂ 'ਚ ਉਹ ਗੱਲ ਨਹੀਂ ਬਣਦੀ। ਸੋ ਬੱਚਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਕੰਟੀਨਿਊ ਰਿਹਾ ਕਰੋ। ਸੋ ਜਿਹਦੇ ਨਾਲ ਅਸੀਂ ਹੋਰ ਵਧੀਆ ਤਰੀਕੇ ਨਾਲ ਇਹ ਵਿਰਾਸਤ ਹੈ ਸਾਡੀ, ਜੋ ਅਸੀਂ ਸਾਡੇ ਕੋਲੋਂ ਆਈ ਹੈ, ਅਸੀਂ ਡਿਲੀਵਰ ਕਰਨੀ ਹੈ ਅੱਗੇ। ਜੇ ਡਿਲੀਵਰ ਕਰਨ ਵਾਸਤੇ ਇਹ ਇੱਦਾਂ ਤਾਂ ਹੈ ਨਹੀਂ ਵੀ ਚਲੋ ਜੀ ਤੁਹਾਨੂੰ ਗੱਦੀ ਦੇਤੀ ਤੂੰ ਸੰਭਾਲ ਲੈ। ਇਹਦੇ ਵਾਸਤੇ ਤਪੱਸਿਆ ਕਰਨੀ ਪੈਣੀ ਆ। ਤਪੱਸਿਆ ਕਰਕੇ ਹੀ ਜਿਹੜੇ ਅਸੀਂ ਤਾਂ ਡਿਲੀਵਰ ਕਰ ਰਹੇ ਹਾਂ, ਲੇਕਿਨ ਅੱਗੇ ਸਾਹਮਣ ਵਾਲੇ ਵੀ ਉਹ ਮਜ਼ਬੂਤ ਬੰਦੇ ਚਾਹੀਦੇ ਆ। ਸੋ ਜੇ ਉਹ ਤਪੱਸਿਆ ਮਿਹਨਤ ਪ੍ਰੈਕਟਿਸ ਨਹੀਂ ਕਰਨਗੇ, ਫਿਰ ਇਹ ਵਿੱਦਿਆ ਜਿਹੜੀ ਇਹ ਵਿਰਾਸਤ ਇਹ ਨਹੀਂ ਸੰਭਾਲ ਸਕਣਗੇ। ਸੋ ਇਹਦੇ ਵਾਸਤੇ ਵੀ ਮਿਹਨਤ ਕਰਨੀ ਪਊਗੀ। ਜੋ ਜਿਹੜੀ ਸਾਡੀ ਵਿੱਦਿਆ ਹੈ, ਸਾਡੇ ਗੁਰੂਆਂ ਤੋਂ ਇੰਨੇ ਔਖੇ ਸਮੇਂ ਵਿੱਚੋਂ ਲੰਘ ਕੇ, ਉਸ ਸਮੇਂ ਦੇ ਵਿੱਚੋਂ ਜਦੋਂ 100-100 ਸਾਲ ਸਿੰਘ ਜੰਗਲਾਂ 'ਚ ਰਹਿੰਦੇ ਸੀ, ਉਦੋਂ ਵੀ ਸਿੰਘਾਂ ਨੇ ਸੰਭਾਲ ਕੇ ਰੱਖੀ। ਅਤੇ ਇੰਨੀ ਸਟਰਗਲ ਕਰਨ ਤੋਂ ਬਾਅਦ ਇਹ ਵਿੱਦਿਆ ਸਾਡੇ ਕੋਲ ਇੰਨੀ ਸੇਫ ਤਰੀਕੇ ਨਾਲ ਪਹੁੰਚੀ ਹੈ। ਹੁਣ ਅਸੀਂ ਪ੍ਰੈਕਟਿਸ ਕਰ ਰਹੇ ਹਾਂ, AC ਲੱਗੇ ਨੇ, ਪੱਖਾ ਲੱਗਿਆ, ਲੰਗਰ ਪਾਣੀ ਦੀ ਸਾਨੂੰ ਦਿੱਕਤ ਨਹੀਂ। ਉਹ ਸਿੰਘ ਸੀ ਜਿਨ੍ਹਾਂ ਨੂੰ ਕੋਈ ਖਾਣ ਦਾ ਪ੍ਰਬੰਧ ਨਹੀਂ, ਬੈਠਣ ਦਾ ਪ੍ਰਬੰਧ ਨਹੀਂ, ਅਤੇ ਉੱਤੋਂ ਉਹਨੂੰ 24 ਘੰਟੇ ਡਰ ਹੀ ਸੀਗਾ ਵੀ ਕਿਹੜੇ ਵੇਲੇ ਕਿੱਧਰੋਂ ਕਿਹੜੇ ਵੇਲੇ ਫੌਜ ਚੜ੍ਹ ਕੇ ਆ ਜਾਣੀ ਹੈ। ਸੋ ਆਪਾਂ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਆਪਾਂ ਵਧੀਆ ਸੇਫ ਤਰੀਕੇ ਨਾਲ ਇਹ ਵਿੱਦਿਆ ਸਿੱਖ ਸਕਦੇ ਹਾਂ। ਸੋ ਸਾਰੇ ਪੇਰੈਂਟਸ ਨੂੰ ਬੇਨਤੀ ਹੈ, ਇਹ ਵਿਰਾਸਤ ਹੈ, ਇਹਨੂੰ ਆਪਾਂ ਅੱਗੇ ਲੈ ਕੇ ਜਾਣਾ। ਸੋ ਇਸ ਕਰਕੇ ਸਾਡੀਆਂ ਬੀਬੀਆਂ ਭੈਣਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੀ ਹਿੰਮਤ ਕਰਕੇ ਬੜੇ ਕੀਮਤੀ ਟਾਈਮ ਦੇ ਵਿੱਚੋਂ 8-8 10-10 ਘੰਟੇ ਕੰਮ ਵੀ ਕਰਦੀਆਂ ਨਾਲ। ਸੋ ਨਾਲ ਇਹ ਸ਼ਬਦ ਕੀਰਤਨ ਵੀ ਸਿੱਖਿਆ ਉਹਨਾਂ ਨੇ। ਸੋ ਇਹ ਵੀ ਬਹੁਤ ਬਹੁਤ ਧੰਨਵਾਦ। ਆਓ ਹੁਣ ਸਾਰੇ ਜਣੇ ਰਲ ਮਿਲ ਕਰਕੇ, ਬਾਕੀ ਸੇਵਾ ਨਿਭਾਉਂਦਿਆਂ ਤੋਂ ਬਹੁਤ ਸਾਰੀਆਂ ਗਲਤੀਆਂ ਵੀ ਹੋ ਜਾਂਦੀਆਂ ਨੇ, ਇਸ ਕਰਕੇ ਅਸੀਂ ਸਾਰੇ ਪ੍ਰਬੰਧਕ ਸਾਹਿਬਾਨ, ਸਾਰੀ ਟੀਮ, ਅਸੀਂ ਸਾਰੇ ਉਹਦੇ ਗਲਤੀ ਅਸੀਂ ਜੋ ਵੀ ਖਿਮਾ ਦੇ ਜਾਚਕਾਂ, ਕਈ ਵਾਰੀ ਕੋਈ ਵੀ ਗੱਲ ਹੋ ਜਾਂਦੀ ਹੈ ਨਾ ਜੀ। ਸੋ ਆਓ ਹੁਣ ਪਿਆਰ ਦੇ ਨਾਲ ਆਪਾਂ ਆਨੰਦ ਸਾਹਿਬ ਦੇ ਜਾਪ ਨਾਲ ਜੁੜੀਏ। ਉਪਰੰਤ ਆਪਾਂ ਅਰਦਾਸ ਬੇਨਤੀ ਕਰਾਂਗੇ। ਉਪਰੰਤ ਜੱਜ ਸਾਹਿਬਾਨ ਆਪਦਾ ਰਿਜ਼ਲਟ ਤਿਆਰ ਕਰਨ ਵਾਸਤੇ ਗਏ ਨੇ, ਉਹਨਾਂ ਨੇ ਰਿਜ਼ਲਟ ਤਿਆਰ ਕਰ ਦੇਣਾ। ਸੋ ਉਸ ਤੋਂ ਬਾਅਦ ਜੋ ਮਾਨ ਸਨਮਾਨ ਹੋਏਗਾ, ਉਸ ਤੋਂ ਬਾਅਦ ਲੰਗਰ ਵੀ ਪ੍ਰਬੰਧ ਤਿਆਰ ਕੀ। ਸਾਰੇ ਬੱਚਿਆਂ ਨੂੰ ਬੇਨਤੀ ਹੈ ਲੰਗਰ ਪਾਣੀ ਛਕ ਕੇ ਜਾਣ ਦੀ ਕਿਰਪਾਲਤਾ ਕਰਨ। ਕੱਲ੍ਹ ਨੂੰ ਵੀ ਬੱਚਿਆਂ ਨੂੰ ਬੇਨਤੀ ਹੈ, ਸੰਗਤ ਨੂੰ ਵੀ ਬੇਨਤੀ ਹੈ, ਜਿਨ੍ਹਾਂ ਬੱਚਿਆਂ ਦੇ ਅਸੀਂ ਨਾਂ ਲਏ ਨੇ ਜਿਹੜੇ ਗਰੁੱਪਾਂ ਦੇ, GK ਦਾਤੇ ਪ੍ਰੀਤਮ ਪਰਮ ਮੇਰੇ, ਇੱਕ ਗਰੁੱਪ ਹੋਰ ਛੋਟਾ, ਅਤੇ ਇੱਕ ਵਾਹਿਗੁਰੂ ਜਾਪ ਜਿਨ੍ਹਾਂ ਨੇ ਬੱਚਿਆਂ ਨੇ ਕਰਾਉਣਾ, ਉਹ ਕੱਲ੍ਹ ਨੂੰ ਤਿੰਨੇ ਗਰੁੱਪ 10:30 ਤੋਂ ਪਹਿਲਾਂ ਦਰਬਾਰ ਹਾਲ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਉਹਨਾਂ ਦੀ ਹਾਜ਼ਰੀ ਹੈ। ਬਾਕੀ ਜਿੰਨੇ ਗਰੁੱਪ ਨੇ ਅਸੀਂ ਹੌਲੀ ਹੌਲੀ ਸਾਰਿਆਂ ਨੂੰ ਵਾਰੀ ਨਾਲ ਅਸੀਂ ਹਰ ਸੰਡੇ ਲੈ ਕੇ ਆਵਾਂਗੇ। ਜਿੰਨਾ ਕਿ ਕੱਲ੍ਹ ਸਾਨੂੰ ਟਾਈਮ ਮਿਲਿਆ ਉਹਦੇ ਮੁਤਾਬਕ ਇਹ 3 ਗਰੁੱਪ ਕੱਲ੍ਹ ਨੂੰ ਹਾਜ਼ਰੀ ਭਰਨਗੇ। ਆਓ ਸਾਰੇ ਜਣੇ ਰਲ ਮਿਲ ਕਰਕੇ ਆਨੰਦ ਸਾਹਿਬ ਦੇ ਜਾਪ ਨਾਲ ਜੁੜੀਏ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣਿਆ, ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰਤਾ ਤੇਰਾ ਸਭ ਕਿਛ ਹੈ, ਜਿਸ ਦੇ ਸੋ ਪਾਵੇ ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਇਆ ਕਰ ਸਾਂ
ਮਨ ਆਏ ਵਸਿਆ, ਜਿਨ ਇੱਛਾ ਸਭ ਬੁਝਾਇਆ। ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਤਰੋ ਪੈ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰਤਾ ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰ। ਤੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤੈ ਸੁਖ ਤਿਤ ਕਰ ਅਨਹਦ ਬਾਜੇ। ਅਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਬਿਸੂਰੇ, ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ, ਸਰਸੇ ਪੂਰੇ ਗੁਰ ਤੇ ਜਾਨ। ਸੁਣਤੇ ਪੁਨੀਤ ਕਹਤੇ, ਪਵਿੱਤ ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਸਲੋਕ ਪਵਨ ਗੁਰੂ ਪਾਣੀ। ਪਿਤਾ ਮਾਤਾ ਤਰਤ ਮਹਾ, ਦਿਵਸ ਰਾਤ ਦੁਇ ਦਾਈ। ਗਾਇਆ ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ। ਵਾਚੈ ਧਰਮ ਅਧੂਰ, ਕਰਮੀ ਆਪੋ ਆਪਣੀ। ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ। ਗਏ ਮੁਸ਼ਕਤ ਕਾਲ, ਨਾਨਕ ਤੇ ਮੁਖ ਉਜਲੇ। ਕੀਤੀ ਛੁਟੀ ਨਾਲ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ ਜੀਓ। ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਪਗ। ਸਗਲ ਸਮਗਰੀ ਤੁਮਰੇ ਸੂਤਰ ਧਾਰੀ। ਤੁਮ ਤੇ ਹੋਏ ਸੋ ਆਗਿਆ, ਤੁਮਰੀ ਗਤ ਮਿਤ ਤੁਮੀ ਜਾਨੀ। ਨਾਨਕ ਦਾਸ ਸਦਾ ਕੁਰਬਾਨੀ, ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਕਹੋ ਨਾਨਕ, ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕ ਓਂਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ। ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਤੇ ਆਈਏ ਜਿਹ ਡਿਠੇ, ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ, ਘਰ ਨੂਣ ਦੀ ਆਵੇ ਧਾਏ। ਸਭ ਥਾਈ ਹੋਏ ਸਹਿ ਦਸਵੇਂ ਪਾਤਸ਼ਾਹ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਦਸਮੇਸ਼ ਪਿਤਾ। ਸਭ ਥਾਈ ਹੋਏ ਸਹਾਇ, ਦਸਾਂ ਪਾਤਸ਼ਾਹੀ ਜਾਗਦੀ ਜੋਤ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ। ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਨਡਿਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਨ ਬੰਨ ਕਟਾਏ, ਖੋਪਰੀਆਂ ਲੋਹਾਈਆਂ, ਚਰਖੜੀਆਂ ਚੜ੍ਹੇ,
ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਹਾਂ ਪਿਆਰਿਆਂ ਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਪ੍ਰਿਥਮਹਿ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਹਿਤ ਦੇਗ ਤੇਗ ਫਤਿਹ ਬਿਰਧ ਕੀ ਪੈਜ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਪਵਿੱਤਰ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਦ ਦਾ ਰਾਖਾ ਆ ਵਾਹਿਗੁਰੂ। ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰੂ ਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਦਸਮੇਸ਼ ਪਿਤਾ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਓ। ਆਪ ਜੀਆਂ ਕੇ ਹਾਜ਼ੂਰ ਅਰਦਾਸ ਬੇਨਤੀ। ਆਪ ਜੀਆਂ ਨੇ ਮਹਾਨ ਕਿਰਪਾ ਕੀਤੀ ਮੇਰੀ ਪੀਰੀ ਦੇ ਮਾਲਕੋ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਓ। ਮੇਰੀ ਪੀਰੀ ਦਿਵਸ ਨੂੰ ਸਮਰਪਿਤ ਚੌਥਾ ਗੁਰਮਤ ਸੰਗੀਤ ਸਮਾਗਮ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਆਰੰਭ ਕੀਤਾ ਸੀ। ਆਪ ਜੀ ਦੀ ਆਸ਼ੀਸ਼ ਦਾ ਸਦਕਾ ਸੰਪੂਰਨ ਹੋਇਆ ਹੈ। ਆਪ ਜੀਆਂ ਨੇ ਮਹਾਨ ਕਿਰਪਾ ਕੀਤੀ ਤਾਰ ਪਿਤਾ ਜੀ। ਆਪ ਕੀ ਹਜ਼ੂਰ ਆਪ ਜੀ ਦੇ ਬੱਚਿਆਂ ਨੇ, ਬੱਚੀਆਂ ਨੇ, ਗੁਰਮੁਖਾਂ ਨੇ ਕੀਰਤਨ ਦੀਆਂ ਹਾਜ਼ਰੀਆਂ ਭਰੀਆਂ। ਸੱਚੇ ਪਾਤਸ਼ਾਹ ਜੀਓ ਕਿਰਪਾ ਕਰਨੀ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਬੱਚਿਆਂ ਦੇ ਸੀਸ ਤੇ ਮੇਰਾ ਭਰਿਆ ਹੱਥ ਰੱਖਣਾ ਆਪਣੇ ਦਰੋਂ ਕਰੋ। ਸਿੱਖੀ ਸਿਦਕ ਭਰੋਸਾ ਨਾਮ ਸੇਵਾ ਸਿਮਰਨ ਨਿਤ ਨੇਮ ਦੀਆਂ ਦਾਤਾਂ ਤੇ ਕੀਰਤਨ ਵਿੱਚ ਹੋਰ ਵਾਧੇ ਕਰਨੇ। ਗੁਰੂ ਗਰੀਬ ਨਵਾਜ ਮੇਰਾ ਕਰਨੀਆਂ ਇਸੇ ਤਰ੍ਹਾਂ ਹੀ ਇਹ ਬੱਚੇ ਦਤਾਰ ਪਿਤਾ ਜੀ ਆਪ ਜੀ ਦੇ ਦਰ ਤੇ ਆਪ ਜੀ ਦੇ ਬਖਸ਼ੇ ਹੋਏ ਘਰਾਂ ਪਰਿਵਾਰਾਂ ਵਿੱਚ ਆਪ ਜੀ ਦੀ ਕੀਰਤੀ, ਆਪ ਜੀ ਦੀ ਕੀਰਤਨ ਰੂਪ ਵਿੱਚ ਸदैव ਹੀ ਸਵਾਸ ਸਵਾਸ ਭਗਤੀ ਕਰਦੇ ਰਹਿਣ ਤੇ ਹੋਰਨਾਂ ਨੂੰ ਇਸ ਕੀਰਤਨ ਭਗਤੀ ਨਾਲ ਜੋੜਦੇ ਰਹਿਣ। ਕਿਰਪਾ ਕਰਨੀ ਸਤਿਗੁਰੂ ਜੀਓ। ਸਾਰੀ ਹੀ ਸੰਗਤ ਦੇ ਸੀਸ ਤੇ ਮੇਰਾ ਭਰਿਆ ਹੱਥ ਰੱਖਣਾ। ਇਸ ਗੁਰਮਤਿ ਸਮਾਗਮ ਸਰਬੱਤ ਸਾਧ ਸੰਗਤ ਜੀ ਵੱਲੋਂ ਰੱਖੇ ਗਏ ਸਨ। ਕਿਰਪਾ ਕਰਨੀ ਸਾਰੀ ਹੀ ਸੰਗਤ ਦੀ ਕੀਤੀ ਹੋਈ ਸੇਵਾ ਘਾਲ ਥਾਂ ਪਾਣੀ ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜ ਕੇ ਰੱਖਣਾ। ਗੁਰੂ ਗਰੀਬ ਨਵਾਜ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ, ਬੇਟੀ ਜਸਪ੍ਰੀਤ ਕੌਰ ਦੇ ਸੀਸ ਤੇ ਮੇਰਾ ਭਰਿਆ ਹੱਥ ਰੱਖਣਾ। ਹੋਰ ਆਪ ਜੀ ਦੇ ਖਜ਼ਾਨਿਆਂ ਵਿੱਚੋਂ ਕੀਰਤਨ ਦੀ ਭਗਤੀ ਦਾਤ ਬਖਸ਼ਣੀ ਤਾਂ ਕਿ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਆਪ ਜੀ ਦੇ ਦਰ ਤੋਂ ਇਹ ਨਾਮ ਦੀਆਂ ਕੀਰਤਨ ਦੀਆਂ ਸੁਗੰਧੀਆਂ ਵੰਡਦੇ ਰਹਿਣ। ਸੱਚੇ ਪਾਤਸ਼ਾਹ ਜੀਓ ਕਿਰਪਾ ਕਰਨੀ। ਆਪਣੇ ਦਰਬਾਰ ਦੀ, ਆਪਣੇ ਪੰਥ ਦੀ ਸਭ ਤਰ੍ਹਾਂ ਕਰਕੇ ਚੜ੍ਹਦੀ ਕਲਾ ਚੜ੍ਹਦੀ ਕਲਾ ਚੜ੍ਹਦੀ ਕਲਾ ਕਰਨੀ। ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਲਾਗ ਤੇ ਦੀਵਾਨ ਰਹੇ। ਪੰਥ ਮਹਾਰਾਜ ਕੇ ਗਾਵਤੇ ਸੁਜਾਨ ਰਹੇ। ਪੰਥ ਮਹਾਰਾਜ ਕੇ ਸੱਚੇ ਪਾਤਸ਼ਾਹ ਜੀਓ ਇਸੇ ਤਰ੍ਹਾਂ ਹੀ ਖੁਸ਼ੀਆਂ ਖੇੜੇ ਬਖਸ਼ਨੇ। ਆਪ ਜੀ ਕੇ ਹਜ਼ੂਰ ਸਰਬੱਤ ਸੰਗਤਾਂ ਵੱਲੋਂ ਕੜਾ ਪ੍ਰਸ਼ਾਦੀ ਦੇਗ ਸੱਜ ਕੇ ਹਾਜ਼ਰ ਹੈ ਜੀ। ਆਪ ਜੀਆਂ ਨੂੰ ਪ੍ਰਵਾਨ ਹੋਵੇ।
ਪ੍ਰਵਾਨ ਹੋਇਆ ਸਿੱਧ ਪ੍ਰਸਾਦ ਸੰਗਤ ਸਕੇ, ਜੋ ਜੀ ਸਕੇ ਆਪ ਜੀ ਕਾ ਪਵਿੱਤਰ ਨਾਮ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜਪੇ। ਕਿਰਪਾ ਕਰੋ ਆਈਆਂ ਸੰਗਤਾਂ ਨੂੰ ਹੁਕਮਨਾਮਾ ਆਸੀਸ ਬਖਸ਼ ਕੇ ਨਿਹਾਲ ਕਰੋ। ਹੁਕਮਨਾਮੇ ਤੇ ਚੱਲਣ ਦੀ ਸੋ ਮਤ ਬਖਸ਼ੋ ਜੀ। ਇਸ ਵੇਲੇ ਕੀ ਅਰਦਾਸ ਆਪ ਜੀ ਕੇ ਪਵਿੱਤਰ ਚਰਨ ਕਮਲਾਂ ਪਾਸ ਸਿੱਖ ਸੰਗਤਾਂ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ ਜੀ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾਇਆ ਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲਵੋ ਚਾਹੈ। ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ। ਖੁਆਰ ਹੋਏ ਸਾ ਮਲੇਂਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਮ ਦੇ, ਗੁਰ ਪਾਰ ਉਤਾਰਨ। ਖੰਡਾ ਜਾਂ ਕੈ ਹਾਥ ਮੈਂ, ਕਲਗੀ ਸੋ ਹੈ। ਸੋ ਹਮਰੀ ਰਛਿਆ ਕਰੇ, ਗੁਰ ਕਲਗੀ ਧਾਰ। ਸੋ ਹਮਰੀ ਰਛਿਆ ਕਰੇ, ਗੁਰ ਕਲਗੀ ਧਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਜੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਨਿਰਜੁਰ ਨਿਰੂਪ ਹੋ ਕੇ ਸੁੰਦਰ ਸਰੂਪ ਹੋ ਕੇ, ਭੂਪਨ ਕੇ ਭੂਪ ਹੋ ਕੇ, ਦਾਤਾ ਮਹਾਦਾਨ ਹੋ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਿਵਈਆ। ਰੋਗ ਸੋਗ ਕੇ ਮਿਟਈਆ, ਕਿਦੋਂ ਮਾਨੀ ਮਹਾਮਾਨ ਹੋ। ਵਿਦਿਆ ਕੇ ਵਿਚਾਰ ਹੋ ਕੇ, ਅਦਵੈ ਅਵਤਾਰ ਹੋ। ਸੁਧਤਾ ਕੀ ਸੂਰਤ ਹੋ ਕੇ, ਸਿੱਧਤਾ ਕੀ ਸ਼ਾਨ ਹੋ। ਸੁਧਤਾ ਕੀ ਸੂਰਤ ਹੋ ਕੇ, ਸੁਧਤਾ ਕੀ ਸ਼ਾਨ ਹੋ। जुबन के जाल हो के, काल हो के काल हो के। शत्रन के सूल हो के, मित्रन के परान हो। गुरप्रसादी विद्या विचार, पढ़ पढ़ पावै मान। आपा मदे आप परगासिया, पाया अमृत नाम। करता तू मेरा जजमान, एक दखना हो तै पै मांगो। दे अपना नाम
ਸੋ ਕਉ ਟਲ ਗੁਰ ਸੇਵੀਐ, ਨਿਸ ਸਹਿਜ ਸੁਭਾਇ। ਦਰਸ਼ਨ ਪਰਸੇਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੇਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨ ਸੋਇਆ। ਮਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਦਾਤਾ ਪਾਇ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨ ਸੋਇਆ। ਮਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਦਾਤਾ ਪਾਇ। ਅਬ ਮੋਇ ਰਾਮ ਜਸੋ ਮਨ ਗਾਇਓ, ਭਇਓ ਪਰਗਾਸ ਸਦਾ ਸੁਖ ਮਨ ਮੈਂ। ਸਤਿਗੁਰ ਪੂਰਾ ਪਾਇਓ ਰਹਾਉ। ਗੁਣ ਨਿਧਾਨ ਰਿਦ ਭੀਤਰ ਵਸਿਆ, ਤਾ ਦੁਖ ਭਰਮ ਭਉ ਭਾਗਾ। ਭਈ ਪ੍ਰਾਪਤ ਵਸਤ ਅਗੋਚਰ, ਰਾਮ ਨਾਮ ਰੰਗ ਲਾਗਾ। ਚਿੰਤ ਅਚਿੰਤਾ ਸੋਚ ਅਸੋਚਾ, ਸੋਗ ਲੋਭ ਮੋਹ ਥਾਕਾ। ਹਉਮੈ ਰੋਗ ਮਿਟੇ ਕਿਰਪਾ ਤੇ, ਜਮ ਤੇ ਭਏ ਬਿਬਾਕਾ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਕਹੋ ਨਾਨਕ ਜਿਨ ਜਮ ਤੇ ਕਾਢੇ, ਤਿਸ ਗੁਰ ਕੈ ਕੁਰਬਾਣੀ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਕਹੋ ਨਾਨਕ ਜਿਨ ਜਮ ਤੇ ਕਾਢੇ, ਤਿਸ ਗੁਰ ਕੈ ਕੁਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਮਿਹਰਾਮਤ ਹੋਈ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਛਤਰ ਛਾਇਆ ਹੇਠ ਚੌਥਾ ਅੰਤਰ ਅਕੈਡਮੀ ਗੁਰਮਤਿ ਸੰਗੀਤ ਪ੍ਰਤੀਯੋਗਤਾ, ਜੋ ਕਿ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਸਮਾਗਮ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਮਿਹਰਾਮਤ ਸਦਕਾ ਸੰਪੰਨ ਹੋਏ ਹਨ। ਸਤਿਗੁਰਾਂ ਦਾ ਕੋਟਾਨ ਕੋਟ ਸ਼ੁਕਰਾਨਾ ਹੈ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਦੁਆਰਾ ਇਹ ਸਾਰੇ ਸਮਾਗਮਾਂ ਦੀ ਬੜੀ ਚੜ੍ਹਦੀ ਕਲਾ ਦੇ ਨਾਲ ਸੰਪੰਨਤਾ ਹੋਈ ਹੈ। ਜਿੱਥੇ ਗੁਰਦੁਆਰਾ ਸਾਹਿਬ ਜੀ ਦੇ ਪ੍ਰਬੰਧ ਦਾ ਧੰਨਵਾਦ ਹੈ, ਜਿੱਥੇ ਆਪ ਸੰਗਤਾਂ ਦਾ ਧੰਨਵਾਦ ਹੈ, ਜਿੱਥੇ ਸਾਰੇ ਗੁਰੂ ਘਰ ਦੇ ਵਜ਼ੀਰ ਸਾਹਿਬਾਨਾਂ ਦਾ ਧੰਨਵਾਦ ਹੈ, ਉੱਥੇ ਵਿਸ਼ੇਸ਼ ਕਰਕੇ ਆਏ ਹੋਏ ਜੱਜ ਸਾਹਿਬਾਨ ਭਾਈ ਸਾਹਿਬ ਭਾਈ ਮਨਮੋਹਨ ਸਿੰਘ ਜੀ, ਭਾਈ ਸਾਹਿਬ ਭਾਈ ਸਤਪਾਲ ਸਿੰਘ ਜੀ, ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਗੁਰੂ ਘਰ ਵੱਲੋਂ, ਗੁਰੂ ਦਰਬਾਰ ਵੱਲੋਂ, ਇੱਥੋਂ ਦੀਆਂ ਸੰਗਤਾਂ ਵੱਲੋਂ। ਅਤੇ ਵਿਸ਼ੇਸ਼ ਤੌਰ 'ਤੇ ਹੀ ਧੰਨਵਾਦ ਹੈ ਸਿੰਘ ਸਾਹਿਬ ਉਸਤਾਦ ਜੀ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ ਅਤੇ ਇਹਨਾਂ ਦੇ ਘਰੋਂ ਸਾਡੇ ਭੈਣ ਜੀ ਬੀਬੀ ਜਸਪ੍ਰੀਤ ਕੌਰ, ਜਿਨ੍ਹਾਂ ਨੇ ਬੜੇ ਉਦਮ ਅਤੇ ਪੁਰਸ਼ਾਰਥ ਦੇ ਨਾਲ ਬੱਚਿਆਂ ਨੂੰ ਗੁਰਬਾਣੀ ਕੀਰਤਨ ਗੁਰਮਤਿ ਵਿਦਿਆ ਰਾਹੀਂ ਗੁਰੂ ਚਰਨਾਂ ਨਾਲ ਜੋੜਿਆ ਹੈ। ਅਤੇ ਨਾਲ ਦੇ ਨਾਲ ਧੰਨਵਾਦ ਹੈ ਬੱਚਿਆਂ ਦੇ ਮਾਤਾ ਪਿਤਾ ਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿਉਂਕਿ ਇੱਕ ਵੀ ਜਿਹੜਾ ਪਾਰਟ ਹੈ ਆਪਾਂ ਮਿਸ ਕਰ ਜਾਈਏ ਤਾਂ ਬੱਚਿਆਂ ਦੀ ਜਿਹੜੀ ਵਿੱਦਿਆ ਹੈ ਉਹ ਅਧੂਰੀ ਰਹਿ ਜਾਂਦੀ ਹੈ। ਜੇ ਮਾਤਾ ਪਿਤਾ ਨਾ ਉਦਮ ਕਰਨ ਤਾਂ ਵੀ, ਜੇ ਉਸਤਾਦ ਨਾ ਮਿਹਨਤ ਕਰਨ ਤਾਂ ਵੀ, ਅਤੇ ਸਾਰਿਆਂ ਦਾ ਜਿਹੜਾ ਬਣਦਾ ਸਹਿਯੋਗ ਹੈ ਉਹ ਆਪੋ ਆਪਣੀ ਥਾਂ 'ਤੇ ਬਹੁਤ ਮਹੱਤਵਪੂਰਨ ਅਤੇ ਬਹੁਤ ਸ਼ਲਾਘਾਯੋਗ ਹੈ। ਸੋ ਸਾਰਿਆਂ ਦਾ ਬਹੁਤ ਧੰਨਵਾਦ ਹੈ ਅਤੇ ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਆਪਣੀ ਅੰਮ੍ਰਿਤ ਬਾਣੀ ਅਤੇ ਪਵਿੱਤਰ ਰਾਗ ਬਖਸ਼ਿਸ਼ ਕਰਕੇ ਸਾਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ ਹੈ। ਸੋ ਸਿੰਘ ਸਾਹਿਬ ਗਿਆਨੀ ਭਾਈ ਸਾਹਿਬ ਭਾਈ ਕਸ਼ਮੀਰ ਸਿੰਘ ਜੀ ਹੋਰਾਂ ਨੇ ਸਮਾਪਤੀ ਦੀ ਅਰਦਾਸ ਗੁਰੂ ਚਰਨਾਂ ਵਿੱਚ ਕੀਤੀ। ਸਿੰਘ ਸਾਹਿਬ ਜੀ ਦਾ ਬਹੁਤ ਧੰਨਵਾਦ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਾਵਨ ਸ਼ੋਭਾ ਸੀ ਸ੍ਰੀ ਮੁਖਵਾਕ ਰੂਪ ਵਿੱਚ ਬਖਸ਼ਿਸ਼ ਕੀਤੀ ਹੈ। ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨ ਓਏ ਆਏ ਮਹਾ ਆਨੰਦ, ਸਦਾ ਕਰ ਕੀਰਤਨ ਪੁਰਖ ਵਿਧਾਤਾ ਪਾਏ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਹਿੰਦੇ ਜਦੋਂ ਆਪਾਂ ਗੁਰੂ ਕੇ ਕੀਰਤਨ ਗੁਰੂ ਜਸ ਨਾਲ ਗੁਰੂ ਚਰਨਾਂ ਨਾਲ ਜੁੜ ਗਏ, ਸਮਝ ਲਓ ਉਦੋਂ ਤੋਂ ਹੀ ਚੰਗੇ ਦਿਨ ਸ਼ੁਰੂ ਹੋ ਗਏ। ਗੱਜ ਕੇ ਆਖੋ ਸਤਿਨਾਮ ਸ੍ਰੀ। ਉਦੋਂ ਤੋਂ ਹੀ ਭਲੇ ਪੁਰਸ਼ਾਂ ਦੇ ਨਾਲ ਸਾਡਾ ਮੇਲ ਮਿਲਾਪ, ਸਾਡੀ ਸੰਗਤ, ਸਾਡੀ ਸੋਭਤ ਜਿਹੜੀ ਹੈ ਉਹ ਬਣ ਜਾਂਦੀ ਹੈ। ਸੋ ਸਤਿਗੁਰੂ ਕਿਰਪਾ ਕਰਨੀ, ਸਮਾਗਮ ਇਸੇ ਤਰ੍ਹਾਂ ਆਪਾਂ ਹਰ ਸਾਲ ਕਰਦੇ ਰਹੀਏ। ਅਤੇ ਸਤਿਗੁਰਾਂ ਦਾ ਆਪ ਸਰਬੱਤ ਸੰਗਤਾਂ ਦਾ ਬਹੁਤ ਧੰਨਵਾਦ। ਆਓ ਹੁਣ ਜੋ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਵੱਲੋਂ ਭਾਈ ਸਾਹਿਬ ਭਾਈ ਜੁਗਰਾਜ ਸਿੰਘ ਜੀ ਧਾਲੀਵਾਲ ਆਪਾਂ ਨੂੰ ਅਗਲੇ ਪ੍ਰੋਗਰਾਮ ਬਾਰੇ ਦੱਸਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਗੁਰੂ ਕੀ ਸਾਜੀ ਨਮਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ ਜੋ ਅੱਜ ਦੇ ਸਮਾਗਮਾਂ ਵਿੱਚ ਪਹੁੰਚੀ ਆ। ਜਿੰਨੇ ਵੀ ਬੱਚੇ ਆ ਉਹਨਾਂ ਦਾ ਵੀ ਧੰਨਵਾਦ, ਸਾਰੇ ਮਾਪਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਬੱਚਿਆਂ ਨੇ ਬਹੁਤ ਵਧੀਆ ਗੁਰੂ ਮਹਾਰਾਜ ਦੇ ਕੀਰਤਨ ਸਰਵਣ ਕਰਵਾਏ ਆ। ਹੁਣ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ ਸੰਗਤਾਂ ਨੂੰ ਧੰਨਵਾਦ ਕਰਨਗੇ, ਨਾਲੇ ਅਗਲਾ ਪ੍ਰੋਗਰਾਮ ਦੱਸਣਗੇ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਸੋ ਹੁਣ ਜੋ ਜੱਜ ਸਾਹਿਬਾਨ ਜੀ ਨੇ ਬੱਚਿਆਂ ਨੂੰ ਸੁਣ ਕੇ ਜੋ ਵੀ ਜੱਜਮੈਂਟ ਕੀਤੀ ਆ ਉਹਨਾਂ ਨੇ, ਸੋ ਉਹ ਆਪਾਂ ਸਰਵਣ ਕਰਾਂਗੇ। ਸੋ ਜੱਜ ਸਾਹਿਬਾਨ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਇਹ ਜਿਹੜੀ ਜੱਜਮੈਂਟ ਅਸੀਂ ਆਪਣੇ ਕੰਪੀਟੀਸ਼ਨ 'ਚ ਕਰਦੇ ਹਾਂ ਉਹ ਬਹੁਤ ਫਲੈਕਸੀਬਿਲਿਟੀ ਨਾਲ ਕਰੀਦੀ ਹੈ। ਸੋ ਕਿਉਂਕਿ ਇੰਨਾ ਫਰਕ ਨਹੀਂ ਹੁੰਦਾ ਬੱਚਿਆਂ ਦਾ। ਸੋ ਇਹ ਨਹੀਂ ਹੈਗਾ ਵੀ ਇੱਕ ਇੱਕ ਦੋ ਦੋ ਨੰਬਰਾਂ ਕਰਕੇ ਅਸੀਂ ਇੱਧਰ ਉੱਧਰ ਕਰਦੇ ਹਾਂ। ਅਸੀਂ ਕਾਫੀ ਜ਼ਿਆਦਾ ਫਲੈਕਸੀਬਿਲਿਟੀ ਨਾਲ, ਇਹ ਸਾਡੀ ਸੋਚ ਆ ਵੀ ਹਰ ਬੱਚੇ ਨੂੰ ਇੱਕ ਐਪਰੀਸ਼ੀਏਟ ਕੀਤਾ ਜਾਵੇ, ਕਿਉਂਕਿ ਸਾਰੇ ਬੱਚੇ ਸਾਡੇ ਨੇ। ਇਹ ਹੈ ਜੇ ਇੱਕ ਪੇਪਰ ਸਮਝ ਲਓ ਕਿ ਇੱਕ ਟੈਸਟ ਹੀ ਹੈ ਸਾਡਾ ਇਹ ਸਾਲਾਨਾ, ਜਿਹਦੇ ਨਾਲ ਬੱਚੇ ਇਹ ਕਰਦੇ ਆ। ਸੋ ਜੱਜ ਸਾਹਿਬਾਨ ਨੇ ਬਹੁਤ ਸੋਹਣਾ ਜੋ ਵੀ ਫੈਸਲਾ ਸਾਨੂੰ ਲਿਖ ਕੇ ਦਿੱਤਾ, ਉਹ ਹੁਣ ਪ੍ਰਬੰਧਕ ਸਾਹਿਬਾਨ ਆ ਕੇ ਸੁਣਾਉਣਗੇ। ਅਤੇ ਜੱਜ ਸਾਹਿਬਾਨ ਨੂੰ ਹੁਣ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਜੱਜ ਸਾਹਿਬਾਨ ਨੇ ਉਹਨਾਂ ਦਾ ਮਾਨ ਸਨਮਾਨ ਪਹਿਲਾਂ ਕੀਤਾ ਜਾਊਗਾ, ਕਿਉਂਕਿ ਫਿਰ ਬਾਅਦ ਦੇ ਵਿੱਚ ਬੱਚੇ ਫਿਰ ਨਾਲ ਨਾਲ ਜਾਈ ਜਾਂਦੇ ਆ। ਸੋ ਹੁਣ ਪਹਿਲਾਂ ਭਾਈ ਮਨਮੋਹਨ ਸਿੰਘ ਜੀ, ਭਾਈ ਸਤਪਾਲ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ ਉਹ ਇੱਧਰ ਆ ਜਾਣ। ਸੋ ਪ੍ਰਬੰਧਕ ਸਾਹਿਬਾਨ ਨੂੰ ਬੇਨਤੀ ਹੈ ਕਿ ਆ ਕੇ ਉਹ ਮਾਨ ਸਨਮਾਨ ਦੇਣ ਦੀ ਕਿਰਪਾਲਤਾ ਕਰਨ। ਸਾਰੇ ਪ੍ਰਬੰਧਕ ਸਾਹਿਬਾਨ ਨੂੰ ਬੇਨਤੀ ਹੈ ਕਿ ਸਾਡੇ ਵਜ਼ੀਰ ਸਾਹਿਬਾਨ ਨੂੰ ਬੇਨਤੀ ਹੈ ਕਿ ਉਹ ਅੱਗੇ ਆ ਜਾਣ, ਸਾਡੇ ਜੱਜ ਸਾਹਿਬਾਨ ਨੂੰ ਮਾਨ ਸਨਮਾਨ ਕਰਨ ਜੀ। ਉਸ ਤੋਂ ਉਪਰੰਤ ਅਸੀਂ ਫਿਰ
ਬੱਚਿਆਂ ਦਾ ਪ੍ਰਾਈਜ਼ ਕੱਢਾਂਗੇ ਜੀ। ਆਓ ਪ੍ਰਬੰਧਕ ਸਾਹਿਬਾਨ ਨੂੰ ਬੇਨਤੀ ਹੈ ਕਿ ਅੱਗੇ ਆ ਜਾਣ। ਸਤਿ ਸ੍ਰੀ ਅਕਾਲ। ਹੁਣ ਭਾਈ ਸਤਪਾਲ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਅੱਗੇ ਆ ਜਾਣ। ਅੱਗੇ ਭਾਈ ਸਤਪਾਲ ਸਿੰਘ ਜੀ, ਆ ਫੜਾ ਦਿਓ ਸਤਪਾਲ ਸਿੰਘ ਜੀ, ਫੋਟੋ ਕਰਾ ਲਓ। ਸੋ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਦਾਂ ਕੀਮਤੀ ਸਮਾਂ ਕੱਢ ਕੇ ਸਾਡੇ ਵਾਸਤੇ ਆਏ। ਸੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅੱਗੇ ਜੀ ਭਾਈ ਸਾਹਿਬ ਸਿੰਘ ਜੀ, ਕਿਉਂਕਿ ਇਹਨਾਂ ਦੀ ਖਾਸੀਅਤ ਇਹ ਹੈ ਕਿਉਂਕਿ 10 ਕੁ ਸਾਲ ਤੋਂ ਜਦੋਂ ਦਾ ਮੈਂ ਆਇਆ ਇੱਥੇ, ਸਤਿ ਸ੍ਰੀ ਅਕਾਲ, ਇਹ ਵੀ ਮੈਥੋਂ ਸਿੱਖਦੇ ਸੀ। ਹੁਣ ਡੇਵਸ ਵਿੱਚ ਪੜ੍ਹਦੇ ਆ, ਨਾਲ ਨਾਲ ਉੱਥੇ ਇਹ ਕੀਰਤਨ ਵੀ ਕਰਦੇ ਆ, ਨਾਲੇ ਪੜ੍ਹਦੇ ਵੀ ਆ, ਅਤੇ ਨਾਲ ਹੁਣ ਤੱਕ ਸਾਡੇ ਨਾਲ ਜੁੜੇ ਆ ਅਤੇ ਇੱਥੋਂ ਦੇ ਜੰਮੇ ਪਲੇ ਆ, ਅਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਵਧੀਆ ਤਰੀਕੇ ਨਾਲ ਇਹ ਗੁਰਸਿੱਖੀ ਨਾਲ ਜੁੜੇ ਹੋਏ ਆ। ਸੋ ਅਸੀਂ ਚਾਹੁੰਦੇ ਹਾਂ ਕਿ ਨੌਜਵਾਨਾਂ ਨੂੰ ਵੱਧ ਤੋਂ ਵੱਧ ਅਸੀਂ ਸਮਾਂ ਦਈਏ। ਸੋ ਬਹੁਤ ਬਹੁਤ ਧੰਨਵਾਦ। ਆਓ ਜੀ ਭਾਈ ਸਾਹਿਬ ਸਿੰਘ ਜੀ, ਹੋ ਗਿਆ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਜਿਨ੍ਹਾਂ ਨੇ ਇੰਨਾ ਕੀਮਤੀ ਸਮਾਂ ਕੱਢਿਆ। ਸੋ ਆਓ ਹੁਣ ਭਾਈ ਪਰਮਜੀਤ ਸਿੰਘ ਜੀ। ਸੋ ਹਾਂ ਕੀ ਬੋਲੋ, ਹਾਂ ਬੋਲੋ। ਅੱਛਾ, ਸਭ ਤੋਂ ਪਹਿਲਾਂ ਬੱਚਿਆਂ ਨੂੰ ਬੇਨਤੀ ਹੈ ਕਿ ਜਿਹੜੇ ਵਾਹਿਗੁਰੂ ਜਾਪ ਜਿਨ੍ਹਾਂ ਨੇ ਕੀਤਾ ਹੈ, ਗੁਰਸਾਖੀ ਕੌਰ, ਪ੍ਰਭਵੀਰ ਸਿੰਘ, ਦਲਾਵਰ ਸਿੰਘ, ਸਰਗੁਣ ਕੌਰ, ਅਵਿਰਾਜ ਸਿੰਘ, ਗੁਰਸ਼ਬਦ ਸਿੰਘ, ਭਾਈ ਆਪਣੇ ਸਾਡੇ ਮੁੱਖ ਸੇਵਾਦਾਰ ਭਾਈ ਹਰਵਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਜਿੱਥੇ ਵੀ ਆਵਾਜ਼ ਸੁਣਦੇ ਹੋਣ ਉਹ ਸਟੇਜ 'ਤੇ ਆਉਣ ਦੀ ਕਿਰਪਾਲਤਾ ਕਰਨ। ਹਾਂਜੀ, ਭਾਈ ਹਰਵਿੰਦਰ ਸਿੰਘ ਜੀ, ਪਰਮ ਨੂੰ ਪਤਾ, ਸੀਰਤ ਕੌਰ, ਸਨਾਇਆ, ਅਲੇਨਾ, ਰੂਪਨੀਤ ਕੌਰ, ਹਮਰੀਤ ਕੌਰ, ਪ੍ਰਭਨੂਰ ਕੌਰ, ਗੁਰਸਾਂਝ ਸਿੰਘ, ਦੀਵਾਨ ਸਿੰਘ, ਮਹਿਤਾਬ ਕੌਰ, ਜਪਲਿਵ ਕੌਰ, ਜੈਸਮਿਨ ਕੌਰ, ਅਵਤੇਜ ਸਿੰਘ ਅਤੇ ਮੋਹਕਮ ਸਿੰਘ। ਇਹਨਾਂ ਬੱਚਿਆਂ ਨੂੰ ਬੇਨਤੀ ਹੈ ਕਿਉਂਕਿ ਇਹ ਬੱਚੇ ਸਾਡਾ ਫਿਊਚਰ ਨੇਗੇ। ਆਉਣ ਵਾਲੇ ਸਮੇਂ 'ਚ ਇਹ ਮਹਾਰਾਜ ਅਗਲੇ ਸਾਲ ਇਹਨਾਂ ਦੇ 4 ਗਰੁੱਪ ਬਣਨਗੇ। ਸੋ ਹੁਣ ਇਹ ਰੈਡੀ ਹੋ ਗਏ, ਬਹੁਤ ਸੋਹਣਾ ਕਰ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਇਹਨਾਂ ਨੂੰ ਸਾਡੇ ਪ੍ਰਬੰਧਕ ਸਾਹਿਬਾਨ ਵੱਲੋਂ ਮਾਣ ਸਨਮਾਨ ਦਿੱਤਾ ਜਾਏਗਾ। ਹਾਂ ਹਾਂ, ਦਿਓ ਦਿਓ, ਅੱਗੇ ਨੂੰ ਹੋ ਜਾਓ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਇਹ ਵਿਸ਼ੇਸ਼ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਕਰਾ ਲਓ ਇਹਨਾਂ ਦੀ, ਇਹ ਤਾਂ ਪਿੱਛੇ ਆਉਣੇ ਨਹੀਂ ਤਾਂ। ਪੁੱਤ ਸਾਰੇ ਉਧਰ ਨੂੰ ਦੇਖੋ, ਸਾਹਮਣੇ ਨੂੰ, ਉਧਰ ਦੇਖੋ ਸਾਹਮਣੇ। ਅੱਗੇ ਤੋਂ ਇਹਨਾਂ ਨੂੰ ਇਕੱਲੇ ਇਕੱਲੇ ਨੂੰ ਬੁਲਾਇਆ ਕਰਾਂਗੇ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਧੰਨਵਾਦ ਇਹਨਾਂ ਦਾ ਤੇ ਇਹਨਾਂ ਦੇ ਪੇਰੈਂਟਸ ਦਾ, ਕਿਉਂਕਿ ਇਹਨਾਂ ਬੱਚਿਆਂ ਤੋਂ ਜ਼ਿਆਦਾ ਪੇਰੈਂਟਸ ਦਾ ਜ਼ੋਰ ਲੱਗਿਆ ਹੁੰਦਾ ਇਹਨਾਂ ਤੇ। ਸੋ ਬਹੁਤ ਬਹੁਤ ਧੰਨਵਾਦ। ਅਗਲਾ ਗਰੁੱਪ ਨਹੀਂ ਨਹੀਂ ਹੁਣ ਤਾਂ ਫਿਰ ਉਹ ਦੂਜਾ ਆ ਗਿਆ ਨਾ, ਕੰਪੀਟੀਸ਼ਨ ਵਾਲੇ ਆ ਗਏ। ਇਹ ਭਾਜੀ ਕਰਨਗੇ, ਪ੍ਰਭਦੀਪ ਸਿੰਘ ਉਹ ਸੁਣਾਓ। ਆਓ ਜੀ, ਹੁਣ ਜਿਹੜਾ ਕੰਪੀਟੀਸ਼ਨ ਦੇ ਵਿੱਚ ਜੋ ਜੱਜ ਸਾਹਿਬਾਨ ਨੇ ਆਪਣਾ ਜੱਜਮੈਂਟ ਦਿੱਤੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਭਾਈ ਪਰਮਜੀਤ ਸਿੰਘ ਜੀ ਆਉਣ ਅਤੇ ਆ ਕੇ ਉਹ ਜਿਹੜਾ ਜੱਜਮੈਂਟ ਉਹਨਾਂ ਨੇ ਕੀਤੀ ਆ ਉਹ ਸੁਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਂਤੀ ਰੱਖੋ। ਗਰੁੱਪ 2 ਦੇ ਵਿੱਚ ਉਮਰ 6 ਤੋਂ 8 ਸਾਲ, ਜਿਹੜੀ ਟੀਮ ਸੈਕਿੰਡ ਆਈ ਆ ਉਹ ਸ਼ਬਦ ਉਹਨਾਂ ਨੇ ਪੜ੍ਹਿਆ ਸੀ ਰਾਮਈਆ ਹੋਂ ਬਾਰਿਕ ਤੇਰਾ। ਬੱਚੇ ਨੇ ਜਪਲੀਵ ਕੌਰ, ਏਕਮ ਸਿੰਘ, ਮਹਿਤਾਬ ਕੌਰ, ਅਵਤੇਜ ਸਿੰਘ। ਬੱਚੇ ਮੱਥਾ ਟੇਕ ਕੇ ਤੇ ਲਿਆਓ ਇਹਨਾਂ ਦੇ ਟਰੋਫੀਆਂ ਕਿਹੜੀਆਂ ਇਹਨਾਂ ਦੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਉਮਰ 6 ਤੋਂ 8 ਸਾਲ ਦੇ ਵਿੱਚ ਜਿਹੜੀ ਟੀਮ ਫਸਟ ਆਈ ਹੈ ਉਹਨਾਂ ਨੇ ਸ਼ਬਦ ਪੜ੍ਹਿਆ ਸੀ ਸ਼੍ਰੀ ਰਾਗ 'ਚ ਹੋਰ ਬਿਰਹਾ ਸਭ ਧਾਤ ਹੈ। ਬੱਚੇ ਰਿਦਮ ਕੌਰ, ਰਹਿਤ ਕੌਰ, ਤੇਗਵੀਰ ਕੌਰ, ਅਵਤੇਜ ਸਿੰਘ, ਇਮਾਨ ਸਿੰਘ। ਵਾਹਿਗੁਰੂ ਇੱਕ ਉਹ ਮੁੰਡਾ ਵੱਡਾ। ਬੋਲੇ ਸੋ ਨਿਹਾਲ। ਉਮਰ 9 ਤੋਂ 13 ਸਾਲ ਦੇ ਵਿੱਚ 4 ਟੀਮਾਂ ਸੀਗੀਆਂ, ਵਿੱਚੋਂ 2 ਟੀਮਾਂ ਸੈਕਿੰਡ ਆਈਆਂ ਅਤੇ 2 ਟੀਮਾਂ ਫਸਟ ਆਈਆਂ। ਜਿਹੜੀਆਂ ਸੈਕਿੰਡ ਆਈਆਂ ਉਹਨਾਂ 'ਚੋਂ ਪਹਿਲੀ ਆ ਜਿਨ੍ਹਾਂ ਨੇ ਸ਼ਬਦ ਪੜ੍ਹਿਆ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ। ਬੱਚੇ ਹਰਲਿਵ ਕੌਰ, ਹਰਸੀਰਤ ਕੌਰ, ਮਨਕੀਰਤ ਕੌਰ, ਗੁਰਨਾਜ ਕੌਰ, ਗੁਰਨੀਰ ਕੌਰ, ਅਨਹਦ ਸਿੰਘ, ਹਰਜੋਤ ਸਿੰਘ, ਇਮਾਨ ਸਿੰਘ। ਕਿੰਨੇ ਜਾਣੇ ਕਿਹੜੀ ਟਰੋਫੀਆਂ ਦਿਓ ਕਿਹੜੀ? ਲਿਆਓ ਕਿਹੜੇ ਕਿਹੜੇ ਇਹਨਾਂ ਲਓ ਲਓ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਉਮਰ 9 ਤੋਂ 13 ਸਾਲ ਦੇ ਵਿੱਚ ਦੂਸਰੀ ਟੀਮ ਜਿਹੜੀ ਸੈਕਿੰਡ ਆਈ ਆ ਉਹਨਾਂ ਨੇ ਸ਼ਬਦ ਪੜ੍ਹਿਆ ਸੀ ਹਰ ਗੁਣ ਪੜ੍ਹੀਏ ਹਰ ਗੁਣ ਗੁਣੀਏ। ਬੱਚੇ ਸਰਗੁਣ ਕੌਰ, ਜਪਨੀਤ ਕੌਰ, ਬਾਣੀ ਕੌਰ, ਮੇਹਰ ਸਿੰਘ, ਦਸ਼ਮੀਤ ਕੌਰ, ਅਵਰੀਤ ਕੌਰ, ਇਮਾਨ ਸਿੰਘ। ਸਾਰੇ ਬੱਚੇ ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਆਉਣ। ਮੱਥਾ ਟੇਕ ਕੇ ਪੁੱਤ, ਮੱਥਾ ਟੇਕ ਕੇ ਮੱਥਾ ਟੇਕ ਕੇ ਆਉਣ। ਨਮਸਕਾਰ ਕਰਕੇ ਉਹਦੇ ਨਮਸਕਾਰ ਕਰਕੇ ਜਾਓ। ਲਿਆਓ ਜੀ ਕਿਹੜੇ ਆ? ਲਓ ਜੀ
ਉਮਰ 9 ਤੋਂ 13 ਸਾਲ ਦੇ ਵਿੱਚ ਜਿਹੜੇ ਬੱਚੇ ਫਸਟ ਆਏ ਆ ਉਹਨਾਂ ਨੇ ਸ਼ਬਦ ਪੜ੍ਹਿਆ ਹਰ ਜਪ ਜਪੇ ਮਨ ਧੀਰੇ। ਅਗਮਪ੍ਰੀਤ ਕੌਰ, ਮਨਕੀਰਤ ਕੌਰ ਕੂਨਰ, ਚੰਨਪ੍ਰੀਤ ਕੌਰ, ਗੁਰੀਤ ਕੌਰ, ਜਪਜੋਤ ਕੌਰ, ਮਨਵੀਰ ਸਿੰਘ, ਅਰਮਾਨ ਸਿੰਘ। ਸਾਰੇ ਨਤਮਸਤਕ ਹੋ ਕੇ ਆਉਣ ਗੁਰੂ ਸਾਹਿਬ ਦੇ। ਬੋਲੋ ਮਾੜਾ ਜਿਹਾ ਪਹਿਲਾ ਸਥਾਨ ਦੱਸੋ ਮਾੜਾ ਜਿਹਾ ਇਹ ਬੱਚੇ ਪਹਿਲੇ ਨੰਬਰ ਤੇ ਆਏ ਆ 9 ਤੋਂ 13 ਸਾਲ ਦੀ ਉਮਰ ਦੇ ਵਿੱਚ। ਇਹਨਾਂ ਨੇ ਸ਼ਬਦ ਪੜ੍ਹਿਆ ਸੀ ਹਰ ਜਪ ਜਪੇ ਮਨ ਧੀਰੇ। ਬੋਲੇ ਸੋ ਨਿਹਾਲ। ਇੱਕ ਜਗਾਰਾ ਤੁਸੀਂ ਲਾਓ, ਪਹਿਲੇ ਨੰਬਰ ਤੇ ਲਾਓ ਜਗਾਰਾ। ਬੋਲੋ ਸਤਿ ਸ੍ਰੀ ਅਕਾਲ। ਚਲੋ ਬਹੁਤ ਬਹੁਤ ਧੰਨਵਾਦ। ਉਮਰ 9 ਤੋਂ 13 ਸਾਲ ਦੇ ਵਿੱਚ ਜਿਹੜੀ ਦੂਸਰੀ ਟੀਮ ਫਸਟ ਆਈ ਆ ਉਹਨਾਂ ਨੇ ਸ਼ਬਦ ਪੜ੍ਹਿਆ ਸੀ ਚੇਤ ਗੋਵਿੰਦ ਅਰਾਧੀਏ ਹੋਵੇ ਆਨੰਦ ਘਣਾ। ਬੱਚੇ ਨੇ ਮੰਨਤ ਕੌਰ, ਇਕਜੋਤ ਕੌਰ, ਜਸਪ੍ਰੀਤ ਕੌਰ, ਜਪਨੂਰ ਕੌਰ, ਇਕਨੂਰ ਸਿੰਘ, ਅਨਹਦਪ੍ਰੀਤ ਕੌਰ, ਮਨਵੀਰ ਸਿੰਘ। ਮੈਨੂੰ ਤਾਂ ਵੱਧ ਵੀ ਹੋ ਸਕਦਾ। ਬੋਲੇ ਸੋ ਨਿਹਾਲ। ਇੱਕ ਹੋਰ ਦਿਓ, ਇੱਕ ਹੋਰ ਪਹਿਲੇ ਤਾਂ ਇਹ ਬੋਲੋ ਮਾੜਾ ਜਿਹਾ ਪਹਿਲੇ ਸਥਾਨ। ਇਹ ਟੀਮ ਵੀ 9 ਤੋਂ 13 ਸਾਲ ਦੇ ਵਿੱਚ ਪਹਿਲੇ ਸਥਾਨ ਤੇ ਆਈ ਹੈ। ਇਹਨਾਂ ਨੇ ਸ਼ਬਦ ਪੜ੍ਹਿਆ ਸੀ ਚੇਤ ਗੋਵਿੰਦ ਅਰਾਧੀਏ ਹੋਵੇ ਆਨੰਦ ਘਣਾ। ਜਕਾਰਾ ਲਾਓ ਵੀ ਸਿੰਘੋ, ਪਹਿਲਾਂ ਜਕਾਰਾ ਲਾਓ ਤੁਸੀਂ। ਸਤਿ ਸ੍ਰੀ ਅਕਾਲ। ਬਹੁਤ ਸੋਹਣਾ ਕੀਰਤਨ ਕੀਤਾ ਜੀ, ਧੰਨਵਾਦ ਬੱਚਿਆਂ ਦਾ। ਚਲੋ ਪੁੱਤ ਮੱਥਾ ਟੇਕ ਕੇ ਬੈਠੋ ਗੁਰੂ ਸਾਹਿਬ ਨੂੰ ਫੇਰ ਜਾ ਮੱਥਾ ਟੇਕ ਕੇ। ਬੱਚਿਆਂ ਦੇ ਨਾਲ ਪ੍ਰੈਕਟਿਸ ਕਰਦੇ ਕਰਦੇ ਬੀਬੀਆਂ ਨੇ ਵੀ ਜਥੇ 'ਚ ਕੀਤਾ ਸੀ। ਜਿਹੜਾ ਸਪੈਸ਼ਲ ਗਰੁੱਪ ਸੀਗਾ ਉਹਨਾਂ ਨੇ ਸ਼ਬਦ ਗਾਇਨ ਕੀਤਾ ਸੀ ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਬੀਬੀਆਂ ਦੇ ਨਾਮ ਆ ਨਵਕਿਰਨ ਕੌਰ, ਜੀਵਨਜੋਤ ਕੌਰ, ਇੰਦਰਜੀਤ ਕੌਰ, ਹਰਸਿਮਰਨ ਕੌਰ, ਮਨਪ੍ਰੀਤ ਕੌਰ, ਰਾਜਵਿੰਦਰ ਕੌਰ, ਹਰਪ੍ਰੀਤ ਕੌਰ, ਵਰਿੰਦਰ ਕੌਰ, ਵਰਿੰਦਰ ਕੌਰ, ਨਵਦੀਪ ਕੌਰ, ਗਗਨਪ੍ਰੀਤ ਕੌਰ, ਮਨਦੀਪ ਕੌਰ, ਜਸਪ੍ਰੀਤ ਕੌਰ। ਉਹ ਗੁਰੂ ਸਾਹਿਬ ਦੇ ਨਤਮਸਤਕ ਹੋ ਕੇ ਆਪਣਾ ਪ੍ਰਾਈਜ਼ ਲੈ ਲੈਣ। ਬੋਲੇ ਸੋ ਨਿਹਾਲ। ਖੜ ਕੇ ਜੀ ਫੋਟੋ ਖਿਚਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਫੋਟੋ ਖਿੱਚ ਕੇ ਜਾ ਫਿਰ ਹੈ ਨਾ। ਲਓ ਆ ਦੂਜਾ ਸਟਾਰ। ਬੋਲੇ ਸੋ ਨਿਹਾਲ। ਖਿੱਚ ਲਓ ਪਹਿਲਾਂ ਫੋਟੋ, ਇਹਨਾਂ ਦੀ ਖਿੱਚ ਲਓ। ਖੜ ਜਾਓ ਪਿੱਛੇ ਮਾੜਾ ਜਿਹਾ, ਮੈਂ ਕਿਹਾ ਖਿੱਚੀ ਨਹੀਂ ਆ ਰਹੀ। ਹਾਂ ਜਦੋਂ ਅੱਗੇ ਤੋਂ ਅੱਗੇ ਆਓ ਮਾੜਾ ਜਿਹਾ। ਹੁਣ ਸਾਰੇ ਭੈਣ ਜੀ ਹੋਰ ਦਿਓ। ਕਿੰਨੇ ਦੋ ਇੱਕ ਹੋਰ ਚਾਹੀਦਾ। ਬੋਲੇ ਸੋ ਨਿਹਾਲ। ਧੰਨਵਾਦ ਜੀ ਸਾਰਿਆਂ ਦਾ ਬਹੁਤ। ਉਦੋਂ ਨਾ ਬੋਲੋ। ਗਰੁੱਪ 4 ਵਿੱਚ ਉਮਰ 13 ਤੋਂ 18 ਸਾਲ ਦੇ ਬੱਚੇ। ਉਹਦੇ 'ਚ 3 ਟੀਮਾਂ ਸੀ।
ਸਾਰਿਆਂ ਨੇ ਬਹੁਤ ਵਧੀਆ ਸ਼ਬਦ ਗਾਇਨ ਕੀਤੇ ਅਤੇ ਉਹਦੇ 'ਚੋਂ ਇੱਕ ਟੀਮ ਸੈਕਿੰਡ ਆਈ ਆ, 2 ਟੀਮਾਂ ਫਸਟ ਆਈਆਂ। ਜਿਹੜੀ ਟੀਮ ਸੈਕਿੰਡ ਆਈ ਆ ਉਹਨਾਂ ਨੇ ਸ਼ਬਦ ਗਾਇਨ ਕੀਤਾ ਸੀ ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਜਸਨੂਰ ਕੌਰ, ਹਰਨਿਮਰਤ ਕੌਰ, ਤਨਵੀਰ ਕੌਰ, ਇੰਦਰਜੀਤ ਸਿੰਘ, ਜਗਦੀਪ ਸਿੰਘ, ਗੁਰਨੀਤ ਕੌਰ। ਮੂਰੇ ਹੋ ਜਾ, ਮੂਰੇ ਇੱਧਰ ਇੱਧਰ ਮੂਰੇ ਹੋ ਜਾ, ਰਾਜੇ ਮੂਰੇ ਜਾ, ਇੱਥੇ ਹਾਂ, ਇੱਥੇ ਇੱਕ ਪਾਸੇ ਇੱਧਰ, ਹਾਂ ਚਲੋ ਸਿੱਧੇ ਨੇੜੇ ਥੋੜਾ ਇੱਧਰ ਇੱਧਰ ਆ ਜਾਓ ਨਾ। ਫਰਕ ਨਾ ਮਾੜੇ ਖੜ ਕੇ ਹੋ ਗਿਆ, ਠੀਕ ਹੈ। ਬੋਲੇ ਸੋ ਨਿਹਾਲ। ਚਲੋ ਠੀਕ ਹੈ, ਧੰਨਵਾਦ ਜੀ, ਬਹੁਤ ਵਧੀਆ। ਉਮਰ 13 ਤੋਂ 18 ਸਾਲ ਦੇ ਵਿੱਚ ਦੋਵੇਂ ਟੀਮਾਂ ਫਸਟ ਆਈਆਂ ਜਿਹੜੀਆਂ, ਉਹਦੇ 'ਚੋਂ ਸ਼ਬਦ ਪੜ੍ਹਿਆ। ਪਹਿਲਾਂ ਬੱਚਿਆਂ ਨੂੰ ਕੋਈ ਚੁੱਪ ਦਾ ਨਾ ਬਖਸ਼ੋ, ਇੱਕ ਪ੍ਰਧਾਨ ਨੂੰ ਕਦੇ ਹਰਵਿੰਦਰ ਸਿੰਘ ਨੂੰ ਆ ਜਾਏਗਾ। ਪ੍ਰਧਾਨ ਹਰਵਿੰਦਰ ਸਿੰਘ ਜੀ ਆ ਜਾਣ ਸਟੇਜ 'ਤੇ। ਤੇ ਬੱਚੇ ਕਿਹੜਾ ਚੁੱਪ ਦਾ? ਬੀਬੀਆਂ ਤੇ ਬੱਚੇ ਥੋੜਾ ਚੁੱਪ ਦਾ ਦਾਨ ਬਖਸ਼ੋ। ਬੱਚੇ ਜਿਹੜਾ ਫਸਟ ਆਏ ਆ ਉਹਨਾਂ ਨੇ ਸ਼ਬਦ ਗਾਇਨ ਕੀਤਾ ਸੀ ਕਰ ਕਿਰਪਾ ਪ੍ਰਭ ਦੀਨ ਦਿਆਲਾ। ਸੁਖਨੂਰ ਕੌਰ, ਸਿਮਰਪ੍ਰੀਤ ਕੌਰ, ਮਨਕੀਰਤ ਕੌਰ, ਕਰਨਰਾਜ ਸਿੰਘ, ਹਰਤੇਜ ਸਿੰਘ। ਗੁਰੂ ਸਾਹਿਬ ਦੇ ਨਤਮਸਤਕ ਹੋ ਕੇ ਆਪਣੇ ਇਨਾਮ ਲੈ ਸਕਦੇ। ਇੱਥੇ ਖੜ ਜਾਣਾ ਜੀ, ਫੋਟੋ ਖੜ ਜਾ। ਆ ਜਾਓ ਇੱਧਰ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇੱਕ ਜਗਾਰਾ ਤੁਸੀਂ ਬੁਲਾਓ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਉਵੇਂ ਜਗਾਰਾ ਨਹੀਂ ਬਣਾਇਆ ਜਿਵੇਂ ਪਹਿਲੇ ਨੰਬਰ ਤੇ ਆਇਆ, ਵੱਡਾ ਬੁਲਾਓ ਜਗਾਰਾ। ਚਲੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਧੰਨਵਾਦ ਵੀ ਬੱਚੇ ਤੁਹਾਡਾ, ਬਹੁਤ ਬਹੁਤ ਸੋਹਣਾ ਕੀਤਾ। ਜਿਹੜੀ ਉਮਰ 13 ਤੋਂ 18 ਸਾਲ ਦੇ ਵਿੱਚ ਦੂਸਰੀ ਟੀਮ ਫਸਟ ਆਈ ਹੈ ਉਹਨਾਂ ਨੇ ਸ਼ਬਦ ਗਾਇਨ ਕੀਤਾ ਸੀ ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ। ਗੁਰਤੇਗ ਸਿੰਘ, ਪ੍ਰਭਵੀਰ ਸਿੰਘ, ਸਾਹਿਬ ਸਿੰਘ, ਨਵਰਾਜ ਸਿੰਘ, ਮਨਵੀਰ ਸਿੰਘ, ਯੁਵਰਾਜ ਸਿੰਘ। ਬੱਚੇ ਗੁਰੂ ਸਾਹਿਬ ਦੇ ਨਤਮਸਤਕ ਹੋ ਕੇ ਆਪਣੇ ਇਨਾਮ ਲੈ ਲੈਣ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜਗਾਰਾ ਬੁਲਾਓ, ਵੱਡਾ ਜਗਾਰਾ ਬੁਲਾਓ ਸਿੰਘ। ਸਤਿ ਸ੍ਰੀ ਅਕਾਲ। ਬਹੁਤ ਹੀ ਬਹੁਤ ਸੋਹਣਾ ਕੀਤਾ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ। ਭਾਈ ਮਨੋਜ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਤੋਂ ਭਾਜੀ ਹਰਜੋਤ ਸਿੰਘ ਜੀ ਅਤੇ ਰਾਜਕਰਨ ਜੀ ਆ ਜਾਓ।
ਲੈ ਲਓ ਸਨਮਾਨ। ਆਇਓ ਜੀ ਬੈਠੋ। ਬੋਲੇ ਸੋ ਨਿਹਾਲ, ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਨੇੜੇ ਨੂੰ ਭਾਜੀ ਉਸਤਾਦ ਮਨੋਹਰ ਸਿੰਘ ਜੀ ਹੁਣੀ ਪਹੁੰਚਾ ਸਟੇਜ 'ਤੇ, ਉਹਨਾਂ ਸਨਮਾਨ ਕੀਤਾ ਜੀ। ਉਹਦੇ ਭੈਣ ਜੀ ਜਸਪ੍ਰੀਤ ਕੌਰ। ਬੋਲੇ ਸੋ ਨਿਹਾਲ। ਫੋਟੋ ਮਾੜੇ ਖਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਸੀਸ ਦਾ ਸਦਕਾ ਇਹ ਚੌਥਾ ਗੁਰਮਤਿ ਸੰਗੀਤ ਸਮਾਗਮ ਜੋ ਅੱਜ ਮਹਾਰਾਜ ਦੀ ਆਸੀਸ ਦਾ ਸਦਕਾ ਸੰਪੂਰਨ ਹੋਇਆ ਹੈ, ਸੋ ਸਾਰੀ ਹੀ ਸੰਗਤ ਨੂੰ ਇਸ ਗੁਰਮਤਿ ਸੰਗੀਤ ਸਮਾਗਮ ਦੀਆਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚੋਂ, ਗੁਰੂ ਘਰ ਦੇ ਸਾਰੇ ਹੀ ਵਜ਼ੀਰ ਸਾਹਿਬਾਨਾਂ ਵੱਲੋਂ, ਗੁਰੂ ਘਰ ਦੇ ਸਮੁੱਚੇ ਪ੍ਰਬੰਧਕ ਸੱਜਣਾ ਵੱਲੋਂ, ਸਰਬੱਤ ਸਾਧ ਸੰਗਤ ਜੀ ਵੱਲੋਂ, ਸਾਰਿਆਂ ਉਹਨਾਂ ਮਾਤਾ ਪਿਤਾਵਾਂ ਨੂੰ ਜਿਨ੍ਹਾਂ ਨੇ ਇਤਨੀ ਮਿਹਨਤ ਕਰਕੇ ਆਪ ਗੁਰੂ ਦੇ ਸ਼ਬਦ ਨਾਲ ਜੁੜੇ ਅਤੇ ਆਪਣੇ ਬੱਚਿਆਂ ਨੂੰ ਗੁਰੂ ਦੇ ਸ਼ਬਦ ਨਾਲ ਜੋੜਿਆ, ਸਾਰੇ ਹੀ ਵਧਾਈ ਦੇ ਪਾਤਰ। ਅਤੇ ਸਭ ਤੋਂ ਜ਼ਿਆਦਾ ਵਧਾਈ ਦੇ ਪਾਤਰ ਉਸਤਾਦ ਭਾਈ ਮਨੋਹਰ ਸਿੰਘ ਜੀ, ਭੈਣ ਜਸਪ੍ਰੀਤ ਕੌਰ ਜੀ, ਕਿਉਂਕਿ ਉਸਤਾਦਾਂ ਦੀ ਮਿਹਨਤ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ। ਸੋ ਪਹਿਲਾਂ ਆਪ ਵਿੱਦਿਆ ਪ੍ਰਾਪਤ ਕਰਨੀ, ਫਿਰ ਇੱਕ ਇੱਕ ਬੱਚੇ ਨੂੰ ਬੜੇ ਪਿਆਰ ਨਾਲ, ਕਿਉਂਕਿ ਬੱਚਿਆਂ ਨੂੰ ਜਿਹੜਾ ਸਮਝਾਉਣਾ ਬੜਾ ਔਖਾ ਹੁੰਦਾ ਹੈ, ਉਹਨਾਂ ਦੇ ਮਾਇੰਡ ਨੂੰ ਸੈੱਟ ਕਰਨਾ, ਹਰ ਇੱਕ ਬੱਚੇ ਦੇ ਮਾਇੰਡ ਦੁਆਰਾ ਆਪਣੇ ਮਾਇੰਡ ਨੂੰ ਸੈੱਟ ਕਰਕੇ ਫਿਰ ਉਹਨਾਂ ਦੀ ਗੱਲ ਸਮਝਾਉਣੀ, ਇਹਦੇ ਲਈ ਬੜੇ ਪੇਸ਼ੈਂਟ ਚਾਹੀਦੇ ਹੁੰਦੇ ਨੇ। ਅਤੇ ਉਹ ਸਤਿਗੁਰੂ ਜੀ ਦੀ ਕਿਰਪਾ ਹੈ, ਭਾਈ ਸਾਹਿਬ ਭਾਈ ਮਨੋਹਰ ਸਿੰਘ ਅਤੇ ਭੈਣ ਜਸਪ੍ਰੀਤ ਕੌਰ, ਅਤੇ ਹੋਰ ਸਾਡੀਆਂ ਜੋ ਵੱਡੀਆਂ ਭੈਣਾਂ ਨੇ ਵੀ ਬਹੁਤ ਸੋਹਣਾ ਕੀਰਤਨ ਕੀਤਾ ਹੈ, ਉਹਨਾਂ ਨੂੰ ਵੀ ਸਤਿਗੁਰੂ ਜੀ ਦੇ ਚਰਨਾਂ ਵਿੱਚੋਂ ਵਧਾਈਆਂ। ਸਾਡੀ ਅਰਦਾਸ ਹੈ ਹੋਰ ਜ਼ਿਆਦਾ ਕੀਰਤਨ ਸਿੱਖੋ। ਜਦੋਂ ਘਰ ਦੀਆਂ ਜਨਨੀਆਂ ਮਾਵਾਂ ਕੀਰਤਨ ਨਾਲ ਜੁੜ ਜਾਣਗੀਆਂ ਨਾ, ਅਤੇ ਫਿਰ ਉਹ ਦਿਨ ਦੂਰ ਨਹੀਂ ਜਦੋਂ ਸਾਡੇ ਬੱਚੇ ਉਹ ਗੁਰੂ ਦੇ ਸ਼ਬਦ ਨਾਲ ਆਪਣੇ ਆਪ ਹੀ ਜੁੜ ਜਾਣਗੇ। ਅਤੇ ਜਿੱਥੇ ਸਾਰਿਆਂ ਦਾ ਧੰਨਵਾਦ, ਉੱਥੇ USA
ਰੇਡਵੇ ਵਾਲੇ ਗੁਰਮੁਖ ਪਿਆਰਿਆਂ ਦਾ, ਉਹਨਾਂ ਦੀ ਟੀਮ ਦਾ ਬਹੁਤ ਬਹੁਤ ਤਹਿ ਦਿਲ ਤੋਂ ਗੁਰੂ ਘਰ ਵੱਲੋਂ, ਪ੍ਰਬੰਧਕਾਂ ਵੱਲੋਂ, ਸਾਧ ਸੰਗਤ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਇਹ ਵੀ ਹਰ ਟਾਈਮ ਤੱਤ ਪਰ ਹਾਜ਼ਰ ਰਹਿੰਦੇ ਨੇ, ਜਿੱਥੇ ਵੀ ਪਤਾ ਲੱਗੇ ਕੋਈ ਪੰਥ ਦਾ ਕਾਰਜ ਹੈ। ਤੇ ਇਹ ਵੀ ਅੱਜ ਇੱਕ ਯੁੱਗ ਹੈ ਮੀਡੀਆ ਦਾ, ਕਿਉਂਕਿ ਮੀਡੀਆ ਦੇ ਦੁਆਰਾ ਜਿਹੜੇ ਕੋਈ ਲੋਕ ਨਹੀਂ ਆ ਸਕੇ, ਹਰ ਇੱਕ ਘਰ ਵਿੱਚ ਇਹ ਗੱਲ ਪਹੁੰਚਣੀ ਹੈ। ਹਰ ਇੱਕ ਘਰ ਵਿੱਚ ਇਹ ਗੁਰਮਤਿ ਸਮਾਗਮ ਜੋ ਹੋਇਆ ਹੈ, ਤੇ ਪਤਾ ਨਹੀਂ ਕਿਹਦੇ ਮਨ ਨੂੰ ਗੱਲ ਲੱਗ ਜਾਵੇ ਚੰਗੀ, ਤਾਂ ਉਹ ਵੀ ਆ ਕੇ ਗੁਰੂ ਦੇ ਸ਼ਬਦ ਨਾਲ ਜੁੜ ਜਾਵੇ। ਸੋ ਸਾਰਿਆਂ ਦਾ ਸੋ ਬੇਨਤੀ ਹੈ। ਹਰਕਮਲ ਸਿੰਘ ਇਹ ਬੱਚਾ ਵੀ ਬਹੁਤ ਸੇਵਾ ਕਰਦਾ ਹੈ, ਦੁਮਾਲਿਆਂ ਦੀ, ਬੱਚਿਆਂ ਨੂੰ ਦੁਮਾਲੇ ਬੰਨ੍ਹਣੇ ਸਿਖਾਉਣੇ ਆਪ। ਸੋ ਅੱਜ ਬੱਚੇ ਤੁਸੀਂ ਵੀ ਆਓ, ਤੇ ਪਰਮ ਵੀ ਆ ਜਾਵੇ, ਤੇ ਮਨਦੀਪ ਸਿੰਘ ਜੀ ਵੀ ਆ ਜਾਣ। ਉਹ ਵੀ ਸਤਿਗੁਰੂ ਜੀ ਦੀ ਬਖਸ਼ਿਸ਼ ਜੋ ਸਿਰੋਪਾ ਹੈ ਉਸ ਨੂੰ ਪ੍ਰਾਪਤ ਕਰਨ, ਜੋ ਸਨਮਾਨ ਕਰਨਗੇ। ਸਿੰਘ ਸਾਹਿਬ ਆ ਸਤਿਕਾਰਯੋਗ ਭਾਈ ਸਾਹਿਬ ਭਾਈ ਪ੍ਰਿਤੀਪਾਲ ਸਿੰਘ ਜੀ, ਪਰਮ ਜੀ ਆ ਜਾਓ ਤੁਸੀਂ ਵੀ। ਮਨਦੀਪ ਜੇ ਆਵਾਜ਼ ਸੁਣ ਰਿਹਾ ਹੈ ਉਹ ਵੀ ਆ ਜਾਵੇ। ਸਾਰੇ ਜੋ ਕਿ ਇਹ ਸਨਮਾਨ ਪ੍ਰਾਪਤ ਕਰੋ, ਤੇ ਇਸੇ ਤਰ੍ਹਾਂ ਵੱਧ ਚੜ੍ਹ ਕੇ ਆਉਣ ਵਾਲੇ ਸਮੇਂ ਵਿੱਚ ਵੀ ਗੁਰੂ ਘਰ ਦੀਆਂ ਸੇਵਾਵਾਂ ਵਿੱਚ ਭੱਜ ਭੱਜ ਕੇ ਸੇਵਾਵਾਂ ਕਰਿਆ ਕਰੋ, ਤਾਂ ਕਿ ਸਤਿਗੁਰੂ ਧੰਨ ਗੁਰੂ ਗ੍ਰੰਥ ਸਤਿ ਸ੍ਰੀ ਅਕਾਲ। ਮਨਦੀਪ ਸਿੰਘ ਜੀ ਬਾਹਰ ਚਲੇ ਗਏ, ਚਲੋ ਕੋਈ ਨਹੀਂ, ਫਿਰ ਕੱਲ੍ਹ ਦੇ ਦੇਵਾਂਗੇ। ਸੋ ਸਾਰਿਆਂ ਦਾ ਧੰਨਵਾਦ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਰੂ ਕਾ ਲੰਗਰ ਤਿਆਰ ਹੈ, ਜੋ ਅਖੰਡ ਪਾਠ ਸਾਹਿਬ ਰੱਖੇ ਹੋਏ ਨੇ ਮੀਰੀ ਪੀਰੀ ਦਿਵਸ ਨੂੰ ਸਮਰਪਿਤ। ਕੱਲ੍ਹ ਸਵੇਰੇ ਭੋਗ ਪੈਣਗੇ। ਭੋਗ ਤੋਂ ਉਪਰੰਤ ਬੱਚਿਆਂ ਨੇ ਕੱਲ੍ਹ ਵੀ ਕੀਰਤਨ ਕਰਨਾ ਹੈ। ਜਿਹੜੇ ਅੱਜ ਨਹੀਂ ਆ ਸਕੇ ਉਹ ਜ਼ਰੂਰ ਕੱਲ੍ਹ ਆ ਕੇ ਸਤਿਗੁਰੂ ਜੀ ਦੀ ਅਸੀਸ ਆਪ ਪ੍ਰਾਪਤ ਕਰੋ, ਬੱਚਿਆਂ ਨੂੰ ਅਸੀਸ ਦਿਓ। ਸੋ ਹੁਣ ਦੀਵਾਨਾਂ ਦੀ ਸਮਾਪਤੀ ਹੈ। ਗੁਰੂ ਕਾ ਲੰਗਰ ਤਿਆਰ ਹੈ, ਜਿਨ੍ਹਾਂ ਛਕਿਆ ਵੱਡਿਆਂ ਭਾਗਾਂ ਵਾਲੇ, ਜਿਨ੍ਹਾਂ ਨਹੀਂ ਛਕਿਆ ਜ਼ਰੂਰ ਛਕ ਕੇ ਜਾਇਓ ਜੀ। ਗੱਜ ਕੇ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।